ਬੰਦੇ ਤੇ ਆਪਣਾ ਸੁਣਾਓ। ਬਸ ਜੀ ਰਹਿਮਤ ਮਾਲਕ ਦੀ। ਵੀ ਰਹਿਮ ਕੇ ਰਹੇ। ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ ਵਾਹਿ ਫਤਿਹ ਜੀ ਸਾਰਿਆਂ ਨੂੰ। ਮੀਟਿੰਗ ਆਨਲਾਈਨ ਚੱਲ ਗਈ ਹੈ ਜੀ। ਮੈਂ ਸੰਤੋਖ ਸਿੰਘ ਨਾਲ ਲੱਗਾ ਸੀਗਾ ਕਹਿਣ ਵੀ ਇੰਡੀਆ ਦੇ ਵਿੱਚ ਥੋੜਾ ਜਿਹਾ ਕੰਮ I think we need to bring the casual chit chat to an end because we are starting the program. So yeah. We are live and recording. So Jian, everybody, welcome everybody. ਅੱਜ ਦੇ ਪ੍ਰੋਗਰਾਮ ਦੇ ਦੋ ਹਿੱਸੇ ਹੈ। ਇੱਕ ਤਾਂ ਇੱਕ ਸ਼ਬਦ ਹੈ ਤੇ ਦੂਸਰਾ ਹੈਗਾ ਜਿਹੜੀ ਅਸੀਂ ਡਿਸਕਸ਼ਨ ਕਰਨੀ ਸੀ, ਜਿਹੜਾ ਪਿਛਲੇ ਫਰਾਈਡੇ ਸਾਰਿਆਂ ਨੇ ਸੁਜੈਸਟ ਕੀਤਾ ਸੀਗਾ ਕਿ ਸਾਡੇ ਯੂਥ ਜਾਂ ਸਾਡੀ ਨੈਕਸਟ ਜਨਰੇਸ਼ਨ ਸਾਡੀ ਕਲਚਰਲ ਜਾਂ ਫੇਥ ਐਸਪੈਕਟ ਦੇ ਨਾਲ ਜੁੜੇ ਹੋਏ ਕਿ ਨਹੀਂ ਜੁੜੇ ਹੋਏ ਜਾਂ ਦੂਰ ਹੋ ਜਾਂਦੇ ਹੈ ਤੇ ਕਿਉਂ ਹੋ ਰਿਹਾ ਉਹਦੇ ਬਾਰੇ। ਸੋ ਮੈਂ ਸੋਚਿਆ ਸੀ ਪਹਿਲਾਂ ਕਿ ਵੀ ਵਿਲ ਡੂ ਦ ਸ਼ਬਦ ਫਰਸਟ ਐਂਡ ਫਿਰ ਆਪਣੇ ਕੋਲ ਜਿੰਨਾ ਬਾਕੀ ਬਚਦਾ ਟਾਈਮ ਹੋਏਗਾ ਸਾਰਾ ਉਹ ਫਿਰ ਡਿਬੇਟ ਤੇ ਲਾਵਾਂਗੇ। I don't think we'll be able to achieve everything in the debate, but at least it'll be a start. So let me just share the screen with you first. Right. So ਅਸੀਂ ਇਹ ਸ਼ਬਦ ਕਰਨਾ ਹੈਗਾ ਜਿਹੜਾ ਪੰਨਾ 557 ਤੇ ਹੈ ਤੇ ਰਾਗ ਹੈ ਵਿਡਹੰਸ। ਸੋ ਵਿਡਹੰਸ ਮਹਿਲਾ ਪਹਿਲਾ। ਗੁਣਵੰਤੀ ਸ਼ੌ ਰਾਵਿਆ ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੈ ਤਾਂ ਵੀ ਸ਼ੌ ਰਾਵਣ ਜਾਏ। ਮੇਰਾ ਕੰਤ ਰਿਸਾਲੂ ਕੀ ਤਨ ਅਬਰਾ ਰਾਵੇ ਜੀ ਰਹਾਓ, ਕਰਨੀ ਕਾਮਣ ਜੇ ਥੀਏ ਜੇ ਮਨ ਧਾਗਾ ਹੋਏ। ਮਾਣਕ ਮੁੱਲ ਨਾ ਪਾਈਐ ਲੀਜੈ ਚਿਤ ਪਰੋਏ, ਰਾਹ ਦਸਾਈ ਨਾ ਜੁਲਾਂ ਆਖਾਂ ਅਮਰਿਆਸ, ਤੈ ਸ਼ੌ ਨਾਲ ਅਕੂਣਾ ਕਿਉਂ ਥੀਵੈ ਕਰਵਾਸ। ਨਾਨਕ ਏਕੀ ਬਾਹਰਾ ਦੂਜਾ ਨਾਹੀ ਕੋਏ, ਤੈ ਸ਼ੌ ਲੱਗੀ ਜੇ ਰਹੈ ਵੀ ਸ਼ੌ ਰਾਵੈ ਸੋਏ। ਸੋ ਇਹ ਸੀ ਸ਼ਬਦ ਤੇ ਸ਼ਬਦ ਦੀ ਰਹਾਓ ਦੀ ਤੁਕ ਹੈ। ਮੇਰਾ ਕੰਤ ਰਿਸਾਲੂ ਕੀ ਤਨ ਅਵਰਾ ਰਾਵੇ ਜੀ। ਕੰਤ ਕਿਹਾ ਹੈਗਾ ਖਸਮ ਨੂੰ, ਖਸਮ ਜਾਣੀ ਕਿ ਪਰਮਾਤਮਾ, ਕਿਉਂਕਿ ਅਸੀਂ ਸਾਰੀਆਂ ਜੀਵ ਇਸਤਰੀਆਂ ਹੈਗੀਆਂ, ਭਾਵੇਂ ਮਰਦ ਹੈ ਜਾਂ ਜਨਾਨਾ ਆਪਣੇ ਜੈਂਡਰ ਹੈ ਸਾਡਾ, ਪਰ ਅਸੀਂ ਸਾਰੀਆਂ ਜੀਵ ਆਤਮਾਵਾਂ ਜਾਣੀ ਕਿ ਵੀ ਕੰਤ ਦੀਆਂ ਕਹਿ ਲਓ ਅਸੀਂ ਜੀਵ ਇਸਤਰੀਆਂ ਹੈ। ਤੇ ਕੰਤ ਹੈਗਾ ਸਾਡਾ ਖਸਮ ਪ੍ਰਭੂ, ਪ੍ਰੀਤਮ ਪ੍ਰਭੂ। ਰਿਸਾਲੂ ਦਾ ਮਤਲਬ ਹੈਗਾ ਰਸ ਦਾ ਘਰ, ਰਸ ਜਾਣੀ ਕਿ ਜਿੰਨੇ ਵੀ ਸੁੱਖ ਆਨੰਦ ਸਾਰਿਆਂ ਦਾ ਘਰ ਜਾਂ ਸਾਰਿਆਂ ਦਾ ਸੋਮਾ। ਕਹਿੰਦੇ ਵੀ ਮੇਰਾ ਕੰਤ ਰਿਸਾਲੂ, ਕਹਿੰਦੇ ਕਿ ਵੀ ਮੇਰਾ ਜਿਹੜਾ ਖਸਮ ਪ੍ਰਭੂਪਤੀ ਆ ਉਹ ਸਭ ਸੁੱਖਾਂ ਦਾ ਸੁੱਖ ਕਰ, ਜਾਣੀ ਕਿ ਸਭ ਸੁੱਖ ਆਨੰਦ ਦਾ ਸੋਮਾ ਉਹ ਹੀ ਆ। ਕਹਿੰਦੇ ਕੀ ਧਨ ਅਵਰਾ ਰਾਵੇ ਜੀ। ਫਿਰ ਕਹਿੰਦੇ ਫਿਰ ਧਨ ਕਿਹਾ ਹੈਗਾ ਇਸ ਜੀਵ ਇਸਤਰੀਆਂ ਨੂੰ, ਨੰਨੇ ਦੇ ਧਨ ਦੇ ਨੰਨ ਨੌਂਕ ਨਹੀਂ ਲੱਗਾ ਤਾਂ ਜੀਵ ਇਸਤਰੀਆਂ ਨੂੰ ਕਿਹਾ ਪਲੂਰਲ ਫਾਰਮ ਚ। ਵੀ ਫਿਰ ਕਹਿੰਦੇ ਕਿ ਵੀ ਜੇ ਸਾਨੂੰ ਪਤਾ ਹੋਵੇ ਵੀ ਮੇਰਾ ਖਸਮ ਪ੍ਰਭੂਪਤੀ ਸਾਰੇ ਹੀ ਸੁੱਖ ਆਨੰਦਾਂ ਦਾ ਮਾਲਕ ਹੈ, ਸੋਮਾ ਹੈ, ਫਿਰ ਕਹਿੰਦੇ ਅਸੀਂ ਜੀਵ ਇਸਤਰੀਆਂ ਉਹਨਾਂ ਦੇ ਮਗਰ ਜਾ ਕੇ ਉਹਨਾਂ ਨੂੰ ਪ੍ਰਸੰਨ ਕਰਕੇ ਉਹਨਾਂ ਕੋਲੋਂ ਖੁਸ਼ੀਆਂ ਕਿਉਂ ਲੱਭੀਏ। ਰਾਵਣਾ ਹੁੰਦਾ ਹੈਗਾ, ਕਈ ਮਤਲਬ ਹੈਗੇ ਰਾਵਣਾ ਦੇ। ਰਾਵਣ ਦਾ ਮਤਲਬ ਹੈਗਾ ਜਾਂ ਉਚਾਰਨਾ ਅਲਾਪਣਾ, ਰਾਵਣੇ ਦਾ ਮਤਲਬ ਹੈਗਾ ਕਿਸੇ ਨੂੰ ਭੋਗਣਾ ਜਾਂ ਮਾਨਣਾ, ਰਾਵਣੇ ਦਾ ਮਤਲਬ ਹੈਗਾ ਵਿਚਰਨਾ, ਕਿਸੇ ਜਗ੍ਹਾ ਤੇ ਜਾ ਕੇ ਵਿਚਰਨਾ। ਇੱਥੇ ਗੱਲ ਹੈਗੀ ਆ ਮਾਨਣਾ।
ਤੇ ਸੋ ਕਹ ਰਹੇ ਫਿਰ ਮੈਂ ਦੁਹਰਾਵਾਂ ਉਸਨੂੰ, ਕਹਿੰਦੇ ਕਿ ਵੀ ਜੇ ਸਾਨੂੰ ਪੂਰਾ ਯਕੀਨ ਹੋਵੇ ਵੀ ਮੇਰਾ ਸਾਡਾ ਖਸਮ ਪ੍ਰਭੂਪਤੀ ਵੀ ਸਾਰੇ ਸੁੱਖ ਆਨੰਦਾਂ ਦਾ ਸੋਮਾ ਆ, ਸਭ ਕੁਝ ਉੱਥੋਂ ਮਿਲਦਾ ਹੈਗਾ, ਅਸੀਂ ਫਿਰ ਕਿਉਂ ਹੋਰ ਦੇ ਦਰ ਤੇ ਜਾ ਕੇ ਉਹਨਾਂ ਨੂੰ ਖੁਸ਼ ਕਰਦੇ ਫਿਰੀਏ, ਪ੍ਰਸੰਨ ਕਰਦੇ ਫਿਰੀਏ, ਤਾਂ ਕਿ ਸਾਨੂੰ ਆਪਣੀ ਮਿਹਰ ਬਖਸ਼ੇ ਤੇ ਸਾਨੂੰ ਜੋ ਸੁੱਖ ਆਨੰਦ ਜਿਹੜਾ ਅਸੀਂ ਲੱਭਦੇ ਹਾਂ ਉੱਥੋਂ ਮਿਲ ਜਾਵੇ। ਇਹ ਕਹਿ ਰਹੇ ਪਿੱਛੇ। ਹੁਣ ਜੇ ਇਹ ਕਹਿ ਰਹੇ ਕਿ ਤੇ ਪਿੱਛੇ ਭਾਵ ਕੀ ਆ, ਅਸੀਂ ਨਹੀਂ ਉਹਦਾ ਕਰ ਰਹੇ, ਤਾਂ ਹੀ ਸਾਨੂੰ ਸਿੱਖਿਆ ਦੇ ਰਹੇ ਭਾਈ ਵੀ ਏਦਾਂ ਕਰੋ ਤੁਸੀਂ। ਜੇ ਅਸੀਂ ਯਾਨੀ ਕਿ ਵੀ ਕਿਉਂਕਿ ਸਾਡੇ ਮਨ ਦੀ ਹਾਲਤ ਕੀ ਹੈਗੀ ਆ, ਗੁਰਬਾਣੀ 'ਚ ਲਿਖਿਆ ਗਿਆ ਵੀ ਮਨ ਕਦੀ ਇਕੱਲਾ ਨਹੀਂ ਬਹਿੰਦਾ, ਕਿਸੇ ਦੇ ਨਾਲ ਕਿਸੇ ਨਾਲ ਜੁੜ ਕੇ ਜਾਣ ਕੇ ਬਹਿੰਦਾ ਹੈ। ਸੋ ਜੇ ਇਹ ਪ੍ਰਮਾਤਮਾ ਦੇ ਨਾਲ ਨਹੀਂ ਜੁੜਿਆ ਤਾਂ ਫਿਰ ਇਹ ਕਿਸੇ ਹੋਰ ਦੇ ਨਾਲ ਜੁੜਿਆ, ਇਕੱਲਾ ਨਹੀਂ ਬਹਿੰਦਾ ਹੈ। ਸੋ ਜੇ ਸਾਡੀ ਇਹ ਹਾਲਤ ਇਹ ਹੈਗੀ ਹੈ, ਜਿਸ ਤਰ੍ਹਾਂ ਆਪਣੇ ਰਹਾਉ ਦੀ ਤੁਕ ਵਿੱਚ ਕਿਹਾ ਸੀਗਾ ਵੀ ਸਾਨੂੰ ਪਤਾ ਹੋਣ ਦੇ ਬਾਵਜੂਦ ਵੀ ਜਿਸ ਚੀਜ਼ ਨੂੰ ਅਸੀਂ ਭਾਲਦੇ ਹਮੇਸ਼ਾ ਹੀ, ਵੀ ਸਾਨੂੰ ਹਮੇਸ਼ਾ ਸੁੱਖ ਆਨੰਦ ਆਤਮਿਕ ਤੌਰ ਤੇ ਮਨ ਕਰਕੇ ਅਸੀਂ ਸੁਖੀ ਰਹੀਏ, ਮਨ ਕਰਕੇ ਆਨੰਦਿਤ ਰਹੀਏ, ਜੇ ਅਸੀਂ ਉਸ ਚੀਜ਼ ਨੂੰ ਭਾਲਦੇ ਹੈਗੇ ਹਾਂ ਔਰ ਫਿਰ ਸਾਨੂੰ ਪਤਾ ਹੋਵੇ ਕਿ ਸਾਨੂੰ ਮਿਲਣਾ ਕਿੱਥੋਂ ਹੋ ਗਿਆ, ਪਰ ਫਿਰ ਵੀ ਸਾਡੀ ਤਵੱਜੋ ਹੋਰ ਕਿਸੇ ਪਾਸੇ ਹੋਵੇ ਤਾਂ ਫਿਰ ਸਾਡੀ ਕੀ ਹਾਲਤ ਹੋਈ। ਪਿੱਛੇ ਇਹ ਕਹਿ ਰਹੇ ਹੈਗੇ ਵੀ ਸਾਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਕਿ ਸਾਰੇ ਸੁੱਖ ਆਨੰਦ ਕਿੱਥੋਂ ਮਿਲਣੇ ਹੈਗੇ ਆ, ਅਸੀਂ ਕਿਉਂ ਦੂਸਰੇ ਦੇ ਦਰਵਾਜ਼ੇ ਜਾ ਕੇ ਖਟਖਟਾਈਏ। ਸੋ ਕਹਿੰਦੇ ਦੇਖਿਆ ਵੀ ਗੁਣਵੰਤੀ, ਇੱਥੇ ਲਿਖਿਆ ਕਿ ਗੁਣਵੰਤੀ, ਤੇ ਇੱਥੇ ਥੱਲੇ ਆ ਕੇ ਗੁਣਵੰਤੀ ਹੋਰ ਲਿਖਿਆ ਕਿਤੇ, ਇੱਥੇ ਦੂਜੇ ਲਾਈਨ ਤੇ ਹੋਇਆ ਥੋੜਾ ਫਰਕ ਇਹ ਹੈਗਾ, ਇੱਥੇ ਗੁਣਵੰਤੀ ਕਿਹਾ ਗਿਆ ਬਹੁਵਚਨੀ ਰੂਪ ਚ, ਇਸ ਕਰਕੇ ਇੱਥੇ ਬਿੰਦੀ ਲੱਗਣੀ ਕੀ ਹੈ, ਗੁਣਵੰਤੀ, ਗੁਣਵੰਤੀ ਸ਼ੌਹਰ ਆ ਗਿਆ ਵੀ ਜੇ ਸਾਡੇ ਕੋਲ ਗੁਣ ਹੋਣਗੇ ਤਾਂ ਹੀ ਅਸੀਂ ਗੁਣਵਾਨ ਜੀਵ ਇਸਤਰੀਆਂ ਬਣਾਂਗੀਆਂ। ਤੇ ਕਹਿੰਦੇ ਜਿਹੜੀਆਂ ਜੀਵ ਆਤਮਾਵਾਂ ਜਿਨ੍ਹਾਂ ਕੋਲ ਰੂਹਾਨੀ ਗੁਣ ਹੈ, ਜਿਨ੍ਹਾਂ ਨੇ ਪ੍ਰਭੂ ਦੇ ਜਾਣੀ ਕਿ ਗੁਰੂ ਦੇ ਦੱਸੇ ਅਨੁਸਾਰ ਆਪਣੀ ਪ੍ਰਮਾਤਮਾ ਦੀ ਭਗਤੀ ਬੰਦਗੀ ਵਗੈਰਾ ਕੀਤੀ ਤੇ ਰੂਹਾਨੀ ਗੁਣ ਆਪਣੇ ਹਿਰਦੇ 'ਚ ਧਾਰਨ ਕੀਤੇ, ਉਹ ਗੁਣਵੰਤੀਆਂ ਹੋ ਗਈਆਂ। ਸੋ ਕਹਿੰਦੇ ਜਿਹੜੀਆਂ ਗੁਣਵੰਤੀਆਂ ਗਈਆਂ, ਗੁਣਵੰਤੀ ਸ਼ੌਹਰ ਆ ਗਿਆ, ਸ਼ੌਹ ਕਿਹਾ ਉਹਨਾਂ ਨੇ ਮਾਲਕ ਨੂੰ, ਖਸਮ ਨੂੰ, ਤੇ ਉਹਨਾਂ ਨੇ ਤਾਂ ਆਪਣੇ ਮਾਲਕ ਦੀ ਖੁਸ਼ੀ ਪਾ ਲਈ, ਉਹਨਾਂ ਨੇ ਉਹ ਮਾਲਕ ਨੂੰ ਭਾ ਗਈਆਂ ਕਿਉਂਕਿ ਉਹਨਾਂ ਦੇ ਅੰਦਰ ਰੂਹਾਨੀ ਗੁਣ ਸੀਗੇ ਤੇ ਮਾਲਕ ਨੂੰ ਭਾ ਗਈਆਂ। ਤੇ ਮਾਲਕ ਨੇ ਫਿਰ ਕੀ ਕੀਤਾ, ਮਾਲਕ ਨੇ ਆਪਣੀ ਦਇਆ ਦਾ ਪ੍ਰਗਟਾਵਾ ਕੀਤਾ ਤੇ ਉਹਨਾਂ ਦੇ ਮਨ ਅੰਦਰ ਜਾਂ ਹਿਰਦੇ ਅੰਦਰ ਉਸ ਸੁੱਖ ਆਨੰਦ ਦਾ ਪ੍ਰਗਟਾਵਾ ਕੀਤਾ। ਸੋ ਕਹਿੰਦੇ ਕਿ ਉਹਨਾਂ ਨੇ ਤਾਂ ਮਾਲਕ ਦੀਆਂ ਖੁਸ਼ੀਆਂ ਮੰਨ ਲਈਆਂ, ਗੁਣਵੰਤੀ ਸ਼ੌਹਰ ਆ ਗਿਆ। ਦੂਸਰੇ ਪੱਖੋਂ ਨਿਰਗੁਣ ਕੂਕੇ ਕਾਏ, ਕਹਿੰਦੇ ਜਿਨ੍ਹਾਂ ਨੇ ਫਿਰ ਨਹੀਂ ਗੁਣ ਧਾਰਨ ਕੀਤੇ, ਉਹ ਗੁਣ ਵੀ ਹੋਣੀ ਰਹਿ ਗਈਆਂ, ਉਹ ਫਿਰ ਕਿਉਂ ਕਹਿੰਦੇ ਕਿ ਕੂਕਦੀਆਂ ਫਿਰਦੀਆਂ ਹੈਗੀਆਂ, ਤਰਲੇ ਚੀਕਦੀਆਂ ਫਿਰਦੀਆਂ ਹੈਗੀਆਂ, ਤਰਲੇ ਪਾਉਂਦੀਆਂ ਹੈਗੀਆਂ, ਮਿੰਨਤਾਂ ਕਰਦੀਆਂ ਫਿਰਦੀਆਂ ਹੈਗੀਆਂ। ਜਦੋਂ ਕਿਉਂਕਿ ਰਾਹੁਲ ਦੀ ਤੁਕ ਕਿਹਾ ਸੁਣਨ ਨੇ ਵੀ ਸਾਨੂੰ ਪਤਾ ਕਿ ਯਾਨੀ ਕਿ ਜਿਹੜੇ ਸੁੱਖ ਸੀ, ਜਿਸ ਸਦੀਵੀ ਸੁੱਖ ਆਨੰਦ ਅਵਸਥਾ ਨੂੰ ਮੰਨਣਾ ਚਾਹੁੰਦੇ ਹੈਗੇ ਆ, ਉਹ ਕਿੱਥੋਂ ਮਿਲਣੇ ਹੈਗੇ ਆ। ਜੇ ਫਿਰ ਅਸੀਂ ਉਸ ਪਾਸੇ ਦੀ ਕੋਈ ਜਾਣੀ ਕਿ ਪ੍ਰਾਪਤੀ ਲਈ ਕੋਈ ਤਵੱਜੋ ਹੀ ਨਹੀਂ ਦਿੱਤੀ ਤਾਂ ਫਿਰ ਸਾਡਾ ਤਾਂ ਕਸੂਰ ਆਪਣਾ ਹੋਇਆ ਨਾ ਸਾਡਾ। ਸੋ ਇਸ ਕਰਕੇ ਇੱਥੇ ਮਾੜੀ ਜਿਹੀ ਚੇਤਾਵਨੀ ਉਹਨਾਂ ਨੂੰ ਦਿੱਤੀ ਹੈਗੀ ਆ, ਪਰ ਜਿਹੜੀਆਂ ਨਿਰਗੁਣੀਆਂ ਹੈਗੀਆਂ ਜੀਵ ਆਤਮਾਵਾਂ ਜਿਨ੍ਹਾਂ ਨੇ ਰੂਹਾਨੀ ਗੁਣ ਧਾਰਨ ਨਹੀਂ ਕੀਤੇ, ਫਿਰ ਉਹ ਤਰਲਾ ਉਹਨਾਂ ਦਾ ਕਰਨ ਦਾ ਵਿਅਰਥ ਆ ਕਿਸਮ ਦਾ। ਜਦ ਉਹਨਾਂ ਨੇ ਕੰਮ ਹੀ ਨਹੀਂ ਕੀਤਾ, ਜਿਸ ਕੰਮ ਕੀਤਿਆਂ ਉਹਨਾਂ ਨੂੰ ਕਿਸੇ ਚੀਜ਼ ਦੀ ਪ੍ਰਾਪਤੀ ਹੋਣੀ ਸੀ, ਤੇ ਫਿਰ ਤਰਲੇ ਕਾਹਦੇ, ਰੋਣਾ ਜਾਣੀ ਕਿ ਕਾਹਦਾ। ਸੋ ਪਹਿਲੀ ਤੁਕ ਵਿੱਚ ਇਹ ਕਹਿ ਰਹੇ ਹੈਗੇ ਆ। ਫਿਰ ਨਾਲ ਸੁਝਾਅ ਵੀ ਦਿੰਦੇ ਗਿਆ, ਕਹਿੰਦੇ ਫਿਰ ਦੈਟ ਇਜ਼ ਵਾਟ ਦੀ ਰਿਐਲਿਟੀ ਇਜ਼। ਕਹਿੰਦੇ ਜੇ ਗੁਣਵੰਤੀ ਥੀ ਰਹੇ, ਜੇ ਕਹਿੰਦੇ ਉਹ ਵੀ ਨਿਰਗੁਣੀ ਜੀਵ ਆਤਮਾਵਾਂ, ਜੇ ਉਹ ਵੀ ਕਹਿੰਦੇ ਗੁਣਵੰਤੀ ਬਣ ਜਾਣ, ਥੀ ਰਹੇ ਮੀਨ ਜੇ ਹੋ ਜਾਣ ਉਦਾਂ ਦੀਆਂ ਬਣ ਜਾਣ, ਫਿਰ ਕਹਿੰਦੇ ਤਾਂ ਵੀ ਸ਼ੌਹਰ ਆ ਬਣ ਜਾਏ। ਫਿਰ ਕਹਿੰਦੇ ਉਹ ਵੀ ਉਹ ਵੀ ਜਾਣ ਕੇ ਰੂਹਾਨੀ ਗੁਣ ਹਿਰਦੇ ਦੇ ਵਿੱਚ ਧਾਰਨ ਕਰਕੇ ਆਪਣੇ ਪ੍ਰਮਾਤਮਾ ਦੀ ਖੁਸ਼ੀ ਜਾਣੀ ਕਿ ਪ੍ਰਾਪਤ ਕਰ ਸਕਣਗੇ। ਫਿਰ ਜਦੋਂ ਪ੍ਰਮਾਤਮਾ ਉਹਨਾਂ ਨੂੰ ਜਾਣੀ ਕਿ ਪ੍ਰਮਾਤਮਾ ਜਦੋਂ ਭਾ ਜਾਂਦਾ ਹੈਗਾ, ਪ੍ਰਮਾਤਮਾ ਉਹਨਾਂ ਦੇ ਪ੍ਰਸੰਨ ਹੋ ਜਾਂਦਾ ਹੈਗਾ, ਫਿਰ ਪ੍ਰਮਾਤਮਾ ਆਪਣੀ ਦਇਆ ਕਰਦਾ ਹੈਗਾ ਤੇ ਫਿਰ ਉਹ ਆਪਣਾ ਜਾਣੀ ਕਿ ਅੰਦਰ ਪ੍ਰਕਾਸ਼ ਕਰਦਾ ਹੈਗਾ, ਜਿਹਦੇ ਕਰਕੇ ਸਾਨੂੰ ਹਮੇਸ਼ਾ ਜਾਣੀ ਕਿ ਹਮੇਸ਼ਾ ਲਈ ਅਸੀਂ ਉਸ ਆਨੰਦਿਤ ਅਵਸਥਾ ਵਿੱਚ ਰਹਿੰਦੇ ਹੈਗੇ। ਸੋ ਜੇ ਗੁਣਵੰਤੀ ਥੀ ਰਹੇ ਤਾਂ ਵੀ ਸ਼ੌਹਰ ਆ ਬਣ ਜਾਏ। ਫਿਰ ਕਹਿੰਦੇ ਕਿ ਵੀ ਜੇ ਉਹ ਵੀ ਗੁਣ ਧਾਰਨ ਕਰਨਗੀਆਂ, ਹਿਰਦੇ 'ਚ ਵਸਾਉਣਗੀਆਂ, ਆਪਣੀ ਜੀਵਨ ਜੁਗਤੀ ਉਹਦੇ ਆਧਾਰ ਤੇ ਬਣਾਉਣਗੀਆਂ, ਤਾਂ ਫਿਰ ਕਹਿੰਦੇ ਉਹ ਵੀ ਉਸ ਮਾਲਕ ਨੂੰ ਖੁਸ਼ ਜਾਂ ਪ੍ਰਸੰਨ ਕਰ ਸਕਣਗੀਆਂ, ਫਿਰ ਉਹਦੀ ਦਇਆ ਜਾਣ ਕੇ ਮਾਨ ਸਕਣਗੀਆਂ। ਅੱਗੇ ਹੁਣ ਕਹਿੰਦੇ ਕਿ ਵੀ ਕਰਨੀ ਕਾਮਣ ਜੇ ਥੀਏ, ਜੇ ਮਨ ਧਾਗਾ ਹੋਏ।
ਆਪਣੇ ਸ਼ਾਇਦ ਬਹੁਤੇ ਨੇ ਤਵੱਜੋ ਦਿੱਤੀ ਹੋਊਗੀ, ਕਾਮਨ ਲਫ਼ਜ਼ ਦੋ ਤਰ੍ਹਾਂ ਹੁੰਦਾ ਹੈਗਾ। ਇੱਕ ਤਾਂ ਇਸ ਤਰ੍ਹਾਂ ਹੁੰਦਾ ਹੈਗਾ ਵੀ ਜਿੱਥੇ ਅਣਾਣੇ ਨੂੰ ਕੋਈ ਮਾਤਰਾ ਹੋਰ ਨਹੀਂ ਹੈਗੀ, ਤੇ ਇੱਕ ਆਉਂਦਾ ਹੈਗਾ ਅਣਾਣੇ ਨੂੰ ਸਿਹਾਰੀ ਲੱਗੀ ਹੁੰਦੀ ਹੈਗੀ ਆ। ਜਿੱਥੇ ਸਿਹਾਰੀ ਲੱਗੀ ਹੈਗੀ ਆ ਉੱਥੇ ਜੀਵ ਇਸਤਰੀ ਨੂੰ ਕਿਹਾ ਹੈਗਾ, ਔਰਤ ਨੂੰ ਕਿਹਾ ਹੈਗਾ। ਉੱਥੇ ਨਾਮ ਤਾਂ ਕਈ ਵਾਰੀ ਪ੍ਰੋਨਾਊਂਸੀਏਸ਼ਨ ਵੀ ਕਾਮਣੀ ਕਹਿ ਦਿੰਦੇ ਹੈਗੇ ਆ, ਭਾਵੇਂ ਸਿਹਾਰੀ ਲੱਗੀ ਹੈਗੀ। ਖੈਰ ਨਹੀਂ, ਫਿਰ ਇੱਥੇ ਸਿਹਾਰੀ ਨਹੀਂ ਲੱਗੀ ਹੈਗੀ ਤਾਂ ਇੱਥੇ ਮਤਲਬ ਹੈਗਾ ਜਾਦੂ ਟੂਣਾ। ਸੋ ਹੁਣ ਆਪਣੇ ਮੈਨੂੰ ਤਾਂ ਪਤਾ ਹੈਗਾ, ਜੇ ਸ਼ਾਇਦ ਜਿਹੜੇ ਇੰਡੀਆ ਨਹੀਂ ਰਹਿੰਦੇ ਹੋਣਗੇ ਜਾਂ ਜਿਨ੍ਹਾਂ ਨੇ ਕਈ ਵਾਰੀ ਆਪਣੇ ਵੱਡੇ ਵੱਡਿਆਂ ਤੇ ਗੱਲਬਾਤ ਨਹੀਂ ਸੁਣੀ ਹੋਗੀ, ਇੰਡੀਆ 'ਚ ਕਈ ਵਾਰ ਕਰਦੇ ਕਿ ਲੋਕ ਜਦੋਂ ਕਿਤੇ ਨਾ ਕੋਈ ਮਾੜਾ ਮੋਟਾ ਕੋਈ ਕਹ ਲਓ ਤੁਸੀਂ ਹੋਰ ਤਰ੍ਹਾਂ ਦੀ ਬਿਮਾਰੀ ਆ ਜਾਣੀ, ਜਿੱਥੇ ਜਾਣੀ ਕਿ ਛੇਤੀ ਕਿਤੇ ਕੋਈ ਇਲਾਜ ਨਹੀਂ ਸੀ ਮਿਲਦਾ, ਤਾਂ ਲੋਕੀ ਫਿਰ ਹਰ ਬੰਦਾ ਜਾਣੀ ਕਿ ਕਰਦਾ ਜਾਣੀ ਕਿ ਡੁੱਬਦੇ ਨੂੰ ਤੀਲੇ ਦਾ ਸਹਾਰਾ ਵਾਲੀ ਗੱਲ ਹੈਗੀ ਆ। ਇੱਧਰ ਉੱਧਰ ਹੱਥ ਮਾਰਦੇ ਕਿਤੇ ਮਿਲ ਜਾਏ। ਤਾਂ ਹੁੰਦਾ ਕੀ ਸੀਗਾ ਵੀ ਕਿਸੇ ਮੰਤ ਕੋ ਚਲ ਗਿਆ, ਕਿਸੇ ਸਾਧ ਕੋ ਚਲ ਗਿਆ, ਉਹਨੇ ਕੋਈ ਤਵੀਤ ਦੇ ਦੇਣਾ, ਮੰਤਰ ਦੇ ਦੇਣਾ। ਉਹ ਕਰਦੇ ਸੀਗੇ ਕੋਈ ਮੰਤਰ ਜਾਂ ਕੋਈ ਆਪਣਾ ਕੋਈ ਸ਼ਬਦ ਕਿਸੇ ਚੀਜ਼ 'ਚ ਲਿਖ ਕੇ ਬੰਨ੍ਹ ਕੇ ਤੇ ਉਹਨੂੰ ਕਿਸੇ ਕਾਪਰ ਦੇ ਡੱਬੀ ਜਿਹੇ 'ਚ ਪਾ ਕੇ ਤੇ ਫਿਰ ਉਹਨੂੰ ਕਹਿੰਦਾ ਵੀ ਆ ਜਾ ਆਪਣੀ ਬਾਂਹ ਤੇ ਇੱਥੇ ਬੰਨ ਲਾ ਜਾਂ ਗਲ 'ਚ ਪਾ ਲਾ, ਜਿਹਨੂੰ ਆਪਾਂ ਤਵੀਤ ਕਹਿੰਦੇ ਹਾਂ। ਮੈਂ ਕਈਆਂ ਦੇ ਪਾਏ ਦੇਖੇ ਹੈਗੇ, ਇੱਥੇ ਵੀ ਮੈਂ ਕਈਆਂ ਦੇ ਪਾਏ ਦੇਖੇ ਹੈਗੇ, ਕਈ ਨੇ ਬਾਹਾਂ ਬੰਨੇ ਹੁੰਦੇ ਹੈਗੇ, ਕਈ ਨੇ ਗਲ 'ਚ ਪਾਏ ਹੁੰਦੇ ਹੈਗੇ। ਸੋ ਇੱਥੇ ਜਿਹੜਾ ਨਾ ਕਾਮਣ ਦੀ ਗੱਲ ਹੈਗਾ, ਕਾਮਣ ਦਾ ਮਤਲਬ ਹੈਗਾ ਵੀ ਤਵੀਤ ਜਾਣੀ ਕਿ ਤੁਸੀਂ ਕਹਿੰਦੇ ਕਿ ਵੀ ਜੇ ਹੁਣ ਜੀਵ ਇਸਤਰੀ ਜਿਹੜੀ ਹਲੇ ਨਿਰਗੁਣ ਹੈਗੀ ਹੈ, ਜੇ ਉਹਨੇ ਉਸ ਪਾਸੇ ਨੂੰ ਜਾਣਾ ਹੋਵੇ ਕੀ ਕਰੇ? ਕਹਿੰਦੇ ਕਰਨੀ ਕਾਮਣ ਜੇ ਥੀਏ। ਕਹਿੰਦੇ ਕਿ ਕਰਨੀ ਮੀਨਸ ਜੇ ਆਪਣਾ ਆਚਰਣ, ਰਹਿਣੀ ਬਹਿਣੀ, ਜੇ ਆਪਣਾ ਰਹਿਣੀ ਬਹਿਣੀ ਉੱਚੀ ਸੁੱਚੀ ਕਰ ਲਵੇ, ਜੇ ਉੱਚੀ ਸੁੱਚੀ ਕਰਨ ਵਾਲਾ ਇੱਕ ਐਸਾ ਤਬੀਤ ਬਣਾ ਲਵੇ, ਯਾਨੀ ਕਿ ਕਰਨੀ ਕਾਮਣ ਜੇ ਥੀਏ, ਜੇ ਆਪਣੇ ਉੱਚੇ ਸੁੱਚੇ ਆਚਰਣ ਨੂੰ ਜਿਹੜਾ ਗੁਰੂ ਤੋਂ ਦੱਸਿਆ, ਗੁਰੂ ਦੀ ਸਿੱਖਿਆ ਤੋਂ ਮੈਨੂੰ ਮਿਲਦਾ ਹੁੰਦਾ ਹੈਗਾ, ਕਹਿੰਦੇ ਕਿ ਜੇ ਉਹਦਾ ਉਹ ਤਵੀਤ ਪਾ ਕੇ ਆਪਣੇ ਗਲ ਵਿੱਚ ਪਾਈ ਰੱਖੇ, ਤੇ ਕਹਿੰਦੇ ਕਿ ਗਲ 'ਚ ਪਾਉਣ ਲਈ ਫਿਰ ਉਹਨੂੰ ਜਾਣੀ ਕਿ ਕਿਸੇ ਚੀਜ਼ 'ਚ ਪਰੋਣਾ ਤੇ ਪੈਣਾ ਹੈ ਨਾ। ਜਿਸ ਤਰ੍ਹਾਂ ਮਾਲਾ ਹੈਗੀ ਆ, ਮੋਤੀਆਂ ਨੂੰ ਜਾਣੀ ਕਿ ਧਾਗੇ 'ਚ ਪਰੋਈਦਾ ਹੈਗਾ, ਸਭ ਚੀਜ਼ ਨੂੰ ਇਕੱਠਾ ਕਰਕੇ ਰੱਖਦਾ ਹੈਗਾ। ਇਸੇ ਤਰ੍ਹਾਂ ਤਵੀਤ ਨੂੰ ਜਾਣੀ ਕਿ ਇਕੱਠਾ ਕਰਨ ਲਈ ਕਹਿੰਦੇ ਕਿ ਜੇ ਮਨ ਨੂੰ ਕਹਿੰਦੇ ਧਾਗਾ ਬਣਾ ਲਿਆ ਜਾਵੇ, ਕਿਉਂਕਿ ਜਾਣੀ ਕਿ ਮਨ ਦੇ ਵਿੱਚ ਪਰੋ ਕੇ ਰੱਖਣਾ ਹੈਗਾ। ਕਹਿੰਦੇ ਕਰਨੀ ਕਾਮਣ ਜੇ ਥੀਏ, ਕਹਿੰਦੇ ਕਿ ਜੇ ਉੱਚੇ ਸੁੱਚੇ ਆਚਰਣ ਦਾ ਤਵੀਤ ਬਣਾਇਆ ਹੋਵੇ ਤੇ ਉਹਨੂੰ ਪਾਉਣ ਲਈ ਮਨ ਬਣਾ ਲਿਆ ਧਾਗਾ ਆਪਣਾ। ਜੇ ਮਨ ਧਾਗਾ ਹੋਏ ਹੋਰ ਕੀ ਕਰੇ? ਕਹਿੰਦੇ ਕਿ ਉਸ ਤਵੀਤ ਨੂੰ ਹੋਰ ਵੀ ਚੰਗਾ ਬਣਾਉਣ ਲਈ ਮਾਣਕ ਮੁੱਲ ਨਾ ਪਾਈਏ। ਕਹਿੰਦੇ ਮਾਣਕ ਹੈਗਾ ਮੋਤੀ, ਬੜਾ ਕੀਮਤੀ ਮੋਤੀ। ਕਹਿੰਦੇ ਕਿ ਵੀ ਆਮ ਤੌਰ ਤੇ ਗੁਰਬਾਣੀ 'ਚ ਲਫ਼ਜ਼ ਮਾਣਕ ਜਦੋਂ ਆਉਂਦਾ ਹੈਗਾ ਤਾਂ ਉਹ ਰਿਫਰ ਕਰਦਾ ਹੈਗਾ ਨਾਮ ਨੂੰ, ਕਿ ਨਾਮ ਹੀ ਇੱਕ ਅਨਮੋਲ ਵਸਤੂ ਹੈਗੀ ਸਾਡੀ। ਸੋ ਜਾਣੀ ਕਿ ਜਿਸ ਤਰ੍ਹਾਂ ਮੋਤੀਆਂ ਦਾ ਕੋਈ ਮੁੱਲ ਨਹੀਂ ਪੈਂਦਾ, ਇਸੇ ਤਰ੍ਹਾਂ ਨਾਮ ਦਾ ਕੋਈ ਮੁੱਲ ਨਹੀਂ ਹੈ। ਇਸ ਕਰਕੇ ਇੱਥੇ ਕਿਹਾ ਹੈ ਕਿ ਵੀ ਨਾਮ ਜਿਹਦਾ ਮੁੱਲ ਨਹੀਂ ਪਾਇਆ ਜਾ ਸਕਦਾ, ਮਾਣਕ ਮੁੱਲ ਨਾ ਪਾਈਏ, ਉਹਨੂੰ ਕੀ ਕਰਨਾ ਹੈਗਾ? ਲੀਜੇ ਚਿੱਤ ਪਰੋਏ। ਹੁਣ ਧਾਗਾ ਤਾਂ ਪਾ ਲਿਆ, ਉਹ ਧਾਗੇ 'ਚ ਪਰੋ ਕਰਕੇ ਆਪਣੀ ਚਿੱਤ ਮੀਨਸ ਚੇਤੇ ਵਿੱਚ, ਯਾਦਾਸ਼ਤ ਵਿੱਚ। ਆਪਣੇ ਗੁਰਬਾਣੀ 'ਚ ਜਾਣੀ ਕਿ ਲਫ਼ਜ਼ ਆਉਂਦੇ ਕਿ ਤਿੰਨ ਖਾਸ ਕਰਕੇ ਸੁਰਤ, ਮਤ, ਮਨ, ਬੁੱਧ ਤੇ ਨਾਲ ਚੇਤਾ ਵੀ ਆਪਣੇ ਚਿੱਤ ਵੀ ਆਉਂਦਾ ਹੈ। ਇਹ ਸਾਰੀਆਂ ਜਿਹੜੀਆਂ ਨਾ ਹੈਗੀਆਂ ਚੀਜ਼ਾਂ, ਇਹ ਮਨ ਦੇ ਫੰਕਸ਼ਨਲ ਐਸਪੈਕਟ ਨੂੰ ਰਿਫਰ ਕਰਦੀਆਂ ਹੈਗੀਆਂ। ਸੋ ਕਹਿੰਦਾ ਬਾਬੂ ਜੀ ਹੈਗਾ ਵੀ ਉੱਚੇ ਸੁੱਚੇ ਆਚਰਣ ਨੂੰ ਜਿਹੜਾ ਗੁਰੂ ਦੀ ਸਿੱਖਿਆ ਤੋਂ, ਗੁਰੂ ਦੀ ਦੀਖਾ ਤੋਂ ਬਾਅਦ ਮਿਲਦਾ ਹੈਗਾ, ਉਹਨੂੰ ਤਬੀਤ ਬਣਾਉਣਾ ਹੈਗਾ, ਤੇ ਨਾਲ ਨਾਮ ਦਾ ਇੱਕ ਮੋਤੀ ਉਹਦੇ ਨਾਲ ਜੋੜ ਕੇ ਆਪਣੇ ਮਨ 'ਚ ਪਰੋ ਕੇ ਯਾਦਾਸ਼ਤ ਵਿੱਚ ਹਮੇਸ਼ਾ ਰੱਖਣਾ ਹੈਗਾ। ਇਹ ਕਹਿ ਰਿਹਾ ਜੇ ਇਸ ਤਰ੍ਹਾਂ ਕਰੇ ਤਾਂ ਉਹ ਜਾਣੀ ਕਿ ਵੀ ਕਿਉਂਕਿ ਜਾਣੀ ਕਿ ਹਮੇਸ਼ਾ ਯਾਦ ਰੱਖੇਗੀ ਨਾਮ ਨੂੰ, ਤਾਂ ਰੱਬੀ ਗੁਣ ਜਿਹੜੇ ਨਾਮ ਦਾ ਮਤਲਬ ਜਾਣੀ ਕਿ ਰੱਬੀ ਗੁਣ, ਆਪਣੇ ਪ੍ਰਮਾਤਮਾ ਦੀ ਯਾਦ ਤੇ ਰੱਬੀ ਗੁਣ ਜਦੋਂ ਆਪਣੇ ਚਿੱਤ ਚੇਤੇ ਵਿੱਚ ਵਸਾ ਕੇ ਰੱਖੇਗੀ ਤਾਂ ਨੈਚੁਰਲੀ ਜਾਣੀ ਕਿ ਉਹਦਾ ਪ੍ਰਭਾਵ ਹਿਰਦੇ 'ਚ ਵਸ ਕੇ ਉਹਦੀ ਜਾਣੀ ਕਿ ਜੀਵਨ ਜੁਗਤੀ ਵਿੱਚ ਉਹਦਾ ਪ੍ਰਗਟਾ ਹੋਵੇਗਾ। ਉਹਦੀ ਗੱਲ ਹੋ ਰਹੀ ਪਿੱਛੇ। ਸੋ ਕਹਿੰਦੇ ਮਾਣਕ ਮੁੱਲ ਨਾ ਪਾਈਏ, ਲੀਜੈ ਚਿੱਤ ਪਰੋਏ। ਕਹਿੰਦੇ ਜੇ ਇਸ ਤਰ੍ਹਾਂ ਕਰੇ ਤਾਂ ਫਿਰ ਉਹ ਨਿਰਗੁਣੀ ਆਦ ਜਿਹੜੀ ਹੈਗੀ ਆ ਉਹ ਵੀ ਗੁਣਵੰਤੀ ਬਣ ਸਕਦੀ ਹੈ, ਤੇ ਗੁਣਵੰਤੀ ਬਣ ਕੇ ਤੇ ਫਿਰ ਉਹ ਵੀ ਆਪਣੇ ਸ਼ੌਹ ਨੂੰ ਮਾਣ ਸਕਦੀ ਹੈਗੀ ਹੈ, ਉਹਦਾ ਵੀ ਸਾਥ ਮਾਣ ਸਕਦੀ ਹੈ। ਦੂਸਰੇ ਪਾਸੇ ਹੁਣ ਕਹਿੰਦੇ ਉਲਟ ਗੱਲ, ਜੇ ਇਸ ਤਰ੍ਹਾਂ ਨਾ ਕਰੇ, ਕਹਿੰਦੇ ਰਾਹ ਦਸਾਈ ਨਾ ਜੁਲਾਂ। ਜੁਲਾਂ ਮੀਨਸ ਚੱਲਾਂ। Let me just admit someday. ਹਾਂਜੀ, ਕਹਿੰਦੇ ਕਿ ਰਾਹ ਦਸਾਈ ਨਾ ਚੱਲ। ਦਸਾਈ ਮੀਨ ਜਿਹੜਾ ਦੱਸਿਆ, ਜਿਹੜਾ ਗੁਰੂ ਨੇ ਮੈਨੂੰ ਦੀਖਿਆ ਦੱਸੀ ਹੈਗੀ ਹੈ ਭਾਈ ਵੀ ਆਹ ਤੇਰਾ ਮਾਰਗ ਹੈਗਾ, ਇਸ ਮਾਰਗ ਤੇ ਚੱਲ। ਜੇ ਹੁਣ ਗੁਰੂ ਦੀ ਸਿੱਖਿਆ ਤੇ ਲੈ ਲਈ
ਪਰ ਚੱਲਾਂ ਫੇਰਨਾ ਕਮਾਵਾਂ ਫਿਰਨਾ ਮੈਂ ਤਾਂ ਕੁਝ ਨਹੀਂ ਕਰਨਾ ਫਿਰ ਕੁਝ ਨਹੀਂ ਕੀਤਾ। ਸੋ ਉਹ ਅਵਸਥਾ ਦੱਸ ਰਿਹਾ ਗਿਆ। ਕਹਿੰਦੇ ਰਾਹ ਤੇ ਸਾਈਂ ਨਾ ਜੁਲਾ ਭਈ ਗੁਰੂ ਦੇ ਮਾਰਗ ਦੱਸੇ ਮਾਰਗ ਤੇ ਫਿਰ ਵੀ ਨਾ ਜਾਵਾਂ ਆਖਾਂ ਅਮਣਿਆਸ। ਕਹਿੰਦੇ ਪਰ ਉਹਦਾ ਕਹੀ ਜਾਵਾਂ ਵੀ ਮੈਂ ਪਹੁੰਚ ਗਈ ਰਸਤੇ ਤੇ ਚੱਲ ਕੇ ਜਿਹੜਾ ਗੁਰੂ ਨੇ ਦਰਤੇ ਦੱਸਿਆ ਮੈਂ ਪਹੁੰਚ ਗਈ ਹਾਂ। ਪਿੱਛੇ ਭਾਵ ਇਹ ਹੈਗਾ ਵੀ ਜਿਹੜੇ ਗੁਰੂ ਦੇ ਮਾਰਗ ਤੇ ਜਿਸ ਤਰ੍ਹਾਂ ਗੁਰੂ ਕਹਿੰਦਾ ਹੈਗਾ ਉਦਾਂ ਤਾਂ ਨਹੀਂ ਕਰਦੇ। ਜਿਸ ਤਰ੍ਹਾਂ ਸਾਨੂੰ ਬਥੇਰਾ ਕਿਹਾ ਹੈਗਾ ਕਿ ਭਾਈ ਤੁਸੀਂ ਗੁਰਬਾਣੀ ਨਾਲ ਜੁੜੋ, ਅਸੀਂ ਕੀ ਕਰਦੇ ਗਿਆ, ਅਸੀਂ ਕਿਸੇ ਭਾਈ ਨਹੀਂ ਬੁਲਾਉਂਦੇ ਹੈਗੇ ਆਪਾਂ ਭਾਈ ਤੂੰ ਪਾਠ ਕਰਦੇ ਪਾਠ ਕਰਦੇ ਜਾਂ ਹੌਲੀ ਹੌਲੀ 10 ਦਿਨਾਂ 'ਚ ਕਰਦੇ ਜਦੋਂ ਮਰਜ਼ੀ ਕਰਦੇ ਤੂੰ। ਅਸੀਂ ਨਾ ਸਾਡੇ ਕੋਲ ਟਾਈਮ ਲੱਗਾ ਤੇਰੇ ਕੋਲ ਬੈਠਣ ਦਾ ਨਾ ਸੁਣਨ ਦਾ, ਅਸੀਂ ਕੋਲ ਜਿਹੜਾ ਆਇਆ ਗਿਆ ਉਹਦੀ ਸੇਵਾ ਕਰ ਲਵਾਂਗੇ ਪਰ ਤੂੰ ਪਾਠ ਕਰ ਜਾ। ਜਾਣੀ ਕਿ ਅਸੀਂ ਨਹੀਂ ਉਸ ਰਸਤੇ ਤੇ ਤੁਰਨਾ। ਪਰ ਜਦੋਂ ਅਖੰਡ ਪਾਠ ਪੂਰਾ ਕਰਨਾ ਯਾਰ ਮੈਂ ਤਾਂ ਪੂਰਾ ਕੰਮ ਕਰ ਲਿਆ, ਮੈਂ ਤਾਂ ਜੀ ਆਪਣੇ ਇੱਕ ਮੇਰਾ ਫਰਜ਼ ਪੂਰਾ ਨਿਭਾਤਾ। ਇਹ ਉਹਦੀ ਜਾਣੀ ਕਿ ਐਗਜ਼ਾਮਪਲ ਦੇ ਰਿਹਾ। ਜੇ ਅਸੀਂ ਇਸ ਤਰ੍ਹਾਂ ਕਰਾਂਗੇ ਜਾਣੀ ਕਿ ਮਾਰਗ ਤੇ ਤਾਂ ਨਹੀਂ ਚੱਲਾਂਗੇ ਪਰ ਕਲੇਮ ਇਹੀ ਕਰੀ ਜਾਵਾਂਗੇ ਕਿ ਹਾਂ ਜੀ ਅਸੀਂ ਪਹੁੰਚ ਗਏ, ਅਸੀਂ ਉਸ ਮਾਰਗ ਤੇ ਚੱਲੇ ਹਾਂ, ਅਸੀਂ ਜਾਣੀ ਕਿ ਕਰਮ ਕਾਂਡ ਕਰੀ ਜਾਂਦੇ ਹੈਗੇ ਆ, ਫਿਰ ਵੀ ਅਸੀਂ ਉੱਥੇ ਮੰਜ਼ਿਲ ਤੇ ਪਹੁੰਚਣ ਦਾ ਜਾਣੀ ਕਿ ਕਲੇਮ ਕਰੀ ਜਾਂਦੇ ਹੈਗੇ ਆ। ਉਹ ਉਹਨਾਂ ਦੀ ਗੱਲ ਕਰ ਰਿਹਾ। ਕਹਿੰਦੇ ਰਾਹ ਦਸਾਈ ਨਾ ਜੁਲਾ ਆਖਾਂ ਅਮੜਿਆਸ ਭਈ ਦੱਸੇ ਮਾਰਗ ਤੇ ਭਾਵੇਂ ਨਾ ਵੀ ਮੈਂ ਜਾਵਾਂ ਕਲੇਮ ਕਰੀ ਜਾਵਾਂ ਵੀ ਮੈਂ ਪਹੁੰਚ ਗਿਆ ਹੈਗਾ। ਫਿਰ ਕਹਿੰਦੇ ਹੋਰ ਕੀ ਕਰਦੀਆਂ ਹੋਰ ਜੀਵ ਐਸੀਆਂ ਜੀਵ ਇਸਤਰੀਆਂ ਕੀ ਕਰਦੀਆਂ। ਕਹਿੰਦੇ ਤੈ ਸ਼ੌ ਨਾਲ ਅਕੂਣਾ। ਅਕੂਣਾ ਦਾ ਮਤਲਬ ਹੁੰਦਾ ਹੈਗਾ ਕੂਣਾ ਦਾ ਮਤਲਬ ਹੁੰਦਾ ਹੈਗਾ ਬੋਲਣਾ। ਅਕੂਣਾ ਮੀਨ ਜਦੋਂ ਬੋਲ ਚਾਲ ਨਾ ਹੋਵੇ। ਜਦੋਂ ਤੁਸੀਂ ਕਿਸੇ ਦੇ ਨਾਲ ਪਿਆਰ ਗੰਢਣਾ ਹੈਗਾ ਤਾਂ ਉਹਦੇ ਨਾਲ ਜਿਹੜੀ ਗੱਲਬਾਤ ਹੋਊਗੀ ਤਾਂ ਉਹ ਵੀ ਤਾਂ ਕੋਈ ਪਿਆਰ ਦੀ ਗੱਲਬਾਤ ਹੀ ਹੋਊਗੀ ਕਿ ਤੁਸੀਂ ਚੁੱਪ-ਚਾਪ ਗੁੱਸੇ ਹੋ ਕੇ ਇੱਕ ਪਾਸੇ ਬੈਠੇ ਰਹੋਗੇ। ਸੋ ਕਹਿੰਦੇ ਕਿ ਜਿਸ ਮਾਰਗ ਤੇ ਦੱਸਣ ਲਈ ਕਿਹਾ ਹੈਗਾ ਉਸ ਮਾਰਗ ਤੇ ਅਸੀਂ ਜਾਂਦੇ ਨਹੀਂ। ਫਿਰ ਕਹਿੰਦੇ ਕਿ ਭਈ ਜਿਹਦੀ ਯਾਦ ਨੂੰ ਮਨ ਤੇ ਵਸਾਉਣਾ ਹੈਗਾ ਉਹਦੇ ਨਾਲ ਕੋਈ ਪਿਆਰ ਭਰੀ ਕੋਈ ਗੱਲਬਾਤ ਵੀ ਨਹੀਂ ਕਰਦੇ, ਉਹਦੇ ਨਾਲ ਚੁੱਪ ਕਰਕੇ ਬੈਠੇ ਹੈਗੇ ਅਸੀਂ। ਸੋ ਕਹਿੰਦੇ ਤੈ ਸ਼ਹਿ ਨਾਲ ਕੂਣ ਆਪੇ ਜਾਣ ਕੇ ਜਿਸ ਮਾਲਕ ਦੀ ਯਾਦ ਨੂੰ ਅਸੀਂ ਆਪਣੇ ਹਿਰਦੇ 'ਚ ਵਸਾ ਕੇ ਰੱਖਣਾ ਉਹਦੇ ਨਾਲ ਕੋਈ ਪਿਆਰ ਭਰੀ ਗੱਲ ਕਰਦੇ ਹੀ ਨਹੀਂ ਕਿ ਚੁੱਪ-ਚਾਪ ਬੈਠੇ ਗਿਆ। ਕਹਿੰਦੇ ਕਿਉਂ ਥੀ ਵੈ ਘਰ ਵਾਸ। ਫਿਰ ਕਹਿੰਦੇ ਉਹ ਤੁਹਾਡੇ ਹਿਰਦੇ ਘਰ 'ਚ ਕਿਉਂ ਆ ਕੇ ਵਸ ਜਾਵੇ ਜਿਹਨੂੰ ਤੁਸੀਂ ਯਾਦ ਨਹੀਂ ਕਰਦੇ। ਫਿਰ ਉਹ ਕਹਿੰਦੇ ਵੀ ਜਾ ਕੇ ਤੁਹਾਡੀ ਯਾਦ ਸ਼ਕਤੀ 'ਚ ਵਸਿਆ ਰਵੇ ਵੀ ਹਾਊ ਇਜ਼ ਦੈਟ ਪੋਸੀਬਲ। ਇਹ ਕਹਿ ਰਹੇ। ਮੈਂ ਨਾ ਥੋੜੀ ਜਿਹੀ ਕਾਲੀ 'ਚ ਜੰਪ ਕਰ ਗਿਆ। ਲੈਟ ਮੀ ਜਸਟ ਇੱਥੇ ਮੈਂ ਜਾਣ ਕੇ ਸਟਾਪ ਲਗਾਉਣਾ ਥੋੜਾ ਜਿਹਾ। I'll just go back ਇੱਥੇ ਵੀ ਜੇ ਗੁਣਵੰਤੀ ਥੀ ਰਹੇ ਤਾਂ ਵੀ ਸ਼ੌ ਰਾਵਣ ਜਾਏ। ਜਾਣੀ ਕਿ ਜੇ ਉਹ ਨਿਰਗੁਣ ਜੀਵ ਇਸਤਰੀਆਂ ਜੇ ਉਹ ਵੀ ਗੁਣਵਾਨ ਬਣ ਜਾਣ ਜਾਣੀ ਕਿ ਗੁਣ ਰੱਬੀ ਗੁਣ ਰੂਹਾਨੀ ਗੁਣ ਆਪਣੇ ਹਿਰਦੇ ਧਾਰ ਲੈਣ ਤਾਂ ਉਹ ਵੀ ਪ੍ਰਮਾਤਮਾ ਦਾ ਪ੍ਰਭੂ ਪ੍ਰਤੀ ਦਾ ਸਾਥ ਆਪਣੇ ਮਨ ਹਿਰਦੇ ਵਿੱਚ ਮਾਣ ਸਕਦੀਆਂ ਹੈਗੀਆਂ। ਸੋ ਲੈਟ ਮੀ ਜਸਟ ਮੈਂ ਥੋੜੇ ਜਿਹੇ ਜਾਣ ਕੇ ਗੁਣਵੰਤੀ ਬਣਦੇ ਜਾਂ ਰੂਹਾਨੀ ਗੁਣ ਧਾਰਨ ਕਰਨ ਦੇ ਢੰਗ ਤਰੀਕੇ ਕੀ ਹੈਗੇ ਆ। ਜਪਜੀ ਸਾਹਿਬ ਤਾਂ ਆਪਾਂ ਪੜ੍ਹਦੇ ਹੈਗੇ ਵੀ ਸਭ ਗੁਣ ਤੇਰੇ ਮੈਂ ਨਾਹੀ ਕੋਏ। ਉਹ ਤਾਂ ਠੀਕ ਆ। ਅੱਗੇ ਕੀ ਕਹਿੰਦੇ ਵਿਣ ਗੁਣ ਕੀਤੇ ਭਗਤੀ ਨਾ ਹੋਏ। ਕਹਿੰਦੇ ਜੇ ਗੁਣ ਮੈਂ ਧਾਰਨ ਨਹੀਂ ਨਾ ਕੀਤੇ, ਜੇ ਪ੍ਰਮਾਤਮਾ ਨੇ ਮੈਨੂੰ ਬਖਸ਼ੇ ਨਹੀਂ ਗੁਣ ਮੇਰੇ ਹਿਰਦੇ ਤੱਕ ਜਾਣ ਕੇ ਵੀ ਦਾਤ ਮੈਨੂੰ ਦਿੱਤੀ ਨਹੀਂ ਇਹ ਤਾਂ ਮੈਂ ਉਹਦੀ ਭਗਤੀ ਨਹੀਂ ਕਰ ਸਕਣਾ। ਮੈਂ ਜੋ ਮਰਜ਼ੀ ਪਖੰਡ ਕਰੀ ਜਾਵਾਂ ਪਰ ਮੈਂ ਉਹਦੀ ਭਗਤੀ ਨਹੀਂ ਕਰਦਾ ਹੋਵਾਂਗਾ ਜੇ ਮੇਰੇ ਹਿਰਦੇ 'ਚ ਗੁਣ ਨਹੀਂ ਵਸੇਗਾ। ਸੋ ਜਾਣ ਕੇ ਉਹਦੀ ਭਗਤੀ ਕਰਨ ਲਈ ਲਾਜ਼ਮੀ ਆ ਵੀ ਸਾਡੇ ਹਿਰਦੇ ਦੇ ਵਿੱਚ ਉਹਦੇ ਗੁਣ ਵਸਣ। ਫਿਰ ਹੋਰ ਦੱਸੋ ਤੁਸੀਂ ਕਹਿੰਦੇ ਕਿ ਵੀ ਭੈ ਬਿਨ ਭਰਮ ਨਾ ਕੱਟੀਏ ਨਾਮ ਨਾ ਲੱਗੇ ਪਿਆਰ। ਆਪਾਂ ਭਰਮ ਬਾਰੇ ਕਈ ਵਾਰ ਬੋਲ ਚੁੱਕੇ ਹਾਂ ਇਸ ਕਰਕੇ ਬਹੁਤ ਨਹੀਂ ਮੈਂ ਵਿਸਥਾਰ ਕਰਕੇ ਇੱਥੇ ਜਾਣਾਗਾ। ਸੋ ਭਰਮ ਦਾ ਮਤਲਬ ਕੀ ਹੈਗਾ ਵੀ ਅਸੀਂ ਉਹਨੂੰ ਭੁੱਲ ਕੇ ਅਸੀਂ ਕਿਸੇ ਹੋਰ ਚੀਜ਼ ਨੂੰ ਜਾਣ ਕੇ ਵੀ ਸਭ ਕੁਝ ਸਚਿਆਰ ਮੰਨੀ ਬੈਠੇ ਹੈਗੇ ਆ। ਉਹ ਹੈਗਾ ਮਾਨਵੀ ਸੰਸਾਰ। ਤੇ ਇੱਥੇ ਭਰਮ ਦਾ ਮਤਲਬ ਹੈਗਾ ਸਾਡੀ ਜਿਹੜੀ ਭੁਲੇਖਾ ਦੁਚਿੱਤਾਪਨ ਦੁਬਿਧਾ ਇਹ ਹਉਮੈ ਤੇ ਮੋਹ ਮਾਇਆ ਕਰਕੇ ਇਹਦਾ ਜਾਣ ਕੇ ਵੀ ਇਹਦੀ ਉਤਪਤੀ ਹੁੰਦੀ ਹੈਗੀ ਆ। ਸੋ ਕਹਿੰਦੇ ਕਿ ਵੀ ਜੇ ਅਸੀਂ ਰੱਬ ਦੇ ਹੁਕਮ ਦਾ ਭੈ ਨਹੀਂ ਹਿਰਦੇ 'ਚ ਵਸਿਆ ਤਾਂ ਕਹਿੰਦੇ ਸਾਡੇ ਵਿੱਚ ਜਿਹੜੀ ਨਾ ਦੁਬਿਧਾ ਹੈਗੀ ਆ ਦੁਚਿੱਤਾਪਨ ਹੈਗਾ ਜਾਂ ਜਿਹੜਾ ਮਾਨਵੀ ਸੰਸਾਰ ਨਾਲ ਖੋਹ ਖਿੱਚ ਗਿਆ ਇਹ ਜਾਂਦੀ ਨਹੀਂ ਹੈਗੀ। ਉਹ ਜਾਂਦੀ ਨਹੀਂ ਹੈਗੀ ਹਉਮੈ ਜਾਂਦੀ ਨਹੀਂ ਤੇ ਇਸ ਕਰਕੇ ਨਾਮ ਨਾਲ ਸਾਡਾ ਪਿਆਰ ਲੱਗਦਾ ਨਹੀਂ ਹੈਗਾ। ਇਸੇ ਤਰ੍ਹਾਂ ਕਹਿੰਦੇ ਕਿ ਪੈ ਬਿਨ ਲਾਗ ਨਾ ਲੱਗੇ ਵੀ ਜਿਹੜੀ ਪਿਆਰ ਦੀ ਲਾਗ ਹੈਗੀ ਆ ਇਹ ਰੱਬ ਜੇ ਸਾਨੂੰ ਪਤਾ ਹੁੰਦਾ ਜਾਣੀ ਕਿ ਵੀ ਪ੍ਰਮਾਤਮਾ ਦੇ ਹੁਕਮ ਦੇ ਉਹਦੀ ਰਜ਼ਾ ਵਿੱਚ ਰਹਿਣਾ ਅਤੀ ਜ਼ਰੂਰੀ ਹੈਗਾ ਵੀ ਉਹ ਕੀਤਿਆਂ ਨਾ ਕੋਈ ਗੱਲ ਨਹੀਂ ਬਣਨੀ ਤੇ ਫਿਰ ਅਸੀਂ ਨੈਚੁਰਲੀ ਜਾਣੀ ਕਿ ਉਸ ਪਾਸੇ ਨੂੰ ਜਾਣੀ ਕਿ ਜਾਵਾਂਗੇ। ਸੋ ਇਸ ਕਰਕੇ ਜਾਣੀ ਕਿ ਵੀ ਜੇ ਪ੍ਰਮਾਤਮਾ ਦਾ ਹੁਕਮ ਅਸੀਂ ਉਹਦਾ ਡਰ ਪੈ ਨਾ ਰੱਖੀਏ ਜਾਂ ਅਸੀਂ ਸਤਿਕਾਰ ਨਾ ਕਰੀਏ ਉਹਦਾ ਤਾਂ ਸਾਨੂੰ ਨਾ
ਉਹਦੇ ਨਾਲ ਪਿਆਰ ਪਾਉਣ ਦੀ ਲਗਨ ਨਹੀਂ ਲੱਗਦੀ, ਤੇ ਜਿਹੜਾ ਸਾਡਾ ਮਨ ਹੈਗਾ ਉਹ ਹਉਮੈ ਦੀ ਮੈਲ ਨਾਲ ਭਰਿਆ ਹੀ ਰਹਿੰਦਾ ਹੈਗਾ, ਉਹ ਨਿਰਮਲ ਨਹੀਂ ਹੁੰਦਾ। ਤੀਸਰੇ ਚ ਕਹਿੰਦੇ ਕਿ ਪੈ ਬਿਨ ਨਿਰਭਉ ਕਿਉਂ ਥੀਏ। ਅਸੀਂ ਵੀ ਜਿਸ ਤਰ੍ਹਾਂ ਮੂਲ ਮੰਤਰ ਚ ਪਰਮਾਤਮਾ ਨੂੰ ਨਿਰਗੁਣ ਕਿਹਾ ਹੈਗਾ, ਨਿਰਭਉ ਕਿਹਾ ਹੈਗਾ, ਇਸੇ ਤਰ੍ਹਾਂ ਅਸੀਂ ਵੀ ਜੇ ਪਰਮਾਤਮਾ ਵਰਗੇ ਨਿਰਭਉ ਬਣਨਾ ਹੈਗਾ ਤਾਂ ਅਸੀਂ ਵੀ ਉਹਦੀ ਹੁਕਮ ਰਜ਼ਾ ਵਿੱਚ ਤੁਰੀਏ ਤੇ ਫੇਰ ਹੀ ਬਣਾਂਗੇ ਨਾ। ਸੋ ਕਹਿੰਦੇ ਜੇ ਪਰਮਾਤਮਾ ਦੇ ਹੁਕਮ ਦਾ, ਰਜ਼ਾ ਦਾ ਡਰ ਅਦਬ ਸਾਡੇ ਮਨ 'ਚ ਹੈ ਹੀ ਨਹੀਂ ਤਾਂ ਅਸੀਂ ਆਪ ਕਿਸ ਤਰ੍ਹਾਂ ਨਿਰਭਉ ਬਣਾਂਗੇ। ਤਾਂ ਇਸੇ ਤਰ੍ਹਾਂ ਗੁਰੂ ਦਾ ਪੱਲਾ ਕਿਸ ਤਰ੍ਹਾਂ ਫੜਾਂਗੇ, ਗੁਰੂ ਦੇ ਦੱਸੇ ਹੋਏ ਸ਼ਬਦ ਵਿੱਚ, ਉਪਦੇਸ਼ ਵਿੱਚ ਕਿੱਦਾਂ ਲੀਨ ਹੋਵਾਂਗੇ। ਫਿਰ ਉਹ ਕਹਿ ਰਿਹਾ ਗਿਆ, ਕਹਿੰਦੇ ਪੈ ਬਿਨ ਭਗਤੀ ਨਾ ਹੋਵੇ। ਪਰ ਜੇ ਅਸੀਂ ਵੀ ਪਰਮਾਤਮਾ ਦੇ ਭਗਤ ਬਣਨਾ ਹੈਗਾ, ਭਗਤੀ ਕਰਨੀ ਹੈਗੀ ਆ, ਤੇ ਪਰ ਉਹਦਾ ਡਰ ਅਦਬ ਉਹਦਾ ਮੰਨਦੇ ਨਹੀਂ ਹੈਗੇ ਤਾਂ ਕਿਸ ਤਰ੍ਹਾਂ ਉਹਦੀ ਭਗਤੀ ਕਰਾਂਗੇ। ਸੋ ਪੈ ਬਿਨ ਭਗਤੀ ਨਾ ਹੋਵੇ, ਨਾਮ ਨਾ ਲੱਗੇ ਪਿਆਰ, ਤੇ ਨਾਮ ਨਾਲ ਸਾਡਾ ਪਿਆਰ ਨਹੀਂ ਬਣਨਾ। ਫਿਰ ਅਖੀਰ ਚ ਕਹਿੰਦੇ ਗਿਆ, ਕਹਿੰਦੇ ਭਗਤੀ ਵੀ ਹੋਣਾ ਸਭ ਜਗ ਭਰਮਿਆ। ਜੇ ਪਰਮਾਤਮਾ ਦੀ ਭਗਤੀ ਨਹੀਂ ਨਾ ਕੀਤੀ, ਭਗਤੀ ਵੀ ਹੋਣਾ ਮੀਨ ਜਿਹਨੇ ਭਗਤੀ ਨਹੀਂ ਕੀਤੀ ਤਾਂ ਸਾਰਾ ਸੰਸਾਰ ਦੀ ਹਾਲਤ ਇਹ ਦੱਸਦਾ ਗਿਆ। ਕਹਿੰਦੇ ਸਾਰਾ ਸੰਸਾਰ ਇਸ ਕਾਰਨ ਭਟਕਦਾ ਫਿਰਦਾ ਹੈਗਾ। ਫਿਰ ਪਛਤਾਉਂਦੇ ਅਸੀਂ, ਸਾਡੀ ਹਾਲਤ ਦੱਸੀ ਹੈਗੀ ਹੈ ਜਿਹੜੀ ਨਿਰਗੁਣੀਆਂ ਦੀ ਦੱਸੀ ਸੀ ਪਹਿਲਾਂ। ਫਿਰ ਦੱਸਦੇ ਕਹਿੰਦੇ ਵੀ ਜਿਹਨੂੰ ਆਪਾਂ ਭਗਤ ਕਹਿੰਦੇ ਕੌਣ ਹੈਗਾ, ਕਹਿੰਦੇ ਭਗਤ ਸਤਿਗੁਰ ਪੁਰਖ ਸੋਈ। ਕਹਿੰਦੇ ਉਹ ਹੀ ਆ ਕੌਣ, ਜਿਸ ਹਰਿ ਪ੍ਰਭ ਭਾਣਾ ਪਾਵੈ, ਜਿਹਨੂੰ ਪ੍ਰਭੂ ਦਾ ਭਾਣਾ ਪਾਉਂਦਾ ਹੈਗਾ, ਚੰਗਾ ਲੱਗਦਾ ਹੈਗਾ। ਸੋ ਮੈਂ ਥੋੜੀ ਜਿਹੀ ਉਦਾਹਰਨਾਂ ਪਹਿਲਾਂ ਪਿੱਛੇ ਖੁੰਝ ਗਿਆ ਸੀ, ਮੈਨੂੰ ਯਾਦ ਭੁੱਲ ਗਿਆ, ਤੇ ਮੈਂ ਨਰ ਕੇ ਮੁੜ ਕੇ ਫਿਰ ਦੁਬਾਰਾ ਇੱਥੇ ਆਵਾਂ। ਵੀ ਜੇ ਅਸੀਂ ਨਿਰਗੁਣੀਆਂ ਤੋਂ ਗੁਣਵਾਨ ਬਣਨਾ ਹੈਗਾ, ਗੁਣਵੰਤੀਆਂ ਬਣਨਾ ਹੈਗਾ, ਗੁਰੂ ਦੀ ਦੀਖਿਆ ਲੈ ਕੇ ਉਹਦੇ ਮਾਰਗ ਤੇ ਫਿਰ ਵੀ ਨਾ ਚੱਲਾਂਗੇ ਅਸੀਂ ਤਾਂ ਕਿਸ ਤਰ੍ਹਾਂ ਗੱਲ ਬਣੇਗੀ। ਇਸੇ ਤਰ੍ਹਾਂ ਜਿਸ ਦੀ ਯਾਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਣਾ ਹੈਗਾ, ਉਹਦੇ ਨਾਲ ਕਦੀ ਪਿਆਰ ਦੀ ਗੱਲ ਹੀ ਨਾ ਕਦੀ ਕਰਾਂਗੇ ਤਾਂ ਕਿਸ ਤਰ੍ਹਾਂ ਸਾਡੀ ਜਾਣੀ ਕਿ ਵੀ ਉਹ ਸਾਡੇ ਹਿਰਦੇ 'ਚ ਵਸੇਗਾ। ਆਪਣੇ ਆਉਂਦਾ ਨਾ ਜਾਣੀ ਕਿ ਵੀ ਸਾਚਾ ਸਾਹਿਬ ਸਾਚ ਨਾਏ, ਅੱਗੇ ਕੀ ਕਹਿੰਦੇ ਆ, ਪਾਖਿਆ ਭਾਓ ਅਪਾਰ। ਉਹਦੀ ਬੋਲੀ ਪਿਆਰ ਰਹੀ ਹੈ। ਜੇ ਅਸੀਂ ਉਹਦੇ ਨਾਲ ਪਿਆਰ ਦੇ ਕੋਈ ਦੋ ਸ਼ਬਦ ਬੋਲਾਂਗੇ ਨਾ, ਉਹਦੀ ਯਾਦ ਨੂੰ ਹਮੇਸ਼ਾ ਇਸੇ ਤਰ੍ਹਾਂ ਪਿਆਰ ਦੇ ਨਾਲ ਯਾਦ ਕਰਕੇ ਦਿਲ 'ਚ ਯਾਦ ਨਾ ਰੱਖਾਂਗੇ ਤਾਂ ਸਾਡਾ ਉਹਦੇ ਨਾਲ ਪਿਆਰ ਕਿਸ ਤਰ੍ਹਾਂ ਬਣੇਗਾ, ਗੰਢ ਜੋੜ ਸਾਡੀ ਉਹਦੇ ਨਾਲ ਕਿੱਦਾਂ ਬਣੇਗੀ। ਸੋ ਪਿੱਛੇ ਇਹ ਕਹਿ ਰਹੇ, ਕਹਿੰਦੇ ਤੈ ਸ਼ਾਹ ਨਾਲ ਅਕੂਣਾ, ਪਰ ਜੇ ਜਿਸ ਪ੍ਰਭੂ ਦੇ ਨਾਲ ਤੁਸੀਂ ਪਿਆਰ ਪਾਉਣਾਗਾ ਪਰ ਉਹਦੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਅਕੂਣਾ ਮੀਨ ਚੁੱਪ-ਚਾਪ ਰੱਖੀ ਉਹਦੇ ਨਾਲ, ਤਾਂ ਫਿਰ ਕਹਿੰਦੇ ਉਹ ਤੁਹਾਡੇ ਹਿਰਦੇ 'ਚ ਕਿਸ ਤਰ੍ਹਾਂ ਕੇ ਵਸ ਜਾਊਗਾ, ਕਿਉਂ ਥੀਵੇ ਘਰ ਵਾਸ। ਫਿਰ ਅਖੀਰ 'ਚ ਪਾਤਸ਼ਾਹ ਕਰੇ ਨਾਨਕ, ਕਹਿੰਦੇ ਨਾਨਕ ਇੱਕ ਹੀ ਬਾਹਰਾ। ਹੁਣ ਸਾਨੂੰ ਸਿੱਖਿਆ ਦੇ ਰਹੇ, ਕਹਿੰਦੇ ਭਾਈ ਵੀ ਇੱਕ ਤੋਂ ਸਿਵਾ ਦੂਜਾ ਕੋਈ ਹੋਰ ਹੈ ਨਹੀਂ, ਇੱਕ ਹੀ ਬਾਹਰਾ, ਵੀ ਉਸ ਇੱਕ ਤੋਂ ਸਿਵਾ ਦੂਜਾ ਨਾ ਹੀ ਕੋਈ ਹੋਰ ਕੋਈ ਨਹੀਂ ਜਿਹੜਾ ਤੁਹਾਨੂੰ ਸਦੀਵੀ ਸੁਖ ਆਨੰਦ ਪ੍ਰਦਾਨ ਕਰ ਸਕੇ। ਹੁਣ ਜੇ ਇਹ ਗੱਲ ਹੈਗੀ ਆ ਤੇ ਫਿਰ ਕਹਿੰਦੇ ਤੈ ਸ਼ੌ ਲੱਗੀ ਜੇ ਰਹਿ। ਜੇ ਕਹਿੰਦੇ ਵੀ ਤੁਸੀਂ ਵੀ ਉਸ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਜੁੜੇ ਰਹੋ ਜਿਸ ਤਰ੍ਹਾਂ ਉਹਨਾਂ ਨੇ ਉੱਪਰ ਦੱਸਿਆ ਹੈਗਾ। ਫਿਰ ਵੀ ਸ਼ੌ ਰਾਵੈ ਸੋਏ, ਫਿਰ ਕਹਿੰਦੇ ਤੁਸੀਂ ਵੀ ਉਹਦੀ ਸਾਥ ਦਾ, ਤੁਹਾਡੇ ਹਿਰਦੇ 'ਚ ਪ੍ਰਕਾਸ਼ ਦਾ ਆਨੰਦ ਮਾਣ ਸਕੋਗੇ, ਕਿਉਂਕਿ ਉਹ ਸਾਡਾ ਪਤੀ ਹੈਗਾ। ਜਾਣੀ ਕਿ ਜੀਵ ਇਸਤਰੀ ਆਪਣੇ ਪਤੀ ਦਾ ਮਿਲਾਪ ਹਮੇਸ਼ਾ ਚਾਹੁੰਦੀ ਹੈਗੀ ਆ। ਜੇ ਉਹਦਾ ਮਿਲਾਪ ਪਾਉਣ ਦੇ ਜਾਣੀ ਕਿ ਹਮੇਸ਼ਾ ਹੀ ਜਾਣੀ ਕਿ ਵੀ ਕਹਿ ਲਓ ਤੰਗ 'ਚ ਰਹਿੰਦੀ ਹੈਗੀ ਆ, ਪਰ ਕੋਈ ਕੋਸ਼ਿਸ਼ ਕਰੇ ਨਾ ਤਾਂ ਮਿਲਾਪ ਕਿਸ ਤਰ੍ਹਾਂ ਹੋਵੇ। ਸੋ ਕਹਿੰਦੇ ਵੀ ਜਾਣੀ ਕਿ ਜੇ ਅਸੀਂ ਵੀ ਜੀਵ ਇਸਤਰੀ ਨੇ ਆਪਣੇ ਪ੍ਰਭੂ ਪਤੀ ਦਾ ਮਿਲਾਪ ਚਾਹੁੰਦੀਆਂ ਹੈਗੀਆਂ ਤਾਂ ਕਹਿੰਦੇ ਕਿ ਵੀ ਅਸੀਂ ਵੀ ਇਸੇ ਤਰ੍ਹਾਂ ਹੀ ਉਹਦੇ ਨਾਲ ਇਸ ਤਰ੍ਹਾਂ ਜੁੜੇ ਰਹੀਏ ਤਾਂ ਫਿਰ ਜੇ ਜੁੜੇ ਰਵਾਂਗੇ ਤਾਂ ਜਿਹੜੇ ਹਿਰਦੇ 'ਚ ਰੱਬੀ ਗੁਣ, ਰੂਹਾਨੀ ਗੁਣ ਵਸ ਕੇ ਆਪਣੀ ਜੀਵਨ ਜੁਗਤੀ ਬਦਲ ਕੇ ਉਹਦੀ ਯਾਦਾਸ਼ਤ ਹਮੇਸ਼ਾ ਸਾਡੇ ਮਨ ਹਿਰਦੇ 'ਚ ਵਸੀ ਰਹੇਗੀ ਤਾਂ ਫਿਰ ਸਾਨੂੰ ਉਹਦਾ ਪ੍ਰਕਾਸ਼ ਅੰਦਰ ਨਸੀਬ ਹੋ ਜਾਏਗਾ। ਫਿਰ ਅਸੀਂ ਉਹਦਾ ਵੀ ਸਾਥ ਮਿਲਾਪ ਮਾਣ ਸਕਾਂਗੇ। ਸੋ ਇਹ ਕਹਿ ਰਹੇ ਪਿੱਛੇ ਇਸ ਸ਼ਬਦ ਵਿੱਚ। ਸੋ ਇਨ ਕਨਕਲੂਜਨ ਕਿ ਹੁਣ ਸਾਨੂੰ ਸਿੱਖਿਆ ਕੀ ਮਿਲਦੀ ਹੈਗੀ ਆ, ਮੈਂ ਲਿਖ ਕੇ ਰੱਖਿਆ ਕਿ ਇਸ ਕਰਕੇ ਮੈਨੂੰ ਬੋਲਣ ਦੀ ਲੋੜ ਤਾਂ ਹੈ ਨਹੀਂ, ਤੁਸੀਂ ਆਪ ਵੀ ਪੜ੍ਹ ਸਕਦੇ ਹੈਗੇ, ਪਰ ਮੈਂ ਪੜ੍ਹ ਦਿੰਦਾ ਹੈਗਾ ਵੀ ਅਸੀਂ ਸਦੀਵੀ ਸੁੱਖ ਜਾਂ ਆਨੰਦ ਦੇ ਸਰੋਤ ਸੋਮੇ ਤੋਂ ਅਣਜਾਣ ਆ। ਸਾਡੀ ਅਵਸਥਾ ਇਸ ਕਰਕੇ ਇਹ ਆ, ਅਸੀਂ ਉਹਨੂੰ ਭੁੱਲਿਆ ਆ, ਅਸੀਂ ਯਾਦਾਸ਼ਤ ਵੀ ਸਾਡੀ ਨਹੀਂ ਹੈਗਾ। ਤੇ ਦੂਸਰੇ ਪਾਸੇ ਇਸ ਮਾਇਆਵੀ ਸੰਸਾਰ ਨੂੰ ਹੀ ਸਭ ਸੁੱਖਾਂ ਦਾ ਘਰ ਮੰਨੀ ਬੈਠੇ ਆ, ਯਾਨੀ ਜਿਹੜੇ ਸਭ ਸੁੱਖ ਹੈਗੇ ਸਾਨੂੰ ਇਸ ਸੰਸਾਰ ਤੋਂ ਮਿਲ ਜਾਣੇ ਗਿਆ। ਇਸ ਕਰਕੇ ਅਸੀਂ ਉਹਦੇ ਵੱਲ ਸੋਚਦੇ ਨਹੀਂ ਕਦੀ, ਜਾਣੀ ਕਿ ਜਿੱਥੋਂ ਮਿਲਣੇ ਸੁੱਖ, ਸਦੀਵੀ ਸੁੱਖ ਜਿੱਥੋਂ ਮਿਲਣਾ ਗਾ, ਇਸ ਕਰਕੇ ਸਾਡੀ ਤਵੱਜੋ ਉਸ ਪਾਸੇ ਹੈ ਹੀ ਨਹੀਂ। ਸੋ ਇਹ ਸਰਾਸਰ ਸਾਡੀ ਬੜੀ ਵੱਡੀ ਗਲਤੀ ਹੈ। ਹੁਣ ਜੇ ਗਲਤੀ ਹੈ ਤਾਂ ਇਹਨੂੰ ਸੁਧਾਰਨ ਲਈ ਤਰੀਕਾ ਕੀ ਹੈਗਾ? ਤਰੀਕਾ ਇਹੀ ਹੈ ਵੀ ਗੁਰੂ ਸਮਰਪਣ ਹੋਣਾ ਪੈਣਾ ਹੈਗਾ। ਇਹ ਜਿਹੜਾ ਮਾਰਗ ਹੈਗਾ ਉਸ ਮੰਜ਼ਿਲ ਤੇ ਪਹੁੰਚਣ ਦਾ, ਇਹ ਗੁਰੂ ਦੀਖਿਆ ਤੋਂ ਹੀ ਮਿਲਣਾ ਸਾਨੂੰ।
ਸੋ ਉਹਨੂੰ ਸਮਰਪਣ ਹੋ ਕੇ ਫਿਰ ਗੁਰੂ ਨੂੰ ਸਮਰਪਣ ਕਰਕੇ ਵੀ ਜਿਸ ਤਰ੍ਹਾਂ ਗੁਰੂ ਕਹਿੰਦਾ ਹੈਗਾ ਉਹ ਗੁਰਬਾਣੀ ਦੇ ਨਾਲ ਜੁੜ ਕੇ ਰੂਹਾਨੀ ਗੁਣਾਂ ਨੂੰ ਪੂਰਨ ਸ਼ਰਧਾ ਤੇ ਦ੍ਰਿੜਤਾ ਦੇ ਨਾਲ ਹਿਰਦੇ 'ਚ ਵਸਾ ਕੇ ਫਿਰ ਉਹ ਗੁਣਾਂ ਨੂੰ ਅਮਲੀ ਜਾਮਾ ਦੇਣਾ ਤਾਂ ਕਿ ਜਾਣੀ ਕਿ ਸਾਡੀ ਜੀਵਨ ਜੁਗਤੀ ਨਿੱਤ ਦਾ ਜੀਵਨ ਜਿਹੜਾ ਸਾਡਾ ਹੈਗਾ ਉਹਦੇ ਆਧਾਰਿਤ ਹੋਵੇ। ਇਹ ਬਹੁਤ ਜ਼ਰੂਰੀ ਹੈ। ਫਿਰ ਅਖੀਰ ਦੇ ਵਿੱਚ ਇਹ ਹੈ ਕਿ ਪ੍ਰਭੂ ਦੀ ਰਜ਼ਾ ਵਿੱਚ ਰਹਿਣਾ ਇਹੀ ਉਹਦੀ ਭਗਤੀ ਹੈ। ਬਾਹਰ ਜੰਗਲਾਂ ਜਾ ਕੇ ਕਿਸੇ ਪਾਸੇ ਹੋਰ ਪਾਸੇ ਭਗਤੀ ਨਹੀਂ ਕਰਨੀ ਹੈਗੀ, ਹਮੇਸ਼ਾ ਉਹਦੀ ਹੁਕਮ 'ਚ ਉਹਦੇ ਰਜ਼ਾ 'ਚ ਰਹਿਣਾ ਇਹ ਉਹਦੀ ਭਗਤੀ ਹੈ। ਫਿਰ ਕਹਿੰਦੇ ਪ੍ਰਮਾਤਮਾ ਨੂੰ ਪਿਆਰੀ ਕਿਹੜੀ ਚੀਜ਼ ਹੈਗੀ ਆ? ਉਹਦੀ ਭਗਤੀ। ਗੁਰਬਾਣੀ ਬਹੁਤ ਤੁਕਾਂ ਹੁੰਦੀਆਂ, ਮੈਂ ਬਹੁਤ ਇਹਨੇ ਲਿਖੀਆਂ ਇਸ ਕਰਕੇ ਪ੍ਰਭੂ ਨੂੰ ਆਪਣੀ ਭਗਤੀ ਨਾਲ ਹੀ ਪਿਆਰ ਆ ਵੀ ਜਾਣ ਕੇ ਜਿਹੜਾ ਵੀ ਜੀਵ ਮੇਰੀ ਭਗਤੀ ਕਰਦਾ ਹੈਗਾ ਮੈਨੂੰ ਉਹ ਪਿਆਰਾ ਲੱਗਦਾ ਹੈਗਾ, ਉਹ ਉਹਦਾ ਭਗਤ ਬਣ ਜਾਂਦਾ ਹੈਗਾ। ਫਿਰ ਆਪਣੇ ਭਗਤਾਂ ਨੂੰ ਹਮੇਸ਼ਾ ਇਸ ਦੀ ਵੀ ਸੁੱਖ ਨੰਗ ਬਖਸ਼ਦਾ ਹੈ। ਸੋ ਇਹਨਾਂ ਕਿ ਮੇਰੀ ਆਪ ਜੀ ਦੀ ਕਹਿ ਲਓ ਤੁਸੀਂ ਚੋਰੀ ਵਿੱਚ ਇਹ ਅੱਜ ਦਾ ਛੋਟਾ ਜਿਹਾ ਸ਼ਬਦ ਸੀਗਾ, ਉਹਦੀ ਥੋੜੀ ਜਿਹੀ ਵਿਆਖਿਆ ਹੈ। ਜੇ ਹੁਣ ਮੇਰੇ ਕੋਲ ਕੋਈ ਘਾਟ-ਵਾਟ ਰਹਿ ਗਈ ਹੋਵੇ ਤਾਂ ਤੁਸੀਂ ਉਹ ਪੂਰਨ ਕਰ ਦਿਓ, ਤੇ ਨਾਲ ਜੇ ਤੁਸੀਂ ਆਪਣੀ ਕੋਈ ਸਵਾਲ ਰੱਖਣੇ ਹੈ ਜਾਂ ਕੋਈ ਐਡੀਸ਼ਨ ਕਰਨੀ ਹੈ ਤਾਂ ਯੂ ਆਰ ਵੈਲਕਮ। ਤੇ ਜਿਨ੍ਹਾਂ ਨੇ ਨਾ ਆਪਣੇ ਸੰਤੋਖ ਸਿੰਘ ਜੀ ਮੈਂ ਜੇ ਤੁਹਾਨੂੰ ਰਿਕੁਐਸਟ ਕਰਦੇ ਆ ਤੁਸੀਂ ਮੇਰੀ ਹੈਲਪ ਕਰ ਦਿਓ, ਜਾਣੀ ਕਿ ਕੀਪ ਐਨ ਆਈ ਪਿੱਕੇ ਜਿਹੜਾ ਬੋਲਦਾ ਹੋਵੇ ਤਾਂ ਕਿ ਐਟਲੀਸਟ ਵੀ ਕੈਨ ਕੀਪ ਅ ਨੋਟ, ਜਾਣੀ ਕਿ ਪਿੱਕੇ ਨੂੰ ਜਾਣੀ ਕਿ ਵਾਰੀ ਅਨੁਸਾਰ ਜਾਣੀ ਕਿ ਟਰਨ ਦੇਣੀ ਹੈਗੀ ਆ। ਹਾਂਜੀ any comments, any questions? ਸੰਤੋਖ ਜੀ ਤੁਸੀਂ ਸ਼ੁਰੂ ਕਰੋ ਮਾਜਾ ਜਦ ਤੱਕ ਬਾਕੀ ਸੋਚਦੇ। ਹਾਂਜੀ, ਮੈਂ ਜਿਹੜਾ ਹੈ ਨਾ ਆਪਣਾ ਰਹਾਉ ਤੋਂ ਬਾਅਦ ਲਈ ਜਿਹੜੀ ਤੋਕਿਆ ਹੈ ਨਾ ਵੀ ਕਰਨੀ ਕਾਮਣ ਜੇ ਮਨ ਥੀਏ ਮਨ ਧਾਗਾ ਹੋਏ ਮਾਣਕ ਮੁੱਲ ਨ ਪਾਈਐ ਲੀਜੇ ਚਿੱਤ ਪਰੋਏ। ਇਹ ਸੰਬੰਧ ਜਾਣੀ ਜਦੋਂ ਜਿਹੜਾ ਮਨ ਰੂਪੀ ਧਾਗਾ ਆ ਨਾ, ਕਿਉਂਕਿ ਜਿਹੜੀ ਜੋਤ ਆ ਉਹ ਸਰਬ ਵਿਆਪਕ ਆ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕੋ ਪੁਰਖ ਸਮਾਣਾ। ਜਿਹੜਾ ਮਾਣਕ ਆ ਇਹ ਸਿੰਬਲਾਈਜ਼ ਕਰਦਾ, ਤੁਸੀਂ ਇਹ ਵੀ ਦੱਸਿਆ ਵੀ ਨਾਮ ਨੂੰ। ਜਦ ਨਾਮ ਨੂੰ ਇਹ ਸਿੰਬਲਾਈਜ਼ ਕਰਦਾ ਤਾਂ ਉੱਥੇ ਨਾਲ ਸੰਬੰਧ ਜਿਹੜਾ ਆ, ਕਿਉਂਕਿ ਮਨ ਵੀ ਫਿਰ ਉਹਦੀ ਕਾਪੀ ਆ, ਉਹਦੇ ਵਿੱਚੋਂ ਬਣਿਆ ਆ। ਸੋ ਮਨ ਮਾਣਕ ਵਰਗਾ ਹੀ ਬਣ ਜਾਂਦਾ। ਮਤਲਬ ਜਿਹੜਾ ਮਨ ਆ ਉਹ ਜੋਤ ਸਰੂਪ ਆ। ਜਦੋਂ ਮਨ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਜੋਤ ਸਰੂਪ ਆ, ਤੇ ਉਹਦੀ ਜਿਹੜੀ ਕਰਨੀ ਆ ਆਟੋਮੈਟਿਕਲੀ ਉੱਚੀ ਹੋ ਜਾਣੀ ਆ। ਸੋ ਇਸ ਤਰੀਕੇ ਨਾਲ ਚਿੱਤ ਦੇ ਵਿੱਚ ਵੀ ਫਿਰ ਉਹੋ ਹੀ ਗੱਲ ਪ੍ਰੋ ਹੋ ਜਾਣੀ ਆ, ਜਿਹੜੀ ਚੇਤਾ ਸ਼ਕਤੀ ਦੇ ਵਿੱਚ। ਕਿਉਂਕਿ ਜਦੋਂ ਉਹਨੂੰ ਆਪਣੀ ਪ੍ਰੈਕਟਿਸ ਦਾ ਪਤਾ ਲੱਗ ਗਿਆ ਵੀ ਮੈਂ ਕਰਨਾ ਕੀ ਆ, ਤੇ ਉਸ ਤਰੀਕੇ ਨਾਲ ਉਹਨੇ ਆਪਣਾ ਸੰਬੰਧ ਜਿਹੜਾ ਆ ਇਹਦੇ ਵਿੱਚ ਕਾਇਮ ਕਰ ਲੈਣਾ। ਵੀ ਇਸ ਤਰੀਕੇ ਨਾਲ ਜਿਹੜਾ ਗੁਰੂ ਸਾਹਿਬ ਜੀ ਨੇ, ਕਿਉਂਕਿ ਸਾਰੇ ਸੰਬੰਧ ਨੂੰ ਦਰਸਾਉਣ ਵਾਲਾ ਗੁਰੂ ਆ, ਗੁਰੂ ਨੇ ਸਾਰਾ ਸੰਬੰਧ ਵਿੱਚ ਇਹਦੇ ਦਰਸਾ ਦਿੱਤਾ ਦ੍ਰਿਸ਼ਟਾਨ ਕਰਕੇ ਵੀ ਇਸ ਤਰੀਕੇ ਨਾਲ ਇਹ ਪਰਪਸ ਹੋਣਾ ਆ। ਸੋ ਜੇ ਅਸੀਂ ਇਹਦੇ ਅਕੋਰਡਿੰਗ ਹੋ ਕੇ ਤੁਰਾਂਗੇ ਤਾਂ ਸਾਨੂੰ ਜਿਹੜਾ ਬਾਹਰਲਾ ਮਤਲਬ ਗਲ 'ਚ ਪਾਉਣ ਵਾਲਾ ਧਾਗਾ ਆ, ਧਾਗੇ ਦੇ ਵਿੱਚ ਤਵੀਤ ਬੰਨਿਆ ਆ ਜਾਂ ਵਟ ਐਵਰ ਕੁਛ ਵੀ ਆ, ਤਾਂ ਸਾਨੂੰ ਰਿਐਲਿਟੀ ਉਹਦੀ ਪਤਾ ਲੱਗ ਜਾਂਦੀ ਹੈ ਵੀ ਇਹ ਗੱਲ ਤਾਂ ਹੈਗੀ ਆ ਹਿਰਦੇ ਦੀ। ਜਦ ਹਿਰਦੇ ਦੀ ਗੱਲ ਲੱਗ ਗਈ ਪਤਾ, ਤਾਂ ਫਿਰ ਜਿਹੜਾ ਝੂਠ ਆ, ਝੂਠ ਜਿਹੜਾ ਆ ਉਹ ਓਲਵੇਜ਼ ਸਰੀਰ ਤੇ ਲਿਸ਼ਕਾਇਆ ਜਾਂਦਾ ਜਾਂ ਸਰੀਰ ਦੇ ਦੁਆਰਾ ਹੀ ਉਹਨੂੰ ਰਿਪਰੈਜ਼ੈਂਟ ਕਰਦੇ ਆ। ਸੋ ਜਿੱਦਾਂ ਪੰਜ ਕਕਾਰ ਵੀ ਰੱਖ ਲਈਏ ਆਪਾਂ, ਧਰਮ ਦਾ ਪਹਿਰਾਵਾ ਆ ਇਹ ਧਾਰਮਿਕ। ਜਦੋਂ ਇਹ ਪਹਿਰਾਵੇ ਦੇ ਵਿਚਲੇ ਗੁਣ ਨਾ ਹੋਣ ਤਾਂ ਫਿਰ ਇਹ ਜਿਹੜੀ ਨਿਰਗੁਣਵੰਤੀ ਆ ਫਿਰ ਉਹੋ ਹੀ ਹਾਲ ਆ ਇਹਨਾਂ ਦਾ। ਸੋ ਦੋ ਹੀ ਚੀਜ਼ਾਂ ਸ਼ੋਭਦੀਆਂ ਤਾਂ ਆ ਜੇ ਮਤਲਬ ਸੰਪੂਰਨਤਾ ਆ। ਧੰਨਵਾਦ। ਥੈਂਕ ਯੂ ਜੀ। ਹਾਂਜੀ, ਐਨੀਬਾਡੀ ਐਲਸ? ਹਾਂਜੀ, ਵਾਹਿਗੁਰੂ ਸਾਹਿਬ ਫਤਿਹ ਜੀ। ਫਤਿਹ ਜੀ, ਪ੍ਰੇਮ ਸਿੰਘ ਜੀ। ਬਹੁਤ ਵਧੀਆ ਜੀ। ਗੁਣਵੰਤੀ ਤੇ ਦੂਸਰੇ ਪਾਸੇ ਵੀ ਗੁਣਵੰਤੀ ਤੇ ਜਿਹੜਾ ਨਿਰਗੁਣ ਆ, ਗੁਣ ਹੈਗੇ ਆ ਜਿਹੜੇ ਸਹੀ ਕੰਮ ਆ ਸੰਸਾਰ ਦੇ ਵਿੱਚ ਢੁਕਦੇ ਆ ਤੇ ਅਧਿਆਤਮਿਕ ਤੌਰ ਤੇ ਉਹ ਪੂਰੇ ਉਤਰਦੇ ਆ। ਐਗਜ਼ਾਮਪਲ ਲਈ ਹੈਗੇ ਆ ਜੀਵ ਇਸਤਰੀ ਦੀ,
ਇਸਤਰੀ ਤੇ ਪੁਰਸ਼ ਦੀ। ਹਰ ਬੰਦੇ ਨੂੰ ਪਤਾ ਹੈ ਕਿ ਜਿਹੜੇ ਇਦਾਂ ਦੇ ਜੀਵ ਇਸਤਰੀ ਆਪਣੇ ਇਸਤਰੀ ਤੇ ਪੁਰਸ਼ ਹੈਗੇ ਆ, ਉਹਨਾਂ ਦੇ ਫਰਜ਼ ਕੀ ਹੈਗੇ ਆ। ਜਦੋਂ ਵੀ ਫਰਜ਼ ਤੋਂ ਥੋੜਾ ਜਿਹਾ ਵੀ ਉਲਟ ਹੁੰਦਾ ਹੈ ਕਿਤੇ, ਤਾਂ ਉਹ ਹੀ ਸੰਸਾਰ ਦੇ ਵਿੱਚ ਹੀ ਉਹਨੂੰ ਜੁਰਮਾਨਾ, ਸਜ਼ਾ, ਉਹਦੇ ਉੱਤੇ ਉਂਗਲੀਆਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ। ਪਰ ਕਬੀਰ ਸਾਹਿਬ ਕਹਿੰਦੇ ਨਾ, ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਜਿਹੜਾ ਔਗਣ ਕਰਨਾ ਆ ਉਹ ਸੰਸਾਰਕ ਵਿਹਾਰ ਦੇ ਵਿੱਚ ਊਮਤਾ ਹੀ ਹੈ ਜਿਹੜੀ, ਉਹ ਔਗਣ ਆ। ਜਿਹੜਾ ਔਗਣ ਆ ਉਹੋ ਹੀ ਜੇ ਬੰਦੇ ਨੂੰ ਸੁਧਾਰ ਲਵੇ, ਆਪਣੇ ਆਪ ਸੁਧਾਰ ਲਵੇ, ਤਾਂ ਉਹੋ ਹੀ ਗੁਣਵੰਤੀ ਬਣ ਜਾਂਦੇ, ਗੁਣ ਵਾਲੇ ਬਣ ਜਾਂਦੇ। ਗੁਣ ਹੈਗਾ ਆ ਜਿੱਥੇ ਹਰ ਚੀਜ਼ ਬੋਲਣਾ, ਕਰਨਾ, ਸੁਣਨਾ, ਦੇਖਣਾ, ਇਹਨਾਂ ਦੇ ਵਿੱਚ ਹੀ ਗੁਣ ਜ਼ਾਹਰ ਹੁੰਦੇ ਆ। ਉਹੋ ਹੀ ਗੁਣ ਜਿਹੜੇ ਆ ਹੁੰਦੇ ਮਨ ਕਰਕੇ ਹੀ ਆ। ਨਾਲ ਜੇ ਪ੍ਰਮਾਤਮਾ ਗੁਰੂ ਦੀ ਸਿੱਖਿਆ ਲਈ ਹੋਵੇ ਤਾਂ ਪੂਰੀ ਤਰ੍ਹਾਂ ਉਹ ਵਰਤ ਸਕਦੇ ਆ। ਜੇ ਅਸੀਂ ਜਾਣਬੁੱਝ ਕੇ ਕਰੀਏ ਤਾਂ ਵੀ ਗਲਤ ਆ, ਅਣਜਾਣਪਣੇ ਕਰੀਏ ਤਾਂ ਹੋ ਸਕਦਾ ਮਾਫ ਹੋ ਜਾਣ ਅਚੇਤ ਮਨ ਕਰਕੇ। ਪਰ ਗੁਣਵੰਤੀ ਜਿਹੜੇ ਆ, ਗੁਣ ਜਿਹੜੇ ਨਾ ਸਭ ਅਵਗੁਣ ਮੇਰੇ ਆ, ਗੁਣ ਪ੍ਰਮਾਤਮਾ ਦੇ ਆ। ਜਿੰਨੇ ਵੀ ਅਸੀਂ ਗੁਣ ਸਮਝ ਸਕਾਂਗੇ ਉਹੋ ਹੀ ਵਰਤ ਸਕਾਂਗੇ, ਆਪਣੀ ਜ਼ਿੰਦਗੀ ਨੂੰ ਸੁਧਾਰ ਸਕਾਂਗੇ, ਤਾਂ ਕਿ ਅਸੀਂ ਉਹ ਗੁਣਵੰਤ ਬਣ ਸਕੀਏ, ਗੁਣਵੰਤੀ ਬਣ ਸਕੀਏ, ਤਾਂ ਕਿ ਜਿਹੜਾ ਜੀਵ ਇਸਤਰੀ ਦਾ ਜਿਹੜਾ ਮਕਸਦ ਹੈ ਸੰਸਾਰ ਦੇ ਵਿੱਚ ਆ ਕੇ, ਉਹ ਪੂਰਾ ਹੋ ਸਕੇ। ਥੈਂਕ ਯੂ ਜੀ। ਥੈਂਕ ਯੂ ਜੀ। ਮੈਂ ਆਪਣੇ ਸਾਰਾ ਪੁੱਛਿਆ, ਮੈਂ ਕਿਹਾ ਤੁਸੀਂ ਚਾਹੁੰਦੇ ਹੈਗੇ ਵੀ ਮੈਂ ਉਹ ਸਕਰੀਨ ਤੇ ਸ਼ਬਦ ਰੱਖੀ ਛੱਡਾਂ, ਤਾਂ ਕਿ ਜਾਣੀ ਕਿ ਜੇ ਕਿਸੇ ਨੇ ਉਹ ਦੇਖ ਕੇ ਮਾੜਾ ਜਿਹਾ ਕੋਈ ਸਵਾਲ ਕਰਨਾ ਹੋਵੇ ਤਾਂ ਰੱਖ ਦਿਓ ਤਾਂ ਚੰਗਾ ਹੀ ਆ। ਅੱਛਾ, ਇੱਥੇ ਲੰਘਣਾ ਹੈ, ਉਧਰ ਦੀ ਹੋਣਾ, ਇੱਧਰ ਦੀ ਲੰਘ ਜਾ। ਮੈਂ ਫੜਾ ਦੂੰਗਾ, ਰੱਖ ਦਿਓ ਜੀ। ਹੁਣ ਜਿਨ੍ਹਾਂ ਨੇ ਬੋਲਣਾ ਨਾਲ ਹੱਥ ਖੜੇ ਕਰਨਾ ਨਹੀਂ ਸਰਨਾ, ਬੋਲ ਵੀ ਪਿਓ ਨਾਲ। ਹਾਂਜੀ ਓਕੇ। ਹੁਣ ਮੈਂ ਸ਼ਬਦ ਸਕਰੀਨ ਤੇ ਫਿਰ ਲਾਤਾ ਹੈਗਾ, ਤੇ ਜਿਹਨਾਂ ਨੇ ਦੇਖ ਕੇ ਕੋਈ ਗੱਲ ਕਰਨੀ ਹੋਵੇ ਤਾਂ ਠੀਕ ਹੈ। ਸੱਸਾ ਹਾਹਾ ਜਿਹੜਾ ਆ, ਉਹਦੀ ਪ੍ਰੋਨਾਂਸੀਏਸ਼ਨ ਦੱਸਿਓ ਤੁਸੀਂ ਕੀ ਹੈ। ਉਹ ਹੈਗਾ ਲਫ਼ਜ਼ ਹੈਗਾ ਸ਼ੌ, ਹਾਹੇ ਨੂੰ ਔਂਕੜ ਲੱਗਾ ਹੈਗਾ, ਤੇ ਜੇ ਜਾਣੀ ਕਿ ਨਾ ਵੀ ਉਹਦੇ ਨਾਲ ਕੋਈ ਸੰਬੰਧਿਤ ਲੱਗਾ ਹੈਗਾ, ਤੈ ਸ਼ੈ ਨਹੀਂ ਤੈ ਸ਼ੌ ਲੱਗੀ। ਜੇ ਸ਼ੌ ਪ੍ਰਮਾਤਮਾ ਨੂੰ, ਉਹ ਜਿਹੜਾ ਨੂੰ ਲਿਖਿਆ ਤਾਂ ਨਹੀਂ ਹੈਗਾ, ਇਸ ਜਾਣੀ ਕਿ ਜਿਹੜੇ ਸੰਬੰਧਕ ਹੁੰਦਾ, ਜਾਣੀ ਕਿ ਇੱਕ ਜਾਂ ਦੋ ਅੱਖਰਾਂ ਨੂੰ ਜੋੜਨ ਵਾਲੀ ਜਿਹੜੀ ਚੀਜ਼ ਹੈਗੀ ਆ, ਪ੍ਰੈਪੋਜੀਸ਼ਨ ਆਪਾਂ ਕਹਿੰਦੇ ਅੰਗਰੇਜ਼ੀ 'ਚ, ਉਹ ਲਿਖੀ ਨਹੀਂ ਹੈ। ਇੱਕ ਤਾਂ ਹੁੰਦੇ ਹੈਗਾ ਵੀ ਜਾਣੀ ਕਿ ਵੀ ਓਵਰਟਲੀ ਲਿਖੀ ਹੈਗੀ ਆ, ਇੱਕ ਹੈਗੀ ਆ ਕੋਵਰਟਲੀ। ਇੱਥੇ ਕੋਵਰਟ ਯੂਜ਼ ਕਰਕੇ ਉਹ ਰੂਲ ਹੈਗਾ ਗ੍ਰਾਮਰ ਦਾ, ਉਹਦੇ ਕਰਕੇ ਔਂਕੜ ਮਿਟ ਜਾਂਦਾ ਹੈਗਾ। ਜਿੱਦਾਂ ਹੁਣ ਆਹ ਨਾਲ ਹੈਗਾ, ਨਾਲ ਜੋੜਦਾ ਹੈਗਾ ਇਹਨੂੰ ਉਹਦੇ ਨਾਲ, ਤੇ ਇਸ ਕਰਕੇ ਔਂਕੜ ਮਿਟ ਗਿਆ। ਲਫ਼ਜ਼ ਸ਼ੌ ਆ, ਸ਼ੌ ਸੱਸੇ ਨੂੰ ਸ਼ੌ ਸ਼ਿਸ਼ਾ ਆ। ਉਹ ਸੱਸਾ ਜਿਹੜਾ ਬੋਲਣਾ ਸ਼ਿਸ਼ਾ ਹੈ, ਸੱਸੇ ਪੈਰ ਬਿੰਦੀ ਹੈ, ਬੋਲਣਾ ਏਦਾਂ ਹੀ ਹੈ। ਬੋਲਣਾ ਜਾਣੀ ਕਿ ਸੱਸੇ ਪੈਰ ਬਿੰਦੀ, ਹਾਹੇ ਦੇ ਔਂਕੜ ਸ਼ੌ, ਮਾਲਕ, ਖਸਮ। ਜਦੋਂ ਸ਼ੌ ਨੇੜੇ ਧਨ ਕਮਲੀਏ, ਬਾਹਰ ਕਿਆ ਢੂੰਡੇ। ਹਾਂ, ਜਦੋਂ ਬਾਬਾ ਫਰੀਦ ਜੀ ਦੀ ਜਿਹੜੀ ਸ਼ਬਦ ਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਨਿਵਣ ਸੋ ਅੱਖਰ ਕਵਣ ਗੁਣ, ਜੇਵਾ ਮਣੀਆਂ ਮੰਤ। ਇਹ ਤ੍ਰੈ ਗੁਣ ਭੈਣੇ ਬੇਸ ਕਰ, ਤਾਂ ਬਸ ਆਵੇ ਕੰਤ। ਗੱਲ ਉਹੀ ਆ, ਜਿੱਦਾਂ ਲਿਖਿਆ ਨਾ ਸ਼ੌ, ਜਿੱਦਾਂ ਲਿਖਿਆ ਸ਼ੌ ਆ ਉੱਪਰ ਲਿਖਿਆ ਹੈਗਾ ਏਦਾਂ, ਪਰ ਇੱਥੇ ਬਿੰਦੀ ਲੱਗਣੀ ਜਾਣ ਕੇ ਸੱਸੇ ਪੈਰ ਉੱਪਰ ਵੀ ਹੈ ਗੁਣਵੰਤੀ ਸ਼ੌਰਾ ਪਿਆ। ਹਾਂ ਉੱਥੇ ਵੀ, ਹਾਂ ਉੱਥੇ ਵੀ। ਥੈਂਕ ਯੂ, ਠੀਕ ਹੈ। ਨਿੰਦਰ ਭੈਣ ਜੀ, ਸੰਤੋਖ ਸਿੰਘ ਮਾੜਾ ਜਿਹਾ ਨਿਗਾਹ ਰੱਖੋ ਸੀ, ਕੋਈ ਹੱਥ ਨਾਲ ਖੜਾ ਕਰੇ, ਮੈਂ ਦਿਸਦਾ ਨਹੀਂ ਤਾਂ ਪੂਰਾ ਹੱਥ ਹੁਣ ਇਹਦੇ ਜਿੰਨੇ ਸੁਣਾ, ਜਿਹਦੀ ਬੋਲਣਾ ਨਾਲ ਬੋਲਣਾ ਪੈਣਾ, ਕਿਉਂਕਿ ਸਕਰੀਨ ਤੇ ਤਾਂ ਬੰਦੇ 5 ਕੇ ਆਉਂਦੇ ਆ ਨਾ। ਅੱਛਾ ਹਾਂਜੀ ਨਿੰਦਰ ਭੈਣ ਜੀ। ਹਾਂਜੀ ਭਾਜੀ, ਮੈਂ ਇੱਕ ਦੋ ਵਰਡਸ ਦਾ ਮੀਨਿੰਗ ਕਲੈਰੀਫਾਈ ਕਰਨਾ, ਕਿਉਂਕਿ ਮੈਂ ਮਿਸ ਕਰ ਗਈ ਸੀ। ਜਿਹੜੀ ਹੈ ਦੂਜੀ ਲਾਈਨ ਹੈ, ਉਹਦਾ ਜਿਹੜਾ ਵਰਡ ਹੈ ਮਾਣਕ ਮੁੱਲ ਨਾ ਪਾਈਏ। ਮਾਣਕ ਮੁੱਲ ਦਾ ਮਤਲਬ ਕਿ ਮੁੱਲ ਨਾ ਪੁੱਛੀਏ, ਅਸੀਂ ਨਾਮ ਦਾ ਮੁੱਲ ਨਾ ਪੁੱਛੀਏ। ਨਹੀਂ, ਮਾਣਕ ਮੁੱਲ ਨਾ ਪਾਈਏ, ਜਾਣੀ ਕਿ ਇੱਕ ਐਸਾ
ਅਨਮੋਲ ਮੋਤੀ ਜਿਹਦਾ ਮੁੱਲ ਨਹੀਂ ਪਿਆ ਜਾਣੀ ਕਿ ਪਾਇਆ ਜਾ ਸਕਦਾ। ਵਡਮੁੱਲਾ। ਹਾਂ ਵਡਮੁੱਲਾ। ਮੁੱਲ ਗੁਣ ਮੁੱਲ ਵਪਾਰ। ਹਾਂ ਪ੍ਰਾਈਸਲੈਸ। ਹਾਂ ਪ੍ਰਾਈਸਲੈਸ। Anybody else? ਹਾਂਜੀ ਨਰਿੰਦਰ ਭਾਜੀ। ਹਾਂਜੀ ਮੈਂ ਸਵਾਲ ਨਹੀਂ ਪੁੱਛ ਰਿਹਾ ਲੇਕਿਨ ਇੱਕ ਬਾਣੀ ਦਾ ਨੁਕਤਾ ਸਭ ਦੇ ਸਾਹਮਣੇ ਕਰ ਰਿਹਾ ਵੀ ਬਾਣੀ ਦੀ ਜਿਹੜੀ ਸਿਫਤ ਜਿਹੜੀ ਹੈ ਉਹਦਾ ਉਜਾਗਰ ਕਰ ਰਿਹਾ। ਜਿਹੜਾ ਮਨ ਧਾਗਾ ਦੀ ਐਗਜ਼ਾਮਪਲ ਦਿੱਤੀ ਹੈ ਨਾ, ਬਜਾਏ ਕਿ ਕਹਿਣਾ ਵੀ ਅੱਜ ਜਿਹੜੀਆਂ ਐਵੇਂ ਮਸਨੂਈ ਗੱਲਾਂ ਹੋਈਆਂ ਸੀਗੀਆਂ, ਲੋਕ ਤਬੀਤ ਪਾ ਲੈਂਦੇ ਸੀ, ਲਿਖ ਕੇ ਵਗੈਰਾ ਵਗੈਰਾ ਉਹਨੂੰ ਕ੍ਰਿਟਿਸਾਈਜ਼ ਕਰ ਦੇਣਾ, ਉਸ ਨੂੰ ਜੋ ਪ੍ਰੈਕਟਿਸ ਸੀਗੀ ਠੀਕ ਹੈ ਜਿਹੜੇ ਲੋਕ ਕਰੀ ਜਾਵੇ, ਤਾਂ ਉਸ ਨੂੰ ਵਰਤਿਆ ਹੈਗਾ ਹੈ ਜਿਹੜਾ ਉਹਨੂੰ ਧਾਗਾ ਤਰੀਕੇ ਨਾਲ ਸੀਗਾ। ਇਹ ਨਹੀਂ ਕਿਹਾ ਗਿਆ ਵੀ ਉਹ ਗਲਤ ਕੰਮ ਸੀਗਾ, ਵੀ ਇਹ ਕਿਹਾ ਜਿਹੜੇ ਕਰਦੇ ਆ ਗੁੱਡ ਲੱਕ ਟੂ ਦੈਮ, ਲੇਕਿਨ ਉਸ ਨੂੰ ਇਸ ਤਰ੍ਹਾਂ ਵਰਤੋ। ਸੋ ਇਹ ਜਿਹੜਾ ਬਾਣੀ ਦੇ ਵਿੱਚ ਸਿਫਤ ਹੈ ਬੜੀ ਕਮਾਲ ਹੈ, ਬੜੀ ਕਾਬਲੇ ਗੌਰ ਹੈਗੀ ਹੈ। I thought I'd bring it up. Thank you. ਖਾਸ ਕਰਕੇ ਆਪਣੇ ਭਗਤਾਂ ਦੇ ਬਾਣੀ 'ਚ ਬਹੁਤ ਇਸ ਤਰ੍ਹਾਂ ਜਾਣੀ ਕਿ ਰੂਪਕ ਜਾਂ ਅਲੰਕਾਰ ਬਣ ਕੇ ਉਹਨਾਂ ਨੇ ਜਾਣੀ ਕਿ ਕੋਈ ਨਾ ਕੋਈ ਬਾਣੀ ਦਾ ਜਾਣੀ ਕਿ ਵੀ ਕੋਈ ਨਾ ਕੋਈ ਜਾਣੀ ਕਿ ਦ੍ਰਿਸ਼ਟ ਐਸਾ ਖਿੱਚਿਆ ਹੈਗਾ ਜਿਹਦੇ ਨਾਲ ਸਮਝਣਾ ਕਿ ਬੜਾ ਮੁਸ਼ਕਿਲ ਹੈਗਾ ਜਾਣੀ ਕਿ ਜਿਹਨਾਂ ਤੱਕ ਤੁਸੀਂ ਉਸ ਅਲੰਕਾਰ ਨੂੰ ਸਮਝੋ ਨਾ ਜਾਣੀ ਕਿ ਵੀ ਕਿਸ ਤਰ੍ਹਾਂ ਜਾਣੀ ਕਿ ਉਹਨੂੰ ਤੁਸੀਂ ਅਰਥਾਉਣਾ ਹੈਗਾ। ਹੁਣ ਇਸੇ ਤਰ੍ਹਾਂ ਆਪਣੇ ਕਈ ਗੁਰੂ ਸਾਹਿਬਾਂ ਦੀ ਬਾਣੀ 'ਚ ਵੀ ਇਸ ਤਰ੍ਹਾਂ ਹੈਗਾ ਬੜਾ ਜਾਣੀ ਕਿ ਵੀ ਡੂੰਘੇ ਜਾਣੀ ਕਿ ਬੜੇ ਮੁਸ਼ਕਿਲ ਜਿਹੇ ਜਾਣੀ ਕਿ ਉਹਨਾਂ ਨੇ ਰੂਪਕ ਜਾਂ ਅਲੰਕਾਰ ਬੰਨੇ ਹੁੰਦੇ ਗਏ ਤਾਂ ਸਮਝਣਾ ਬੜਾ ਮੁਸ਼ਕਿਲ ਹੈਗਾ। ਸੋ ਇੱਥੇ ਜਿਹੜਾ ਕੰਮ ਹੈਗਾ ਉਹਨੂੰ ਕਰਨੀ ਕਿਹਾ ਹੈਗਾ, ਆਪਣਾ ਉੱਚਾ ਸੁੱਚਾ ਆਚਰਨ ਜਾਣੀ ਕਿ ਨਾਮ ਅਨੁਸਾਰੀ ਜਿਹੜਾ ਜੀਵਨ ਉਹਨੂੰ ਕਿਹਾ ਹੈਗਾ। ਤਾਂ ਉੱਦਾਂ ਦਾ ਜੀਵਨ ਬਣਾ, ਉੱਦਾਂ ਦਾ ਤਵੀਤ ਬਣਾ ਆਪਣਾ। ਨਾਲ ਲੱਗਦਾ ਹੈ ਫਿਰ ਜਿਹੜਾ ਇਹ ਦੂਆ ਪਾਸਾ ਆ ਉਹਨੂੰ ਗੁਰੂ ਮਹਾਰਾਜ ਨਾਲ ਹੀ ਰਿਜੈਕਟ ਕਰੀ ਜਾਂਦੇ ਆ ਵੀ ਇਹਨੂੰ ਇਸ ਤਰੀਕੇ ਨਾਲ ਸਮਝ ਕਾਕਾ, ਜਿਹੜੀ ਗੱਲ ਕਰਨ ਵਾਲੀ ਆ ਕਿਉਂਕਿ ਉਹ ਡੇਰੇ ਵਾਲਾ ਜਾਂ ਧਾਗੇ ਤਵੀਤਾਂ ਵਾਲਾ ਵੀ ਉੱਥੇ ਜਾ ਕੇ ਤੂੰ ਆਪਣੇ ਸਿਰ ਸੁਆਹ ਜ਼ਰੂਰੀ ਪਾਉਣੀ ਆ। ਠੀਕ ਹੈ, ਤੂੰ ਆਹ ਕੰਮ ਕਰ ਸਿੱਧਾ ਜਿਹੜਾ ਕਰਨ ਵਾਲਾ। ਹਾਂ ਠੀਕ ਹੈ। ਹਾਂਜੀ ਐਨੀਬਡੀ ਐਲਸ? ਸੋ ਜੇ ਹੋਰ ਮੈਂ ਸਕਰੀਨ ਸ਼ੇਅਰ ਬੰਦ ਹੀ ਕਰਦਾ ਕਿਉਂਕਿ ਸਿਰਫ ਹੁਣ ਕਿਸੇ ਨੇ ਕੋਈ ਕੁਐਸਚਨ ਦਾ ਨਹੀਂ ਪੁੱਛਣਾ ਹੈਗਾ। ਜੇ ਹੋਰ ਕੋਈ ਕੁਐਸਚਨ ਨਹੀਂ ਹੈ ਤਾਂ ਮੈਂ ਸ਼ੈਲ ਵੀ ਮੂਵ ਔਨ ਟੂ ਦੀ ਡਿਸਕਸ਼ਨ ਕਿ ਬਾਕੀ ਹਾਲੇ ਥੋੜੇ ਕੁਐਸਚਨ ਹੀ ਸੋਚ ਰਹੇ ਹੈ ਕਿ ਤੁਸੀਂ ਥੋੜੀ ਬਹੁਤੀ ਕੰਟਰੀਬਿਊਸ਼ਨ ਕਰੋ ਇਸ ਸ਼ਬਦ ਬਾਰੇ ਜਾਣੀ ਕਿ ਵੀ ਕਿਸ ਤਰ੍ਹਾਂ ਉਹਨਾਂ ਨੇ ਜਾਣੀ ਕਿ ਵੀ ਸਿੱਖਿਆ ਦੇਣ ਦੀ ਜਾਣੀ ਕਿ ਕੋਸ਼ਿਸ਼ ਕੀਤੀ ਹੈਗੀ ਇੱਥੇ, ਜਾਣੀ ਕਿ ਜਾਂ ਕੋਈ ਸਾਡੇ 'ਚ ਕਮੀ ਰਹਿ ਗਈ ਹੋਵੇ ਐਕਸਪਲੇਨ ਕਰਨ ਵਿੱਚ, ਜਾਂ ਤੁਸੀਂ ਕੁਝ ਐਡ ਕਰਨਾ ਹੋਵੇ। ਮੈਂ ਇੱਕ ਐਡ ਕਰ ਦੇਣਾ ਥੋੜਾ ਜਿਹਾ ਹੋਰ। ਹਾਂਜੀ ਪ੍ਰੈਕਟੀਕਲ ਐਗਜ਼ਾਮਪਲ ਹੋਵੇ ਔਗੁਣ ਦੀ। ਸੌਰੀ ਕਾਹਦੀ? ਔਗੁਣ ਦੀ, ਅਵਗੁਣ। ਹਾਂਜੀ ਜਿਹੜਾ ਗੁਣ ਤੋਂ ਆਪੋਜ਼ਿਟ ਜਿਹੜਾ ਆ, ਹਾਂਜੀ ਹਾਂਜੀ ਉਹਦੀ ਮੈਂ ਐਗਜ਼ਾਮਪਲ ਦੇਵਾਂ ਕਿ ਦੇਖੋ ਸੰਸਾਰ ਦੇ ਵਿੱਚ ਕੋਰਟਾਂ ਵਿੱਚ ਕਿੰਨੇ ਕੇਸ ਚੱਲਦੇ ਆ। ਇਹ ਜੀ ਫੇਥਫੁਲ ਨਹੀਂ ਸੀਗਾ, ਇਹ ਜੀ ਦੁਨਿਆਵੀ ਬਿਹਾਰ ਵਿੱਚ ਡੋਮੈਸਟਿਕ ਵਾਇਲੈਂਸ ਹੁੰਦੀ ਹੈ ਜੀ। ਇਹਨਾਂ ਨੇ ਜੀ ਮੈਨੂੰ ਬੁਰਾ ਭਲਾ ਕਿਹਾ ਜੀ, ਇਹਨਾਂ ਦੇ ਨਾਲ ਝਗੜਾ ਹੋ ਗਿਆ ਜੀ। ਉਹੜੀਆਂ ਪ੍ਰੈਕਟੀਕਲ ਐਗਜ਼ਾਮਪਲਾਂ ਆ, ਉਹ ਸ਼ੋਅ ਕਰਦੀਆਂ ਵੀ ਜਿਹੜਾ ਵੀ ਇਨਵੋਲਵ ਹੋਇਆ ਹੈਗਾ ਉਹਨੇ ਕਿਤੇ ਨਾ ਕਿਤੇ ਗੁਣ ਨੂੰ ਅਵਗੁਣ ਵਿੱਚ ਬਦਲਿਆ। ਜਿਹੜਾ ਕਬੀਰ ਸਾਹਿਬ ਜਦੋਂ ਕਹਿੰਦੇ ਨਾ ਮਨ ਜਾਣ ਸਭ ਬਾਤ, ਜਾਣਦਾ ਸੀਗਾ ਗਲਤੀ ਹੋ ਗਈ ਜਾਂ ਕਰ ਲਈ, ਉਹ ਜਿਹੜਾ ਔਗੁਣ ਆ ਨਾ ਉਹ ਹੀ ਸੰਸਾਰ ਦੇ ਵਿੱਚ ਬੁਰਾ ਭਲਾ ਅਖਵਾਉਂਦਾ ਆ। ਤਾਂ ਹੀ ਮਹਾਰਾਜ ਕਹਿੰਦੇ ਨਾ ਵੀ ਜੇ ਉਹ ਜੀਵ ਇਸ ਦੇ ਗੁਣ, ਭਾਵੇਂ ਬੰਦਾ ਹੋਵੇ ਕੋਈ ਵੀ ਹੋਵੇ, ਜੇ ਗੁਣ ਉਹ ਹਾਸਿਲ ਕਰ ਲਵੇ, ਉਹਨੂੰ ਪਤਾ ਲੱਗ ਜਾਵੇ ਵੀ ਅਸਲੀਅਤ ਜ਼ਿੰਦਗੀ ਵਿੱਚ ਕੀ ਆ, ਕਿੱਦਾਂ ਤੁਸੀਂ ਵਰਤਣਾ ਹੈਗਾ, ਕੀ ਤੁਸੀਂ ਕਰਨਾ ਹੈਗਾ, ਉਹ ਗੁਣ ਜਿਹੜਾ ਆ ਉਹ ਹੀ ਵਰਤੇ, ਉਹੀ ਉਹਨੂੰ ਜ਼ਿੰਦਗੀ ਵਿੱਚ ਅਪਣਾਵੇ, ਤੇ ਜੀਵਨ ਜਿਹੜਾ ਹੈ ਨਾ ਉਹ
ਔਗਣ ਤੋਂ ਗੁਣ ਵਾਲਾ ਹੋ ਜਾਊਗਾ, ਗੁਣਵੰਤੀ ਹੋ ਜਾਊਗੀ, ਗੁਣ ਵਾਲੇ ਹੋ ਜਾਣਗੇ। ਸੰਸਾਰ ਦੇ ਵਿੱਚ ਕਿੰਨੇ ਕੇਸ ਆ ਜਿੱਥੇ ਨਾ ਇਹ ਚੱਲਦੀ ਹੈ, ਮੇਰੀ ਜੀ ਪੈਸੇ ਮਾਰ ਗਿਆ ਜੀ, ਮੇਰੇ ਨਾਲ ਲੜਦਾ ਝਗੜਾ ਜੀ, ਫੇਥਫੁਲ ਨਹੀਂ ਜੀਗਾ ਜੀ। ਇਹ ਜਿਹੜੇ ਇਹ ਔਗਣ ਆ ਜਿਹੜੇ ਨਾ, ਇਹਨਾਂ ਨੂੰ ਸੁਧਾਰਨ ਵਾਸਤੇ ਸੰਸਾਰ ਦੇ ਵਿੱਚ ਕਾਨੂੰਨ ਬਣੇ ਹੋਣ। ਉਹ ਕਾਨੂੰਨ ਜਿਹੜੇ ਆ ਉਹੋ ਹੀ ਆ ਜਿਹੜਾ ਸਿੱਖਣਾ ਹੋਵੇ ਤਾਂ ਜਿਹੜੇ ਨਾ ਸੰਸਾਰ 'ਚ ਕੀ ਕੁਝ ਹੋ ਰਿਹਾ ਹੈਗਾ, ਉਹਦੇ ਵਿੱਚੋਂ ਹੀ ਔਗਣਾਂ ਚੋਂ ਹੀ ਗੁਣ ਲੱਭਣੇ ਆ, ਗੁਣਾਂ ਵਿੱਚ ਹੀ ਔਗਣ। ਮਨ ਜਾਣ ਸਭ ਬਾਤ। ਠੀਕ ਆ। ਹਰ ਬੰਦੇ ਨੂੰ ਚਾਹੀਦਾ ਇਹੀ ਆ ਕਿ ਆਪਾਂ ਥੋੜਾ ਨਾ ਜਰਾ ਦੁਨਿਆਵੀ ਪੱਖ ਤੋਂ ਦੇਖ ਕੇ ਤਾਂ ਉਹਦੇ 'ਚ ਗੁਣ ਤੇ ਔਗਣ ਲੱਭੀਏ। ਥੈਂਕ ਯੂ। ਜਦੋਂ ਹਨਾ ਡਾਕਟਰ ਸਾਹਿਬ ਮੈਂ ਪ੍ਰੇਮ ਸਿੰਘ ਜੀ ਉਹਨਾਂ ਦੇ ਗੱਲ ਦੇ ਨਾਲ ਲੱਗਣ ਲੱਗਾ, ਜਿਹੜੀ ਉਹਨਾਂ ਨੇ ਗੱਲ ਕਹੀ ਹੈ ਨਾ ਵੀ ਜਦੋਂ ਆਪਾਂ ਕਹਿੰਦੇ ਆ ਵੀ ਮਨ ਜਾਣਤ ਹੀ ਸਭ ਬਾਤ ਜਾਣਤ ਹੀ ਔਗਣ ਕਰੇ, ਉਹ ਪਿੱਛੇ ਹਾਲਤ ਦਿਖਾ ਲਈ ਉਹ ਆ ਵੀ ਹਾਥ ਦੀਪਕ ਕੂਏ ਪੜੈ, ਨਾਲ ਉਹਨਾਂ ਨੇ ਉਹ ਕਲੀਅਰ ਦਿਖਾ ਲਿਆ ਵੀ ਤੇਰੇ ਕੋਲ ਗਿਆਨ ਵੀ ਆ, ਤੇਰੇ ਕੋਲ ਸਾਰਾ ਕੁਝ ਹੀ ਆ। ਜਿਹੜਾ ਮਨ ਜਾਣਤ ਹੀ ਸਭ ਬਾਤ ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ ਹਾਥ ਦੀਪਕ ਕੂਏ ਪੜੈ। ਮਤਲਬ ਡਿੱਗਿਆ ਖੂਹ 'ਚ ਪਿਆ, ਆਤਮਿਕ ਗਿਆਨ ਦੀਆਂ ਗੱਲਾਂ ਕਰਦਾ ਤੇ ਮਨ ਨੂੰ ਪਤਾ ਵੀ ਹੈ ਵੀ ਇਹ ਗਲਤ ਆ, ਇਸ ਦੇ ਆਧਾਰ ਤੇ ਵੀ ਤੂੰ ਉਹੋ ਹੀ ਫੈਸਲੇ ਸੁਣਾਈ ਜਾਂਦਾ। ਮਤਲਬ ਇੱਥੋਂ ਗੱਲ ਕਲੀਅਰ ਹੋ ਜਾਂਦੀ ਆ ਵੀ ਜਿਹੜਾ ਕਰਮ ਆ ਸਾਡਾ ਐਕਸ਼ਨ, ਤੇ ਜਿਹੜਾ ਗਿਆਨ ਆ, ਇਹ ਦੋ ਗੱਲਾਂ ਆ। ਗਿਆਨ ਤਾਂ ਸਾਡੇ ਸਭ ਦੇ ਕੋਲੇ ਬਹੁਤ ਆ, ਸਟੇਟਮੈਂਟਾਂ ਭਰੀਆਂ ਪਈਆਂ ਗੁਰੂਆਂ ਦੀਆਂ ਵੀ ਆਪਾਂ ਆਪਣੇ ਕੀਤੇ ਕਰਮ ਨੂੰ ਗੁਰੂਆਂ ਦੀ ਸਟੇਟਮੈਂਟ ਦੇ ਨਾਲ ਕਲੀਅਰ ਕਰ ਦਿੰਦੇ ਆ, ਦੇਖੋ ਜੀ ਆ ਲਿਖਿਆ ਆ। ਪਰ ਜਿਹੜਾ ਸੁਭਾਅ ਆ, ਜਿਹੜਾ ਸਾਡਾ ਕਰਮ ਆ, ਉਹ ਸਾਡਾ ਬਚਪਨ ਤੋਂ ਉਸਰਿਆ ਆ ਸੁਭਾਅ, ਉਹਨੂੰ ਹੀ ਜਸਟੀਫਾਈ ਕਰਦੇ ਆ ਅਸੀਂ ਆਪਣੇ ਗਿਆਨ ਦੇ ਨਾਲ। ਜੇ ਗੁਰਮਤ ਨੂੰ ਪੂਰਨ ਤੌਰ ਦੇ ਉੱਤੇ ਪਿੱਛੋਂ ਹਨਾ ਟਰੈਕ ਦੇ ਵਿੱਚ ਚੱਲ ਕੇ ਉਹ ਸੁਭਾਅ ਨੂੰ ਕਲੀਅਰ ਨਹੀਂ ਕੀਤਾ, ਤਾਂ ਫੇਰ ਗੱਲ ਉਹੋ ਹੀ ਆ ਵੀ ਪੜ ਗੱਡੀ ਲੱਦੀ ਹੈ ਤਾਂ ਪੜ ਉਹੋ ਹੀ, ਮਤਲਬ ਪੜਿਆ ਵੀ ਬਥੇਰਾ, ਗਿਆਨ ਵੀ ਬਥੇਰਾ, ਪਰ ਜਿਹੜਾ ਸੁਭਾਅ ਆ ਮੁੱਢਲਾ ਬਿੱਲੀ ਨੂੰ ਚੂਹਿਆਂ ਦੇ ਸੁਪਨੇ ਆ, ਮਤਲਬ ਸੁਭਾਅ ਨਹੀਂ ਚੇਂਜ ਹੋਇਆ। ਸੋ ਜਿੰਨੇ ਚਿਰ ਸੁਭਾਅ ਨਹੀਂ ਚੇਂਜ ਹੋਇਆ, ਗੁਰਮਤ ਦਾ ਧਾਰਨੀ ਨਹੀਂ ਬਣਿਆ। ਸੋ ਗੱਲ ਤਾਂ ਇੰਨੀ ਕਿਹਾ। ਠੀਕ ਹੈ। ਦੇਖੋ ਜੀ, ਮੈਂ ਤਾਂ ਬੜੀ ਵਾਰ ਐਕਸਪ੍ਰੈਸ ਕਰਦਾ ਜਾਣ ਕੇ, ਜਦੋਂ ਆਪਾਂ ਕਹਿੰਦੇ ਜਾਣ ਕਿ ਮਨ ਹਿਰਦੇ 'ਚ ਉਹ ਚੀਜ਼ ਵਸ ਜਾਵੇ, ਉਹ ਸਾਡੀ ਨਾ ਜਿਹੜਾ ਜਿਹਨੂੰ ਆਪਾਂ ਸੁਭਾਅਕ ਨੇ ਜਾਂ ਇਨੇਟ ਨੇਚਰ ਕਹਿੰਦੇ, ਉਹ ਤਾਂ ਹੀ ਬਦਲਦੀ ਆ ਜੇ ਉਹ ਹਿਰਦੇ ਦੇ ਵਿੱਚ ਪ੍ਰਭਾਵ ਆਪਣਾ ਪਾ ਦੇਵੇ ਸੀ, ਉਹਦੇ ਹਿਰਦੇ 'ਚ ਵਸ ਜਾਵੇ ਸੀ। ਜੇ ਵਸਦੀ ਨਹੀਂ ਹੈਗੀ ਤਾਂ ਸਾਡੀਆਂ ਸਾਰੀਆਂ ਕੋਸ਼ਿਸ਼ਾਂ ਨਿਰਫਲ ਰਹਿ ਜਾਂਦੀਆਂ ਹੈਗੀਆਂ, ਨਿਸਫਲ ਰਹਿ ਜਾਂਦੀਆਂ ਹੈਗੀਆਂ। ਆਈ ਥਿੰਕ ਮੈਨੂੰ ਲੱਗਦਾ ਵੀ ਹੋਰ ਨਹੀਂ ਕੋਈ ਕਿਸੇ ਨੇ ਜਾਣ ਕੇ ਵੀ ਕੰਟਰੀਬਿਊਸ਼ਨ ਕਰਨੀ। ਜੇ ਤਾਂ ਕਿਸੇ ਨੇ ਕੰਟਰੀਬਿਊਟ ਕਰਨੀ ਹੈ ਤਾਂ ਹਾਲੇ ਹੀ ਸਾਨੂੰ ਦਿਸ ਇਜ਼ ਯੋਰ ਚਾਂਸ, ਨਹੀਂ ਤਾਂ ਫਿਰ ਅਸੀਂ ਵਿਲ ਮੂਵ ਔਨ ਟੂ ਦ ਨੈਕਸਟ ਟੌਪਿਕ। ਕਿਉਂਕਿ ਜੇ ਹਿਸਾਬ ਦੇ ਨਾਲ ਆਪਾਂ ਇਹ ਮਨ ਦੀ ਗੱਲ ਵੀ ਕਰਦੇ ਹਾਂ ਨਾ, ਜਦੋਂ ਕਬੀਰ ਸਾਹਿਬ ਜੀ ਦੇ ਸੁਭਾਅ ਦੀ ਜਿੱਦਾਂ ਹੁਣ ਤੁਸੀਂ ਕੀਤੀ ਆ, ਉਹਦੇ ਮੁਤਾਬਕ ਵੀ ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿੰਨੀ ਕੁ ਉਮਰ ਦੀ ਸੁਰਤ ਵਿੱਚ ਆਣ ਕੇ ਸਾਨੂੰ ਆਹ ਬਾਣੀ ਸਮਝਣ ਲੱਗਣ ਲੱਗੀ ਆ। ਫਿਰ ਉਹ ਬਾਣੀ ਦੀ ਸਮਝ ਦੇ ਨਾਲ ਜਿਹੜਾ ਪੁਰਾਣਾ ਜਿਹੜਾ ਸਾਡਾ ਸੁਭਾਅ ਬਣਿਆ ਆ, ਕਿ ਉਹਦੇ ਵਿੱਚ ਕੋਈ ਇੰਜੈਕਸ਼ਨ ਲੱਗਾ ਸਹੀ ਤਰੀਕੇ ਨਾਲ, ਵੀ ਜਿਹਦੇ ਨਾਲ ਜਿਹੜਾ ਪੁਰਾਤਨ ਸੁਭਾਅ ਆ, ਇਨੇਟ ਨੇਚਰ, ਉਹ ਸਾਡੀ ਬ੍ਰੇਕ ਹੋਵੇ। ਜੇ ਉਹ ਨਹੀਂ ਬ੍ਰੇਕ ਹੋ ਰਹੀ, ਇਹਦਾ ਮਤਲਬ ਆ ਸੁਭਾਅ ਤਾਂ ਉਹੋ ਹੀ ਆ। ਠੀਕ ਹੈ। ਥੈਂਕ ਯੂ। I think it looks like we've had enough of the discussion, because I think nobody else is keen to offer their contribution. So we move on to the next topic. Next topic, jada haga, let me just get these slides again. Let me just share. Right. ਅਸੀਂ ਨਾ ਆਪਣੇ ਅਸੀਂ ਪਿਛਲੀ ਵਾਰੀ ਡਿਸਕਸ ਕੀਤਾ ਸੀਗਾ ਵੀ ਸਾਡੀ ਨੈਕਸਟ ਜਨਰੇਸ਼ਨ, ਸਾਡੀ ਯੂਥ ਜਾਂ ਸਾਡੀ ਪ੍ਰੋਜਨੀ, ਵੀ ਉਹ ਕਲਚਰਲੀ ਤੇ ਜਾਂ ਫੇਸ ਦੇ ਪੱਖੋਂ ਸ਼ਾਇਦ ਦੂਰ ਹੋ ਜਾ ਰਹੀ ਹੈਗੀ ਆ ਆਪਣੇ ਧੁਰੇ ਤੋਂ, ਫਰਮ ਦ ਸੈਂਟਰ। ਤੇ ਇਹਦੇ ਬਾਰੇ ਜਾਣੀ ਕਿ ਵੀ ਆਪਣੇ ਡਾਕਟਰ ਸਾਨੀ ਹੋਣਾ ਨੇ, ਇਸੇ ਤਰ੍ਹਾਂ ਹੀ ਆਪਣੇ ਡਾਕਟਰ ਰੈਤ ਹੋਣਾ ਨੇ ਲੀਡਸ ਤੋਂ, ਇਸੇ ਤਰ੍ਹਾਂ ਹੀ ਡਾਕਟਰ ਤੋਤ ਹੋਣਾ ਨੇ
ਕਿਹਾ ਸੀਗਾ ਵੀ ਸਾਨੂੰ ਡਿਸਕਸ਼ਨ ਕਰਨੀ ਚਾਹੀਦੀ ਹੈਗੀ ਆ। ਮੈਂ ਸੋਚਦਾ ਸੀਗਾ ਵੀ ਸਾਰੇ ਮੈਨੂੰ ਸੁਝਾਅ ਦੇਣਗੇ। ਹਫਤਾ ਹੋ ਗਿਆ ਮੈਨੂੰ ਕਿਸੇ ਦੇ ਸੁਝਾਅ ਨਹੀਂ ਆਏ, ਸਿਰਫ 2 ਬੰਦਿਆਂ ਨੇ ਸਿਰਫ ਸੁਝਾਅ ਲਿਖ ਕੇ ਦਿੱਤੇ ਕਿ ਮੈਂ ਤੁਹਾਨੂੰ ਦੱਸ ਦਾਂਗਾ ਕਿਹਨਾਂ ਕਿਹਨਾਂ ਹੈਗੇ ਆ। ਬਟ ਜਸਟ ਬਿਫੋਰ ਆਈ go further forward, let me just set the scene. Imagine ਕਰੀਏ ਵੀ ਜਾਣੀ ਕਿ ਜਿਹੜੇ ਸਾਡੇ 2 ਮੁੱਖ ਚੀਜ਼ਾਂ ਹੈਗੀਆਂ ਵੀ ਕਲਚਰਲ ਅਵੇਅਰਨੈਸ ਜਾਂ ਫੇਥ ਅਵੇਅਰਨੈਸ, ਜੇ ਅਸੀਂ ਕਹਿ ਲਈਏ ਵੀ ਉਹ ਇੱਕ ਪਾਸੇ ਹੈਗਾ, ਇੱਥੇ ਪਾਸੇ ਜਿਹੜੇ ਕਲਚਰਲੀ ਤੇ ਫੇਥ ਨਾਲ ਅਵੇਅਰ ਹੈਗੇ ਆ, ਪੱਕੇ ਹੈਗੇ ਆ, ਉਹ ਇਸ ਪਾਸੇ ਹੈਗੇ ਆ। ਦੂਸਰੇ ਪਾਸੇ ਜਿਹੜੇ ਦੂਰ ਹੋ ਗਿਆ ਹੈਗੇ ਆ ਉਹ ਇੱਥੇ ਹੈਗੇ ਆ। ਤਾਂ ਪਹਿਲਾਂ ਤਾਂ ਜਾਣ ਕੇ ਉਧਰ ਨੂੰ ਭਾਰੀ ਕੀਤਾ ਹੈਗਾ ਵੀ ਸਾਡਾ ਜਾਣੀ ਕਿ ਸਾਨੂੰ ਮਹਿਸੂਸ ਹੋ ਰਿਹਾ ਹੈਗਾ ਇਸ ਤਰ੍ਹਾਂ ਵੀ ਜਾਣੀ ਕਿ ਪੱਲਾ ਜਿਹੜਾ ਹੈਗਾ ਨਾ ਜਿਹੜੇ ਦੂਰ ਹੋ ਗਏ ਇਹ ਭਾਰਾ ਜਾਣ ਕੇ ਜ਼ਿਆਦਾ ਹੈ, ਇੱਥੇ ਬਹੁਤ ਗਿਣਤੀ ਇੱਧਰ ਨੂੰ ਜਾ ਰਹੀ ਹੈਗੀ ਆ। I don't know, I may be wrong, okay, maybe it's just straightforward, ਜਾਣੀ ਕਿ ਅੱਧੇ ਉਧਰ ਨੂੰ ਹੋ ਗਿਆ, ਅੱਧੇ ਉਧਰ ਨੂੰ ਹੋ ਗਿਆ, ਜਾਂ maybe certain ਪੱਲਾ ਭਾਰੀ ਹੈਗਾ, we don't know। ਇੱਕ ਤਾਂ ਇਹ ਗੱਲ ਕੀ ਹੈ। ਸੋ ਬਟ ਦੇਖਣਾ ਸਾਨੂੰ ਇਸੇ ਤਰ੍ਹਾਂ ਚਾਹੀਦਾ ਹੈਗਾ ਜਾਣੀ ਕਿ ਜਿੰਨਾ ਤੱਕ ਅਸੀਂ ਇਸਟੈਬਲਿਸ਼ ਨਾ ਕਰ ਸਕਾਂਗੇ ਵੀ ਅਸੀਂ ਕਿੱਥੇ ਹੈਗੇ, ਤੁਸੀਂ ਸਾਡੇ ਕਿੰਨੇ ਕੁ what percentage roughly speaking ਅਸੀਂ ਜਾਣੀ ਕਿ ਵੀ ਇੱਥੇ ਖੜੇ ਹੈਗੇ ਆ, ਕੁਛ ਇੱਥੇ ਬੈਠੇ ਹੈਗੇ ਆ, ਕੁਛ ਇੱਧਰ ਚਲੇ ਗਏ ਆ, ਤਾਂ we won't know ਵੀ ਕਿੱਦਾਂ ਦੀ ਜਾਣੀ ਕਿ ਜਿਸ ਤਰ੍ਹਾਂ ਵੀ ਇਹ ਜਿਹੜੀ ਇਨਫੈਕਸ਼ਨ ਹੈਗੀ ਆ ਇਹ ਜੀ ਥੋੜੇ ਬੰਦੇ ਨੂੰ ਹੋ ਗਈ ਆ ਕਿ ਬਹੁਤੀ ਗਿਣਤੀ ਦੇ ਲੋਕਾਂ ਨੂੰ ਹੋ ਗਈ, ਜਿਸ ਤਰ੍ਹਾਂ ਹੁਣ ਪੈਂਡੈਮਿਕ ਹੋ ਗਈ ਹੈਗੀ ਆ, ਉਹਦੇ ਮੁਤਾਬਕ ਕਿਸ ਤਰ੍ਹਾਂ ਤੁਸੀਂ ਉਹਨੂੰ ਇਲਾਜ ਕਰਨਾ ਹੈਗਾ, ਇਟ ਡਿਪੈਂਡਸ। ਸੋ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਜਾਣੀ ਕਿ ਇਹਨੂੰ ਨਾ ਜਾਣੀ ਕਿ ਰੀਅਲੀ ਮੈਥੋਡਿਕਲੀ ਸੋਚਣ ਲਈ ਇਸ ਟੌਪਿਕ ਬਾਰੇ ਸਾਨੂੰ ਦੇਖਣ ਦੀ ਲੋੜ ਹੈਗੀ ਆ ਵੀ ਪ੍ਰੈਵਲੈਂਸ ਕੀ ਹੈਗੀ ਆ, ਕਾਜ਼ਸ ਕੀ ਹੈਗੇ ਆ। ਇਸ ਤਰ੍ਹਾਂ ਜੇ ਸਾਨੂੰ ਪਤਾ ਲੱਗ ਜਾਏ ਜਾਣੀ ਕਿ ਵੀ ਠੀਕ ਆ ਕਾਜ਼ ਤੇ ਪ੍ਰੀਵੈਂਟ ਕਿੱਦਾਂ ਕਰਨਾ ਹੈਗਾ, ਫਿਰ ਇਲਾਜ ਕਿਸ ਤਰ੍ਹਾਂ ਕਰਨਾ ਹੈਗਾ ਇਹਨਾਂ ਦਾ। ਸੋ ਪਹਿਲਾਂ ਤਾਂ ਇਹ ਕੀ ਪ੍ਰੈਵਲੈਂਸ ਜਾਣੀ ਕਿ ਵੀ ਕਿੰਨੇ ਕੁ ਬੰਦੇ ਸਾਡੇ ਦੂਰ ਹੋ ਚੁੱਕੇ ਹੈਗੇ ਜਾਂ ਅਸੀਂ ਲੋਸਟ ਕਰ ਚੁੱਕੇ ਹੈਗੇ ਆਪਣੇ ਨਾਲ। ਜਿੰਨਾ ਤੱਕ ਅਸੀਂ ਸਰਵੇ ਨਾ ਕੋ ਕਰਾਂਗੇ ਸਾਨੂੰ ਕੀ ਪਤਾ ਲੱਗੇਗਾ, ਅੰਦਾਜ਼ਾ ਹੀ ਲੈ ਜਾਂਦੇ ਅਸੀਂ ਸਾਰੇ ਵੀ ਜੀ ਸਾਡੇ ਬੱਚੇ ਬੜੇ ਦੂਰ ਹੋ ਜਾ ਰਹੇ ਹੈਗੇ, ਅੰਦਾਜ਼ਾ ਹੈ ਨਾ ਸਾਡਾ, ਕੋਈ ਪਤਾ ਨਹੀਂ ਹੈਗਾ, ਕਿਸੇ ਨੇ ਕੋਈ ਜਾਣੀ ਕਿ ਕਿਸੇ ਨੇ ਕੋਈ ਸਰਵੇ ਕਰਕੇ ਨਹੀਂ ਦੇਖਿਆ ਹੈਗਾ, ਐਸਟੈਬਲਿਸ਼ ਨਹੀਂ ਕੀਤਾ, ਔਰ ਨਾ ਹੀ ਸੀ ਹਾਲ ਤੱਕ ਇਹ ਐਸਟੈਬਲਿਸ਼ ਕਰ ਚੁੱਕੇ ਗਿਆ ਕਿ ਕਿੰਨੇ ਕੀ ਗਿਣਤੀ 'ਚ ਵਾਟ ਇਜ਼ ਦ ਸਾਈਜ਼ ਆਫ ਦ ਪ੍ਰੋਬਲਮ। ਤੇ ਸੋ ਇਸ ਕਰਕੇ ਸਾਨੂੰ ਉਸ ਪਾਸੇ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਐਟਲੀਸਟ ਅਸੀਂ ਵੀ ਉਸ ਚੀਜ਼ ਨੂੰ ਰੋਕਣ ਲਈ, ਪ੍ਰੀਵੈਂਟ ਕਰਨ ਲਈ, ਕਿਉਰ ਕਰਨ ਲਈ ਵੀ ਕਿਹੜੇ ਕਿਹੜੇ ਤਰੀਕੇ ਵਰਤਣੇ ਹੈਗੇ ਆ, ਤਾਂ ਹੀ ਅਸੀਂ ਜਾਣੀ ਕਿ ਡਿਸਾਈਡ ਕਰ ਸਕਾਂਗੇ। ਫਿਰ ਉਸ ਤੋਂ ਬਾਅਦ ਜਾਣੀ ਕਿ ਕਾਰਨ ਕੀ ਹੈਗੇ ਆ, ਕੀ ਕਾਰਨ ਹੈਗੇ ਜਿਹੜੇ ਲੋਕੀ ਇਸ ਪਾਸੇ ਕਮਿਟਡ ਹੈਗੇ ਆ ਉਹ ਕਮਿਟਡ ਹੈਗੇ ਆ। ਇਸੇ ਤਰ੍ਹਾਂ ਹੀ ਕੀ ਕਾਰਨ ਹੈਗੇ ਆ ਜਿਹੜੇ ਕਰਕੇ ਲੋਕੀ ਜਿਹੜੇ ਦੂਰ ਹੋ ਜਾ ਰਹੇ ਹੈਗੇ ਆ ਉਹ ਦੂਰ ਹੋ ਜਾ ਰਹੇ ਹੈਗੇ ਆ। ਬਹੁਤੀਆਂ ਗੱਲਾਂ ਕਈ ਵਾਰ ਅਸੀਂ ਦੇਖਦੇ ਹਾਂ ਕਿ ਆਪਣੇ ਤੁਹਾਡੇ ਘਰਾਂ ਦੀ ਸਿਚੁਏਸ਼ਨ ਕੀ ਹੈਗੀ ਆ, ਮਾਂ ਪਿਓ ਕਿਸ ਤਰ੍ਹਾਂ ਜਾਣੀ ਕਿ ਬੱਚਿਆਂ ਨੂੰ ਪ੍ਰਿਪੇਅਰ ਕਰਦੇ ਹੈਗੇ ਆ, ਉੱਥੇ ਹੈਗਾ। ਕਈ ਤਰ੍ਹਾਂ ਅਸੀਂ ਮਹਿਸੂਸ ਕਰਦੇ ਹੈਗੇ ਆ ਵੀ ਇਹਨਾਂ ਚੀਜ਼ਾਂ ਲਈ ਸਕੂਲ ਵੱਲੋਂ ਗਾਈਡੈਂਸ ਕਿੰਨੀ ਮਿਲਦੀ ਹੈ। ਜਿਸ ਤਰ੍ਹਾਂ ਸਕੂਲਾਂ ਵਿੱਚ ਆਮ ਤੌਰ ਤੇ ਆਰੀ ਦਾ ਇੱਕ ਪੀਰੀਅਡ ਹਫ਼ਤੇ 'ਚ 1-2 ਵਾਰੀ ਹੁੰਦਾ ਹੈਗਾ ਜਾਂ ਉੱਥੋਂ ਮਿਲਦੀ ਹੈਗੀ ਆ। ਤੇ ਇਸੇ ਤਰ੍ਹਾਂ ਹੀ ਅਸੀਂ ਆਪਣੇ ਕਹਿ ਲਓ ਡੇ ਟੂ ਡੇ ਸਾਡੀ ਲਾਈਫ ਦੇ ਵਿੱਚ ਜਦੋਂ ਅਸੀਂ ਵਾਈਡਰ ਸੁਸਾਇਟੀ ਵਿੱਚ ਇੰਟਰੈਕਟ ਕਰਦੇ ਹੈਗੇ ਆ, ਦੈਨ ਵੀ ਲਰਨ ਸਮਥਿੰਗ ਫਰਮ ਈਚ ਅਦਰ। ਸਾਡੀਆਂ ਜਿੰਨੇ ਵੀ ਇੰਟਰੈਕਸ਼ਨਸ ਹੈਗੀਆਂ ਉੱਥੋਂ ਅਸੀਂ ਪਿਕਅਪ ਕਰਦੇ ਹੈਗੇ ਆ। ਫਿਰ ਸਾਡੇ ਇੰਸਟੀਟਿਊਸ਼ਨ ਜਿਹੜੇ ਹੈਗੇ ਗੁਰਦੁਆਰੇ ਹੈਗੇ ਆ, ਅਸੀਂ ਉੱਥੋਂ ਵੀ ਕੁਝ ਨਾ ਕੁਝ ਪਿਕਅਪ ਕਰਦੇ ਹੈਗੇ ਆ। ਜਾਂ ਗੁਰਦੁਆਰੇ ਤੋਂ ਇਲਾਵਾ ਸਾਡੀਆਂ ਹੋਰ ਜੇ ਕੋਈ ਸੁਸਾਇਟੀਜ਼ ਹੈ, ਜਿਸ ਤਰ੍ਹਾਂ ਅਸੀਂ ਹੁਣ ਇੱਕ ਸੁਸਾਇਟੀ ਬਣਾ ਕੇ ਰੱਖੀ ਹੈਗੀ ਆ ਇੱਥੇ, ਜਾਣੀ ਕਿ ਕੁਛ ਇਸ ਤਰ੍ਹਾਂ ਦੀਆਂ ਸੁਸਾਇਟੀ ਜਾਣੀ ਕਿ ਕੋਈ ਹੋਰ ਜਾਣੀ ਕਿ ਇਸ ਚੀਜ਼ ਬਾਰੇ ਕੰਟਰੀਬਿਊਟ ਕਰਨ ਵੀ ਲੈਟਸ try and solve the problem। ਸੋ ਇਹ ਦੋਨੇ ਪਾਸੇ ਅਪਲਾਈ ਕਰਦੀਆਂ ਹੈਗੀਆਂ, ਜਾਣੀ ਕਿ ਕਿੱਥੇ ਕਿੱਥੇ ਸਾਨੂੰ ਜਾ ਕੇ ਨਿਗਾਹ ਮਾਰਨ ਦੀ ਲੋੜ ਹੈਗੀ ਹੈ ਤਾਂ ਕਿ ਸਾਨੂੰ ਪਤਾ ਲੱਗੇ ਵੀ ਇਸ ਗਰੁੱਪ 'ਚ ਜਿਹੜੇ ਕੋਜ਼ ਕੀ ਹੈਗੇ ਆ, ਇਸ ਗਰੁੱਪ ਵਾਲਿਆਂ ਦੇ ਕੀ ਕੋਜ਼ ਹੈਗੇ ਆ ਐਂਡ ਸੋ ਔਨ। ਫਿਰ ਉਸ ਤੋਂ ਬਾਅਦ ਆਉਂਦਾ ਕਿ ਅਖੀਰ 'ਚ ਜਾਣੀ ਕਿ ਅਸੀਂ ਕਿਸ ਤਰ੍ਹਾਂ ਜੇ ਜਾਣੀ ਕਿ ਅਸੀਂ ਸੈਂਟਰ ਤੋਂ ਇਸ ਪਾਸੇ ਨੂੰ ਜਾ ਹੀ ਰਹੇ ਹੈਗੇ ਆ ਤਾਂ ਕਿੱਦਾਂ ਪ੍ਰੀਵੈਂਟ ਕਰੀਏ ਜਾਂ ਇਲਾਜ ਕਿਸ ਤਰ੍ਹਾਂ ਕਰੀਏ। ਮੁੱਖ ਦੀ ਗੱਲ ਵਿੱਚ ਹੈਗੀ ਆ ਵੀ ਅਸੀਂ ਅਗਾਂਹ ਕਿਸ ਤਰ੍ਹਾਂ ਵਧੀਏ, ਫਿਰ ਵਾਟ ਇਜ਼ ਦ ਵੇ ਫੋਰਵਰਡ। ਸਾਨੂੰ ਜਾਣੀ ਕਿ ਅਸੀਂ ਗੱਲਾਂ ਬਾਤਾਂ ਕਰੀ ਜਾਂਦੇ ਹੈਗੇ ਆ, ਪਰ ਹਾਲ ਤੱਕ ਅਸੀਂ we haven't really put forward a solid plan in action ਤੇ how to counteract this particular problem। ਤੇ ਆਪਣੇ ਡਾਕਟਰ ਸਾਨੀ ਉਹਨਾਂ ਨੇ ਵੀ ਕਿਹਾ ਸੀਗਾ ਵੀ ਸ਼ਾਇਦ I think if I'm not mistaken ਜਾਣੀ ਕਿ she will try and bring 1 or 2 youngsters, but I'm pleased ਆਪਣੇ ਡਾਕਟਰ ਰੈਤ ਹੋਣਾ ਨੇ ਆਪਣਾ son ਮੇਰੇ ਖਿਆਲ ਜਸ he's come, he's joined, so welcome। ਕਿਉਂਕਿ ਜਾਣੀ ਕਿ ਪਹਿਲਾ ਯੰਗਸਟਰ ਹੈਗਾ ਜਾਣੀ ਕਿ he's at least dared to come amongst the elderly, amongst the Faridalis. But anyway, welcome ji Jas. So we look forward to your contribution. Thank you. Sat Sri Akal.
जी अपने इसी तरह जे कोई होर मेरी निगाह च नहीं आया कोई यंगस्टर तां प्लीज पॉइंट आउट ताकि मैं एटलीस्ट आई कैन इनफॉर्मली वेलकम ਇੱਕ ਕੁੜੀ ਨੇ ਆਣਾ ਸੀਗਾ ਪਰ ਉਹਦੇ ਫਾਦਰ ਨੂੰ ਕੈਂਸਰ ਹੈ ਤੇ ਉਹ ਸੀਰੀਅਸ ਹੋ ਗਏ ਤੇ ਉਹਨਾਂ ਨੂੰ ਹਸਪਤਾਲ ਜਾਣਾ ਪਿਆ she was ਅੱਛਾ ਜੀ। prepared to come and talk she's 22 and has got very what you can say bright ideas So anyway, जिस तरह मैं सोचा ਸੀ ਨਾ ਕਿ ਵੀ ਆ ਤਾਂ ਮੇਰੀ ਮਰਜ਼ੀ ਬਰੀਫ ਜਿਹੀ ਇੰਟਰੋਡਕਸ਼ਨ ਹੈਗੀ the whole idea was ਵੀ rather than everybody saying you know his or her bit as it were as contribution we need to be really methodical ਤਾਂ ਕਿ so that at least ਸਾਡੀ discussion ਹੈਗੀ ਆ it should be directional ਕਿਸੇ ਪਾਸੇ ਨੂੰ ਜਾਈਏ ਆਪਾਂ ਕਿ what is the way forward ਅਸੀਂ ਜੇ ਕੋਈ ਇਸ਼ੂ ਲੱਭ ਲਿਆਗਾ ਉਹਦਾ ਜਾਨੀ ਕਿ ਸੋਲੂਸ਼ਨ ਲੱਭਣ ਦੀ ਕੋਸ਼ਿਸ਼ ਕਰੀਏ ਉਧਰ ਨੂੰ ਜਾਈਏ ਆਪਾਂ ਤੇ ਦੋ ਬੰਦੇ ਨੇ ਸਿਰਫ ਲਿਖ ਕੇ ਭੇਜਿਆ ਸੀਗਾ ਇੱਕ ਤਾਂ ਸੀਗੇ ਆਪਣੇ ਨਰਿੰਦਰ ਭਾਜੀ ਇਹਨਾਂ ਨੇ that was the sum total of his ਕਲੋ ਈਮੇਲ ਵਿੱਚ ਮੈਂ ਕੱਲਾ ਆਈਟਮ ਤੇ ਬਹੁਤਾ ਡੀਟੇਲ ਨਹੀਂ ਲਿਖੀ ਪਰ these were the headings ਤੇ you can read for yourself ਇਹਨਾਂ ਕੀ ਲਿਖਿਆ ਕਿ ਮੈਂ ਉਹਦਾ ਪੜ੍ਹ ਦਿੰਨਾਗਾ ਉਹ ਕਹਿੰਦੇ ਕਿ 40 to 50 years ago a child wishing to marry outside a culture was severely reprimanded to the extent of being cut off and thrown out of the extended family. Anyone offering any sympathy or help to such an adolescent was looked down upon by the family and friends. Here on the second this need for perhaps strict discipline. We need to use, you know, the carrot and that's like ਕਿ ਦੋਨੇ ਪਾਸੇ ਸਾਨੂੰ ਕਿ ਕਰਨਾ ਚਾਹੀਦਾ ਹੈਗਾ ਮਾੜਾ ਮੋਟਾ ਥ੍ਰੈਟ ਵੀ ਦੇਣਾ ਚਾਹੀਦਾ ਹੈਗਾ ਇਸੇ ਤਰ੍ਹਾਂ ਇਨਸੈਂਟਿਵ ਵੀ ਦੇਣੇ ਚਾਹੀਦੇ ਹੈਗੇ ਆ ਤੇ ਇਸੇ ਤਰ੍ਹਾਂ ਹੀ ਕਿ shame and blame and so on also sort of to us lead by example and then something about character sustainability again I suppose that may be the role model example briefly ਕਿ ਆਪਣਾ ਜਦੋਂ ਇੰਟਰੈਕਟ ਕਰਨੇ ਤੁਹਾਡੇ ਨਾਲ ਤਾਂ he may be able to expand ਤੇ ਦੂਸਰਾ ਆਪਣੇ ਨਰਿੰਦਰ ਭੈਣ ਜੀ ਉਹਨਾਂ ਨੇ ਵੀ ਕਿਹਾ ਸੀਗਾ ਵੀ she is quite happy to contribute but this is what basically speaking she was saying so I just leave it there for you to read and then I think we'll open to discussion but I think priority is not ਪਹਿਲਾਂ ਜਿਹੜੇ ਸਾਡੇ ਯੰਗਸਟਰ ਹੈਗੇ ਆ ਆਪਣੇ ਜਸ ਉਹਨਾਂ ਨੇ ਕਹਾਂਗੇ ਤਾਂ ਫਿਰ then having listened to him then I think we can start okay I think that's enough okay Jess so I think you may have gathered your mom may have exactly put you in the picture but we feel or at least the elderly generation feel that the youngsters or the youth somehow they have distanced themselves from the elders. We don't see their presence in the gurdwaras. We don't see their presence in any function that the elderly folk organize and so on. So clearly there's some concern. So what's your view? What do you think is the reality from the youth's point of view? So it's quite interesting. I sit between the youth and your generation. I'm 46 years old. I was born and brought up in Leeds within the community. I left the UK in 1999. I live independently here in Ireland. I did some research today. I had some time and I've looked into your questions in some detail. I think there's two words that sum it up with younger people. And really that is called youth engagement. Now, the reality is very few of you will engage with that generation. And it's very difficult for a number of reasons. The first is that I think they're the best educated, best traveled, best read generation. And the access to information that they have at the end of their fingers on their phone is more powerful than any tool we were ever brought up with or we were ever educated with. These kids can see straight through. They can see straight through things that aren't true. They can see fact from fiction very, very easily. If you are telling one story and acting out another scene, they see straight through this. And the one thing, they're a very difficult generation to sell products to because they're looking for accountability. So are things ethical? Are they sustainable? Are they transparent? And a lot of that feeds into the kind of the questions of culture versus faith that were brought up in the email that my mum sent me. So, you know, when you look at Punjabi culture, the poetry, the bhangra, the food, the people, you know, it's brilliant. We have an amazingly rich culture and heritage, and people want our heritage, you know.
You go to India. I was in hospital recently and I'm getting looked after. I was in hospital with COVID and my nurse was from Kerala. And the minute the nurses heard that I was a Punjabi, the first thing they said is, you're very quiet for a Punjabi. Normally you should be drinking beer and eating a chicken. And, you know, we have a loud personality and we're respected. You know, you tell anyone about Sikhs and you talk to older Europeans, the first thing they will talk about is Sikh bravery within the wars. You know, there's an unbelievable reputation of how the Sikhs are seen by other people. Seva, community service, charitable contributions, all of these things are an amazing credit to our society, to people that have come from Punjab growing up in the 30s and 40s with no electricity, to come here to a new country, to deal with everything they've dealt with and to try and bring up their families. The problem is, though, is how this is now being translated to people. So you tell our young generation, you need to lead a good Sikh life. You need to pray, you need to be charitable. You also need to lead by example. So if dad is lying on the sofa, having a few pegs of whiskey every night, and you're telling Puttar, sharab is bad, what's he going to do? Okay, so this is the first problem. It starts at home. So if you're contradicting what you're saying, they immediately will not have any respect. You know, if I'm H&M and I'm saying that all my garments are produced by hardworking people in a safe environment, and then it turns out they're made by children in Bangladesh, they don't buy those clothes anymore. So the same thing is, engaging children is quite difficult that way. The very basic one is, I was in Leeds 2 years ago, prior to COVID, and I asked my mother, you know, how's everyone at the Sikh temple? There are people that we would know from the community. And I went to the Sikh temple, and I'll be honest with you, it's quite sad. There's very few people there. The Sangat has reduced dramatically. But then, if you listen to the words of the Guru Granth, we're all equal, we're all humanity, there is no caste. But Ramgarhia Gurdwara, Jat Gurdwara, Chamara Gurdwara, I mean, take your pick. You know, you immediately contradict what is supposed to be the foundation of the religion. Again, if you're trying to engage with young people, it's some of the early questions that they ask. There's two other things that I'd like to touch on before, if anyone then would like to kind of put in there, but there's a huge thing about gender equality. Girls globally are outperforming boys at an alarming rate. And this Punjabi culture of big, strong man, big muscles, farming people, we can pick up heavy boxes and we can use spanners, it's irrelevant. Work is going to be killed through automation. People need to use their brains now. They need to use their minds. The girls are getting educated. They're getting educated faster, quicker, and better. They're getting pushed into education because secretly the family knows it's their way out of a bad marriage, but they're running out of husbands to marry because we're not educating the boys properly. You know, if a boy makes a mistake, mundaya, tika, he'll learn. If a girl makes a mistake, she's never allowed to forget it. You know, I have two daughters now, one who's going to be 18 this year. And when I went to India, the first thing two family members said, you must be very disappointed that you have a daughter. In fact, I'm blessed that I have two daughters, because daughters make the family. A decision that a wife or a mother makes in the house affects the whole family. The dad can stand there shouting, which a lot of Punjabi fathers do. It's no good. You know, you have to listen to the women and you have to engage with them even more. The culture that we have, the portrayal of Punjabi culture, you know, you look at Indian films. I was on a website this morning about a feminist website in New Delhi. I just want to read you this, that it said about Punjabi representation of men in Punjabi films is female oppression and abuse, domestic violence, alcohol abuse are rife in Punjabi households. Okay, you tell girls they're equal, but yet if he doesn't respect her husband, you know, you have a mother-in-law that says, hit her, beat her. Even now this still happens, and you all know people that it's happened to. And, you know, we're very good at community at turning the blind eye. It's nothing to do with us. But actually, we all know someone this has impacted. The young people call it toxic masculinity.
strong men moving heavy objects, driving a tractor, dancing to Bhangra. I've said before that automation is going to take most of their jobs. They'll lose their respect, their self-respect when their jobs go too, unless they retrain. We need to equip our boys to work harder. It's heads, not hands. And one of the things that this website said was that in all Punjabi films, you have a Punjabi hero who takes it upon himself to preserve the Punjabi ethos, which is ingrained in the patriarchal manifestations of the honor of women. Women in Punjabi films appear as mothers, sisters, and wives. But we're not portraying them as leaders and equals. Again, the young generation, they see straight through this. So if this doesn't change at a community level, they will turn their back on the community. And finally, and I find this really interesting because, I've got educated daughters, and they will go to college and they will work very hard, and I hope they're successful. And we always teach them that whoever they marry in life, the first thing is they have to respect you. This is really important. And for people to respect them, they have to respect themselves, both the boys and the girls. And there's a confidence that comes from home life. If you have good, strong parents, which I was lucky, my mum's highly educated. My dad worked all his life. We never saw bad role models in our house. They gave extensively to charity. That's something that we are lucky that we're able to do. I run a business here in Ireland. We give a large amount of our profits away every year to charity. But it's also the engagement when people come from outside the community. My wife is Irish, but we were in Bangla Sahib 2 years ago, and as an Irish woman who was white, and our 2 half Indian, half Irish daughters, they went to Bangla Sahib to make roti. In fact, they were so welcomed making roti there that one of the guys in the Gurdwara said, it's so good to see people that come for more than 5 minutes. He says the Sikhs come from America, they stand there, they do 1 chapati, 1 roti, they take the photograph and put it up on Instagram. That's it. They stayed there for several hours. In fact, they enjoyed it so much, they went back for 3 or 4 days in a row while they're in Bangla Sahib. These kids were 14 and 15 at the time. And what that leads to is having someone that's not part of the community who wants to learn more about it. She hasn't been made to be particularly welcome. At my father's Barina 9 years ago, she stood in a Gurdwara's kitchen, tried to make conversation with people, and was ignored for 3 hours. So there's a lot of inward looking that the community has to do. There's a lot to work with the children. And I think everyone must have an opinion on what's been said. But the key thing is here that you can debunk a mistruth in a matter of seconds. And these kids now, they're bright, they're educated. And let me ask you one thing. Can I just have a show of hands? How many of you were born in Punjab in India? Okay. And how many of you were born in the 1940s? Okay. How many of you grew up without electricity? Yeah. So you grew up without electricity. You're living with electricity now. You arrived into the UK without central heating. You all sit in comfort and warmth now. You've all evolved. You've all changed. You've all improved your lives in some way along the way. But how you're engaging with your youth hasn't changed. The days of just saying, Dad said it, you have to do this, you must do this. And the child goes, Hanji, mummy, Hanji, daddy. That's gone. It really has. Kids have to grow. That, you look at any animal in the wild, it has to have a certain period outside the den for it to become independent, to grow, to be strong, to learn. And hopefully, if they have a strong family upbringing and strong values, they'll come back to that den better, stronger, and more equipped to help the community. Thank you. Can I just add to just which he has missed? When his wife and 2 daughters went to Bangla Sahib, they just wanted to, ਜਿਹਨੂੰ ਕਹਿੰਦੇ ਨਾ ਲੱਤ ਖਿੱਚਣੀ,
they said, you know what you are doing? And my daughter-in-law said, yes, we are preparing langar. And he said, do you know what it means by langar? And she just told them so in so much detail that I was really surprised. So our Guru Granth Sahib embrace diversity, and we are not even trying to talk to other people of different castes and different culture or different religions. That's quite embarrassing. If you look at Thank you. I think just before somebody else says, can I just say, just really summed it up eloquently. And but having said that, something which I do want to say, I think the reality is, again, this is not my assessment. I'll just summarize a sociologist. Apparently he was a well-known authority on this subject, but I had no idea because this is not my field. I was just invited to this lecture, and the summary was that the minorities, if they do not maintain their identity, if they are not conversant with their key features of their identity and impress upon the majority, and the end result would be the minorities would disappear. And he gave many examples. So I think the way we think our youth are going away from the culture and the faith, perhaps the visible symbols of the faith, and similarly the visible aspects of the culture, I think the elderly are in a way fearful that we are losing them, perhaps for good. So if gradually there is kind of a gradual loss of our so-called minority community, we are small in numbers as compared to many other communities. And then I can see that, you pointed out to the reducing Sangat in Gurdwaras. Soon, like the churches, Gurdwaras would be sold, or at least they'll be coming up for sale, that, no longer required sort of thing. And I think that is a reality. We need to sort of accept that and therefore think methodically as to how do we counteract this gradual loss, if there is. Okay, thank you, Jess. Hanji, now rather than just koi kise paase di gal kare, try and sort of string it through so that at least we seem to be giving it some sort of a direction as well. Okay, ji. Sorry, I interrupted somebody. Mrs. Bansaman, Sharon. Waheguru Ji Ka Khalsa, Waheguru Ji Ki Fateh. I think Jazz has summed it up very well. Maybe apne bachchiyan nu puchhi si, and I think he covered most of the issues that they raised, so I'm not going to repeat those. And I think JC chonne ke alright, ਸਾਡੇ ਟਾਈਮ ਸੀਗੇ ਜਦੋਂ ਅਸੀਂ ਗੁਰਦੁਆਰੇ ਜਾਣਾ, ਅਸੀਂ ਬੱਚੇ ਛੋਟੇ ਸੀ, ਵਿਆਹ ਤੋਂ ਪਹਿਲਾਂ ਆਪਣੇ ਬੱਚੇ ਵੀ ਨਾਲ ਲੈ ਜਾਣੇ, and they were there. And ਨਿਆਣੇ in their own way, times culture, it doesn't stay static, it changes with time, and we need to change in time, and we need to understand ਨਿਆਣੇ have to change in time, and ਉਹਨਾਂ ਨਾਲ ਸਾਨੂੰ ਵੀ change ਉਸ ਹਿਸਾਬ ਨਾਲ ਹੋਣਾ ਪੈਂਦਾ. Some of us accept it, some of us don't. And where religion comes ਸਾਡੇ ਨਿਆਣਿਆਂ ਲਈ, ਕਿਉਂਕਿ ਗੁਰਦੁਆਰੇ, we're not looking at ਨਿਆਣਿਆਂ ਦੀ religiously and culturally need ਕੀ ਆ. Gurdwaras are not fulfilling those needs for them. So ਨਿਆਣੇ at the moment, my understanding is, ਜਿੰਨਾ ਮੈਂ ਨਿਆਣਾ ਨਾਲ ਗੱਲ ਕਰਦੀ ਹਾਂ, they are ਆਪਣੀ ਉਨੀ ਕੁ research ਕਰ ਲੈਂਦੇ ਆ ਜਿੰਨੀ ਉਹਨਾਂ ਨੂੰ ਲੋੜ ਆ, ਉਹਨਾਂ ਨੂੰ need ਆ. Like we all, as we grow up, we do start, most of us I think we do, we question ourselves, who we are, what we are, where do we belong, our identity. These questions naturally come to us. Do ਨਿਆਣਿਆਂ ਲਈ ਉਹ ਜਿਹੜੀ needs ਆ, I think, ਕਿਉਂਕਿ there is so much on media, ਉਹ ਆਪਣੀ need ਆਪੇ fulfill ਕਰਦੇ ਆ. So but ਜੋ knowledge ਉਹ gain ਕਰਦੇ ਆ, I don't know, ਪਰ ਮੈਂ ਮੇਰੇ ਵਿਚਾਰ ਆ, compared to doing it in isolation is limited. ਜੇ ਅਸੀਂ ਚਾਹੁੰਦੇ ਆ ਸਾਡੇ ਨਿਆਣੇ ਅੰਡਰਸਟੈਂਡ ਕਰਨ ਜਾਂ ਜ਼ਿਆਦਾ ਲਰਨ ਕਰਨ ਜਾਂ ਇੱਕ ਦੂਜੇ ਕੋ ਪੁੱਛਣ ਅੰਡਰਸਟੈਂਡ ਕਰਨ, ਜੋ we are subjective, ਅਸੀਂ ਕਹਿ ਰਹੇ ਹਾਂ ਕਿ ਨਿਆਣੇ have lost a lot,
But oh, ਜਿੰਨਾ ਉਹਨਾਂ ਨੇ ਪਤਾ ਕੀਤਾ, they may think they know a lot about it. So there is, it's a very subjective. But मैं ये सोचती, मैं the last week we can this, we need one thing, we need to be good role models. ਅਸੀਂ we are hypocrites. And that's what ਨਿਆਣੇ are saying, ਕਿਉਂਕਿ ਅਸੀਂ ਕਰਦੇ ਕੋਸ਼ਿਸ਼ਾਂ, ਕਹਿੰਦੇ ਉਹਨਾਂ ਨੂੰ ਕੋਸ਼ਿਸ਼ਾਂ, ਆਪ ਕੁਛ ਕਰਦੇ ਹਾਂ. So we need to be good role models at the gurdwaras and at home. It starts at home. ਘਰ ਵੀ ਅਸੀਂ good role models ਬਣੀਏ, ਜੋ ਅਸੀਂ ਇੱਥੇ ਸਿੱਖਦੇ ਹਾਂ, ਅੰਡਰਸਟੈਂਡ ਕਰਦੇ ਬਾਣੀ ਨੂੰ, ਉਸ ਹਿਸਾਬ ਨਾਲ ਲਾਈਫ ਜੀਏ ਤੇ ਨਿਆਣੇ ਨੂੰ ਉਸ ਹਿਸਾਬ ਨਾਲ ਦੱਸੀਏ. ਤੇ ਫਿਰ ਜੇ ਅਸੀਂ ਗੁਰਦੁਆਰੇ ਚਾਹੁੰਦੇ ਹਾਂ ਉਹਨਾਂ ਨੂੰ, ਜਿੱਦਾਂ ਹੁਣ ਅਸੀਂ ਜਾਂਦੇ ਹਾਂ, ਆਪਾਂ ਉੱਥੇ ਬਹਿ ਕੇ ਪਾਠ ਸੁਣ ਲਿਆ, ਕੀਰਤਨ ਸੁਣ ਲਿਆ, ਜਿੰਨੀ ਮਾੜੇ ਮੋਟੇ ਸਾਨੂੰ ਸਮਝ ਲੱਗਦੀ, ਨਿਆਣਿਆਂ ਨੂੰ ਬਿਲਕੁਲ ਸਮਝ ਨਹੀਂ ਲੱਗਦੀ. ਸੋ ਉਹਨਾਂ ਲਈ ਅਸੀਂ ਉਦਾਂ ਦਾ ਜਗ੍ਹਾ ਬਣਾਈਏ ਜਿੱਥੇ ਉਹ ਆ ਕੇ, ਜੇ ਉਹਨਾਂ ਨੇ ਇੰਗਲਿਸ਼ 'ਚ ਗੱਲ ਕਰਨੀ ਹੈ, ਉਹ ਇੰਗਲਿਸ਼ 'ਚ ਅੰਡਰਸਟੈਂਡ ਕਰਨ, ਇੰਗਲਿਸ਼ 'ਚ ਡਿਸਕਸ਼ਨ ਕਰਨ, ਪਰ ਇਕੱਠੇ ਹੋਣ ਉੱਥੇ. ਸਾਨੂੰ ਇਹ ਉਹਨਾਂ ਲਈ ਪਲੇਟਫਾਰਮ ਬਣਾਉਣਾ ਚਾਹੀਦਾ ਆ. And they need to start having confidence in us, ਕਿਉਂਕਿ at the moment these children, youngsters have, and rightfully, lost respect and faith in us, what we are and who we are and what the way we portray our religion and our culture. I think so. Je asi karna hai, we need to change. We need to portray ourselves in a positive light for them and wholly bring them back. For me, what is missing is jada collectively they can understand, they can learn through discussion. Down on koi jida hum aapa class understand karde ha ithe bani ida utte ਉਹਨਾਂ ਨੂੰ ਕੋਈ ਸਮਝਾਉਣ ਵਾਲਾ ਹੋਵੇ. ਗੁਰਦੁਆਰੇ ਜਾਣਗੇ, ਉਦਾਂ ਸੀ ਕਈ ਗੁਰਦੁਆਰੇ ਨਹੀਂ ਆਉਂਦੇ, ਸੰਗਤ ਨਿਆਣੇ ਕੀ ਕਰਨਗੇ ਵਿਚਾਰੇ, ਉੱਥੇ ਪਾਠ ਹੋ ਰਿਹਾ, ਕੀਰਤਨ ਹੋ ਰਿਹਾ, ਜਿਹੜਾ ਉਹਨਾਂ ਨੂੰ ਸਮਝ ਹੀ ਨਹੀਂ ਲੱਗਦੀ. ਉਹ ਉੱਥੇ ਹੁੰਦੇ ਆਪਣੀ ਸੋਸ਼ਲ ਨੀਡ ਪੂਰੀ ਕਰਕੇ, ਚੱਲ ਮੈਂ ਜਾਣਾ, ਮੇਰੀ ਕਿਹੜੇ ਫਰੈਂਡ ਨੇ ਜਾਂ ਕਿਹੜੇ ਕਜ਼ਨ ਨੇ ਉੱਥੇ ਆਉਣਾ ਆ, ਉਹਨਾਂ 2-4 ਗੱਲਾਂ ਕਰਕੇ ਲੰਗਰ ਖਾਇਆ ਤਾਂ ਅਸੀਂ ਆ ਗਏ, ਕਿਉਂਕਿ ਪੇਰੈਂਟਸ ਐਕਸਪੈਕਟ ਯੂ ਟੂ ਹੈਵ ਲੰਗਰ ਐਂਡ ਤੁਸੀਂ ਮੱਥਾ ਟੇਕ ਕੇ ਆ ਗਏ. ਆਰ ਵੀ ਫੁਲਫਿਲਿੰਗ ਦੇਅਰ ਨੀਡਸ? ਅਸੀਂ ਉਹਨਾਂ ਦੀ ਭੁੱਖ ਪੂਰੀ ਕਰਦੇ ਹਾਂ ਰਿਲੀਜੀਅਸਲੀ, ਕਿ ਜਿਹੜਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ. ਵੀ ਆਰ ਨਾਟ ਡੂਇੰਗ ਇਟ. ਫਿਰ ਅਸੀਂ ਉਹਨਾਂ ਨੂੰ ਕਿਉਂ ਬਲੇਮ ਦਿੰਦੇ ਹਾਂ? ਜੋ ਗੁਰਦੁਆਰੇ, majority of the ਗੁਰਦੁਆਰੇ are doing, are not fulfilling those needs. So ਮੈਂ ਇਹ ਕਹਿੰਦੀ ਹਾਂ, ਅੱਜ ਬੈਠ ਕੇ ਅਸੀਂ ਇਹ ਸੋਚੀ ਕਿੱਦਾਂ ਅਸੀਂ ਉਹ ਪਲੇਟਫਾਰਮ ਨਿਆਣਿਆਂ ਲਈ ਕ੍ਰੀਏਟ ਕਰੀਏ ਗੁਰਦੁਆਰਿਆਂ 'ਚ, ਜਿਹੜਾ ਜਿਹਦੇ ਨਾਲ ਦੇ can ਉਹਨਾਂ ਦੀ ਅੰਡਰਸਟੈਂਡਿੰਗ ਦੇ ਹਿਸਾਬ ਨਾਲ, ਉਹਨਾਂ ਦੀ ਲੈਂਗੁਏਜ ਕਿਉਂ ਨਹੀਂ ਅਸੀਂ ਸਿੱਖੀ ਉਹਨਾਂ ਨੂੰ ਸਿਖਾ ਸਕਦੇ? ਅਸੀਂ ਕਿਉਂ ਕਹਿੰਦੇ ਨਹੀਂ ਤਾਂ ਪੰਜਾਬੀ ਤੋਂ ਬਗੈਰ ਹੋਰ ਕੁਛ ਨਹੀਂ, ਪੰਜਾਬੀ 'ਚ ਸਿਖਾਉਣਾ ਤੁਹਾਨੂੰ? ਮੈਨੂੰ ਯਾਦ ਹੈ ਅਸੀਂ ਨਿਆਣੇ ਸਾਡੇ ਪੋਤੀਆਂ ਲੈ ਕੇ ਗਏ ਗੁਰਦੁਆਰੇ, ਉਹ ਪੰਜਾਬੀ 'ਚ ਹੀ ਉਹਨਾਂ ਨੂੰ ਸਿਖਾਈ ਜਾਣਾ, ਉਹਨਾਂ ਵਿਚਾਰਿਆਂ ਨੂੰ ਪੰਜਾਬੀ ਉਨੀ ਸਮਝ ਨਾ ਲੱਗੇ, ਉਹਨਾਂ ਘਰ ਆ ਕੇ ਨਾ ਪਤਾ ਨਹੀਂ ਲੱਗਾ ਟੀਚਰ ਨੇ ਕੀ ਕਿਹਾ, ਕਿਉਂਕਿ they won't explain things to them in English at all. ਪੰਜਾਬੀ ਸਿੱਖਣਾ ਕੁਛ ਤਾਂ. So I think there are those sort of needs that we need to look into. ਜਿੰਨਾ ਅਸੀਂ ਨਹੀਂ ਕਰਦੇ, it won't happen. Okay, let me just ask Jess. Jess, I was asked this question. And I was, I'd just say naive, but I don't want to say stupid. Maybe I was stupid. I just couldn't answer it. Somebody said to me, why have you got bandages around your head? And I mean, this was fairly soon after I came to this country. I mean, other than saying that, look, I'm a Sikh, I had no answers. Similarly, if somebody, again, when I went to the university in my first or second week, I came across somebody who was from Kenya, a white chap from Kenya, who had many Sikh friends. And I'm ashamed to say that he knew the Mool Mantra better than I did. So he asked me, did I understand that? And I really felt really stupid. I mean, do you feel that you somehow are in a position that you are confident, having, somebody, Sharon just pointed out to the internet. Have you sort of gleaned all this necessary information from the net? If somebody was to ask you, who you are and why are you so different from the other, as it were, Sikhs, and or what are your really beliefs and practices as far as your gurus are concerned? I mean, are you confident about all those? And is all the information available in the net of excellent quality and so on? Or something else needs to be done? I think that something else needs to be done is definitely there. One of the things that I find when you're talking about engaging the children, so if you look at our Muslim neighbors in Bradford, okay, they'll beat Arabic into them. And by the time they're 5, they can read half the Quran, right? That's with them for life. They won't forget that. If you take something slightly more civilized, which would be the Jewish community, they do the bar mitzvah at 13, where the boy has to stand up in front of the community
and read one page of their holy book. At that point, it's announced he's a man. We have a turban tying ceremony. The Jews do something similar, the bat mitzvah for the girls, which is again announcing that they're coming of age. We've nothing for the girls there. But the main thing is how the language is being taught. You know, I've been to a few gurdwaras over the years. The teaching style hasn't changed particularly. You know, we've got a picture of a camel and, you know, we've got the oot and we've got this, that, and the other up on the wall. And the learning and the teaching methods haven't changed since, I'd say, the 1970s. There's a big opportunity there. I mean, if you're bringing in, say, almost like a creche service, a Montessori service, where if you've got young mothers that have children, that they can come in and let the kids play and actually use educators to teach them about culture. You know, one of the things that we were never taught, the Battle of Saraguri in Afghanistan, you know, one of these amazing military victories. Why aren't we being taught about that? You know, why aren't we, you know, we're not being taught about, you know, the Sikhs have a great community, a successful community, but, you know, we don't have role models. And this is really important that when, you know, when I was a kid growing up, I was born in 1974, and in 1977, Star Wars came out at the cinema. As a brown kid in school, the only person that looked like me was Chewbacca. You know, there was no role models in the 70s and 80s for Indian kids. And even now, unless you're really embedded in Bollywood culture, you know, Indians don't play sport. Indians don't really make great stand-up comics. Briefly, we had Goodness Gracious Me in the 90s that showed us, you know what, Indians can be funny. You know, we've now started to get Indians that are writing for The Guardian. We've got Ravinder, the chef, who's a brilliant kind of ambassador for the community. But really, it's going to be a case of starting when the youth is younger. In Ireland, they have a dead language. The Gaelic language is run through a facility of what's called Irish camps. And these are camps where young Irish children are sent for 2 or 3 weeks in the summer. They're immersed in their language, in their culture. They learn everything they need to learn. It's in a safe, secure environment. Everyone mixes, everyone gets on. And it's, you know, when kids are teenagers, that's something that I think could pay dividends. But that requires getting them in at a slightly earlier age as well. Thank you. Thank you, Hanji. I don't know the order. Ninder Panji, ਉਸ ਤੋਂ ਬਾਅਦ ਨਿੰਦਰ ਭਾਜੀ. ਹਾਂਜੀ, ਨਿੰਦਰ ਭਾਜੀ. ਪਹਿਲਾਂ ਸਿਮਰਜੀਤ ਭੈਣ ਜੀ ਸੀਗੇ. ਅੱਛਾ. ਪਹਿਲਾਂ ਸਿਮਰਜੀਤ ਭੈਣ ਜੀ, ਉਹਨਾਂ ਤੋਂ ਬਾਅਦ ਨਰਿੰਦਰ ਜੀ ਆ, ਤੇ ਉਹਨਾਂ ਤੋਂ ਬਾਅਦ ਹੈਗੇ ਆਪਣੇ ਡਾਕਟਰ ਜਿਹੜੇ ਆ. ਡਾਕਟਰ ਸਾਨੀ? ਓਕੇ. ਓਕੇ, ਸਿਮਰਜੀਤ ਜੀ. ਮੇਰੇ ਖਿਆਲ ਮੈਂ ਇਟ ਵਾਸ ਐਟ ਅਰਲੀਅਰ ਸਟੇਜ ਜਦੋਂ ਤੁਸੀਂ ਆਈਡੈਂਟੀਟੀ ਦੀ ਗੱਲ ਕੀਤੀ ਆ, ਉਦੋਂ ਮੈਂ ਆਈ ਵਾਂਟਡ ਟੂ ਐਡ ਲਿਟਲ ਬਿਟ ਟੂ ਦੈਟ। ਸੋ ਮੈਂ ਉਹੀ ਮੈਂ ਹੁਣੇ ਕਹਿ ਦਿੰਦੀ ਹਾਂ, ਬਿਕਾਜ਼ ਤੁਸੀਂ ਜਦੋਂ ਆਈਡੈਂਟਿਟੀ ਦੀ ਗੱਲ ਕਰਦੇ ਤਾਂ ਅਸੀਂ ਜਦੋਂ ਪੜ੍ਹਦੇ ਸੀਗੇ ਇੱਥੇ, ਜਦੋਂ ਬੱਚੇ ਪੜ੍ਹਨੇ, ਇਹਨਾਂ ਦੀ ਆਈਡੈਂਟਿਟੀ ਇਜ਼ ਇਨ ਅ ਥ੍ਰੈਟਫੁਲ ਐਨਵਾਇਰਨਮੈਂਟ। ਸਾਨੂੰ ਸਾਡੇ ਆਲੇ ਦੁਆਲੇ ਉਹੀ ਸਾਰਾ ਐਨਵਾਇਰਨਮੈਂਟ ਸੀਗਾ। ਇੱਥੇ ਇਹਨਾਂ ਨੂੰ ਬਾਹਰਲੇ ਜਿਹੜੇ ਡਾਇਨਾਮਿਕਸ ਨੇ, ਸੋ ਚੇਂਜ ਹੁੰਦੀ ਆ ਜ਼ਰੂਰ ਸਾਰਿਆਂ ਦੀ ਆਈਡੈਂਟਿਟੀ ਓਵਰ ਟਾਈਮ। ਸਾਡੀ ਬਹੁਤ ਬਦਲ ਗਈ, ਕਿੱਥੋਂ ਅਸੀਂ ਸਟਾਰਟ ਹੋਏ, ਪਰ we were in a very secure environment. Identity is very important, ਪਰ ਚੇਂਜ ਹੋਣਾ ਵੀ ਬਹੁਤ ਜ਼ਰੂਰੀ ਆ। ਪਰ ਅੱਜ ਕੱਲ੍ਹ ਦੇ ਬੱਚਿਆਂ ਦੀ ਜਿਹੜੀ ਆਈਡੈਂਟਿਟੀ ਆ, ਉਸ ਨੂੰ ਉਹਨਾਂ ਨੂੰ ਕੋਈ ਵੀ ਆਲੇ ਦੁਆਲੇ ਇੰਨੀ ਜ਼ਿਆਦਾ ਥ੍ਰੈਟ ਆ ਉਹਨਾਂ ਦੀ ਆਈਡੈਂਟਿਟੀ ਤੇ। ਸੋ ਦੈਟਸ ਵਾਟ ਆਈ ਵਾਸ ਥਿੰਕਿੰਗ। ਹਾਂਜੀ। But I mean, if there is threat and the threats are having an effect on the identity issues, as it were, shouldn't we be addressing those things? I mean, that's the question, isn't it? Yeah. So I think we need to prepare the youngsters in such a way that they can face up to those threats rather than give in. ਪਰ ਇੰਨੀ ਮਾਈਨੋਰਿਟੀ ਵਿੱਚ ਨੇ ਉਹ, ਫਿਰ ਉਹੀ ਹੈ ਨਾ ਜਿਹੜਾ environment. No, but if they are well prepared, then they can face up to it.
The point is they're not well prepared. We don't teach them anything. ਉਸ ਤੋਂ ਬਾਅਦ ਆਪਨ ਨਿੰਦਰ ਭੈਣ ਜੀ। ਨਰਿੰਦਰ ਭੈਣ ਜੀ। ਜੋ ਕਹਿਣਾ ਚਾਹੁੰਦੀ ਸੀ ਉਸ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਜਸ ਨੂੰ ਪੁੱਛਣੀਆਂ ਚਾਹੁੰਦੀ ਹਾਂ, ਕਹਿਣਾ ਵੀ ਚਾਹੁੰਦੀ ਹਾਂ ਤੇ ਪੁੱਛਣਾ ਵੀ ਚਾਹੁੰਦੀ ਹਾਂ ਕਿ ਸੁਣਿਆ ਜਾਂਦਾ ਕਿ ਜਿਹੜੇ ਆਇਰਿਸ਼ ਬੱਚੇ ਹੈ ਉਹਨਾਂ ਨੂੰ ਪੁਰਾਣੇ ਜ਼ਮਾਨੇ ਤੋਂ ਹੀ, ਪੁਰਾਣੇ ਟਾਈਮਸ ਤੋਂ ਹੀ ਬੱਚਿਆਂ ਨੂੰ ਕਹਿੰਦੇ ਹੁੰਦੇ ਸੀ ਕਿ ਤੁਸੀਂ ਹਰ ਇੱਕ ਬੱਚੇ ਨੂੰ ਇਨਕਰੇਜ ਕਰਦੇ ਸੀ ਕਿ ਤੁਹਾਡਾ ਕੋਈ ਨਾ ਕੋਈ ਪਾਰਟੀ ਪੀਸ ਹੋਣਾ ਚਾਹੀਦਾ, ਭਾਵੇਂ ਤੁਸੀਂ ਸਿੰਗਿੰਗ ਕਰੋ, ਭਾਵੇਂ ਡਾਂਸ ਕਰੋ, ਭਾਵੇਂ ਮਿਊਜ਼ਿਕ ਵਜਾਓ, ਭਾਵੇਂ ਪੋਇਟਰੀ ਪੜ੍ਹੋ, ਕੁਛ ਨਾ ਕੁਛ ਪੜ੍ਹੋ। ਤੇ ਆਇਰਲੈਂਡ ਵਿੱਚ ਪਹਿਲਾਂ ਇਹ ਵੀ ਹਜੇ ਵੀ ਇਹ ਚੱਲਦਾ ਕਿ ਬੱਚਿਆਂ ਨੂੰ ਇਸ ਤਰ੍ਹਾਂ ਇਨਕਰੇਜ ਕਰਦੇ ਆ। Just this is a question for you. And you know, I think if you look at all of those things that you've mentioned, there's something for everyone. So not every child is sporty, but if half the children are sporty, let's encourage them. Let's get some sport going. You know, there's an issue with most kids these days are overweight. Most of them do need to get fit. Sport attracts some people. Then you've got artistic and creative children who hate sport, but we need to engage with them. You know, and when we look at Sikh art, there's a very small window from the 17th and 18th century. There's very little Sikh art out there. You know, but letting kids do a modern interpretation of that would be brilliant. You know, if kids want to sing and they want to dance, then let them. But you need ambassadors within the community who are willing to take on that responsibility. I mean, I live here in a country with maybe a dozen Sikh families, and you know, I've committed every Saturday for 6 years. I was teaching kids on a Saturday morning. They're not my children. It was a community project, but you know, you have to lead by that example. And there's a big community in Leeds, you know, and we have lots of skilled people. And you know, a really good example is the environment is a big issue at the minute. If you set up a Sikh Youth Environmental Association, you all come from Punjab. You know, global warming and poor environmental affects the homeland. You know, this is something that should be a really, you know, the community should be very passionate about. Young people are passionate about the environment, but you know, start something, get them on board, use it as a gateway to get the community involved, and use that as a tool for educating. There's a very good documentary that is on YouTube about the state of farming in Punjab after the Green Revolution in the 70s and the effects of pesticides on modern farming. And it's quite a depressing documentary about what's happening in Punjab, but it's something that all the young people should watch. And maybe you might just get some interest from them. Thank you. Thank you, Harinder. Do you want to carry on? We can't hear you. Sorry, can you hear me now? Yes, it's very faint, but we can hear you. The second thing I would like to ask Jess is, and please feel free not to answer the question if you don't want to. Do your children take interest in learning Punjabi? Do they speak Punjabi? And do they look at the religious aspects of Sikhism, or don't they? So there's about four parts to that question to be answered. So I would say that we are, as a family, we are culturally, we're culturally Sikh in that regard. We're not a particularly religious family, but we have very strong moral values and opinions on that. So yes, they do know Sikh history. Yes, they do know. They've gone back to India every 3 years of their lives. They've spent time in Delhi. They've visited Punjab. We've done what we can with that. From a cultural perspective, we have very big Vaisakhi and Diwali celebrations in our house every year. We had our Vaisakhi dinner last Saturday, which is a big event in our house. And, you know,
again, engaging with them of what it's about. From a language perspective, we don't. You know, it's something that my parents taught Punjabi for years. They were very good at it. They taught lots of kids in Leeds 6 back in the day. I haven't passed that on. And the one thing I've also realized is that if you go online trying to find digital learning tools for Punjabi, there's nothing really of significance out there. But still we Thank you. converse. We I still think, converse. Narinder, if you want to ask one other question, then we move on to somebody else. Hanji, I just want to make a point that if we look at the fact that we are all sitting here together as a group, and what we are doing is we are expressing our frustration, ਸਾਨੂੰ ਦੁੱਖ ਆਂਦਾ ਹੈ ਕਿ ਸਾਡੇ ਬੱਚੇ ਪੰਜਾਬੀ ਤੋਂ ਤੇ ਰਿਲੀਜਨ ਤੋਂ ਦੂਰ ਜਾ ਰਹੇ ਹੈ, ਸਾਨੂੰ ਅਫਸੋਸ ਹੁੰਦਾ ਹੈ, ਅਸੀਂ ਗਿਲੇ ਕਰਦੇ ਹਾਂ ਤੇ ਅਸਲ ਵਿੱਚ ਅਸੀਂ ਇਹ ਤਾਂ ਹੀ ਕਰ ਸਕਦੇ ਹਾਂ ਕਿ ਸਾਨੂੰ ਕਿਉਂਕਿ ਸਾਨੂੰ ਕੋਈ ਰਸਤਾ ਨਹੀਂ ਨਜ਼ਰ ਆਉਂਦਾ ਤੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ ਕੀ ਕਰੀਏ, ਅਸੀਂ ਕਿਹਨੂੰ ਪੁੱਛੀਏ, ਅਸੀਂ ਕਿੱਥੇ ਜਾਈਏ ਤੇ ਅਸੀਂ ਕਿਸ ਤਰ੍ਹਾਂ ਬੱਚਿਆਂ ਨੂੰ ਪੰਜਾਬੀ ਦੇ ਤੇ ਧਰਮ ਦੇ ਕੋਲ ਲਿਆਈਏ ਤੇ I think what we want to do is find a way out, and the way out has to be to find forums from which we can have people giving us education and training so that we can train ourselves according to that. Never mind the children. ਪਹਿਲਾਂ ਅਸੀਂ ਸਿੱਖੀਏ ਕਿ ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਫਿਰ ਜੋ ਅਸੀਂ ਆਪ ਸਿੱਖ ਜਾਵਾਂਗੇ ਤੇ ਫਿਰ ਅਸੀਂ ਅੱਗੇ ਬੱਚਿਆਂ ਨੂੰ ਸਿਖਾ ਸਕਦੇ ਹਾਂ ਜਾਂ ਅਸੀਂ ਬੱਚਿਆਂ ਨੂੰ ਉਸ ਫੋਰਮਸ ਵਿੱਚ ਲੈ ਕੇ ਆ ਸਕਦੇ ਹਾਂ ਜਿੱਥੇ ਬੱਚੇ ਵੀ ਸਿੱਖ ਸਕਣਗੇ। ਸੋ ਫॉर ਐਗਜ਼ਾਮਪਲ ਜੇ ਅਸੀਂ ਦੇਖੀਏ ਤੇ ਜਿਹੜੇ ਮੁਸਲਿਮ ਬੱਚੇ ਹੈ ਤੁਸੀਂ ਉਹਨਾਂ ਦੀ ਬਾਡੀ ਲੈਂਗੁਏਜ ਹੀ ਦੇਖੋ ਤੇ ਅਸੀਂ ਦੇਖ ਸਕਦੇ ਹਾਂ ਕਿ ਉਹ ਸਾਡੇ ਬੱਚਿਆਂ ਨਾਲੋਂ ਸਾਡੇ ਨਾਲੋਂ ਜਿਹੜੇ ਮੁਸਲਿਮ ਬੰਦੇ ਹੁੰਦੇ ਆ ਉਹ ਇੰਨੇ ਜ਼ਿਆਦਾ ਕੌਨਫੀਡੈਂਟ ਹੁੰਦੇ ਆ, ਅਸੀਂ ਉਹਨਾਂ ਦੇ ਕੰਪੈਰੀਜ਼ਨ ਦੇ ਨਾਲ ਕੁਛ ਵੀ ਨਹੀਂ ਤੇ ਜੇ ਅਸੀਂ ਉਹਨਾਂ ਦੇ ਬੱਚਿਆਂ ਨੂੰ ਦੇਖੀਏ ਉਹ ਧਰਮ ਉਹਨਾਂ ਦਾ ਇਸਲਾਮ ਸਿੱਖਦੇ ਵੀ ਬਹੁਤ ਹੈ, ਉਹ ਕੌਨਫੀਡੈਂਟ ਵੀ ਹੁੰਦੇ ਆ, they want to do it, they understand it. So what I'm thinking is ਕਿ ਸਾਡੇ ਵਿੱਚੋਂ ਕੋਈ ਵੀ ਹੈ ਜਿਨ੍ਹਾਂ ਦੇ ਕੋਈ ਯਾਰ ਦੋਸਤ ਹੋਣ ਜਿਹੜੇ ਬੈਠ ਕੇ ਸਾਡੇ ਨਾਲ ਗੱਲ ਕਰ ਸਕਣ, ਮਤਲਬ ਕਿ ਜੇ ਮੇਰੀ ਕੋਈ ਫਰੈਂਡ ਹੈ ਉਹ ਮੈਨੂੰ ਦੱਸ ਸਕੇ ਜਾਂ ਤੁਹਾਡੀ ਜੇ ਕੋਈ ਫਰੈਂਡ ਹੈ ਤੁਹਾਨੂੰ ਦੱਸ ਸਕੇ, ਜਿਹੜੇ ਦੱਸ ਸਕਣ ਕਿ ਬੱਚਿਆਂ ਨੂੰ ਇਸਲਾਮਿਕ ਬੱਚੇ ਜਿਹੜੇ ਉਹਨਾਂ ਨੂੰ ਕਿਸ ਤਰ੍ਹਾਂ ਕੌਨਫੀਡੈਂਸ ਦਿੱਤਾ ਜਾਂਦਾ ਹੈ, ਉਹਨਾਂ ਨੂੰ ਕਿਸ ਤਰ੍ਹਾਂ ਇਨਕਰੇਜ ਕੀਤਾ ਜਾਂਦਾ ਹੈ ਤੇ ਉਹ ਬੱਚੇ ਕਿਉਂ ਇੰਨੇ ਐਡਵਾਂਸਡ ਹੈ। Other than that, I would like to have an input at some time or the other to express my point of view about how we can encourage children. Thank you very much. Okay, thank you, Ji. Santokh Ji, who was next? Santokh Singh Ji? ਹਾਂਜੀ ਡਾਕਟਰ ਸਾਨੀ। Dr. Sani, ਹਾਂਜੀ ਭੈਣ ਜੀ, ਪਰਮਿੰਦਰ ਭੈਣ ਜੀ। ਉਹਨਾਂ ਤੋਂ ਬਾਅਦ ਸੁਰਿੰਦਰ। ਅਨਮਿਊਟ ਕਰ ਲਓ। ਸੁਣਦਾ ਹੁਣ? ਹਾਂਜੀ ਹਾਂਜੀ। ਸਾਰਿਆਂ ਦਾ ਬਹੁਤ ਥੈਂਕ ਯੂ ਹੈ, ਸਪੈਸ਼ਲੀ ਜਸ ਰੈਯਤ ਦਾ। Just I can see your life, see your understanding, see where you're coming from, and really you're doing a good job with your family and your children, and you were encouraged in Bangla Sahib. Mera personal ਇੱਕ ਸਵਾਲ ਜਿਹੜਾ ਹੈ ਡਾਕਟਰ ਸਾਹਿਬ ਡਾਕਟਰ ਰੈਯਤ ਕੋਲ ਹੈ ਕਿ ਤੁਸੀਂ ਇੱਕ ਸਕੇਲ ਦਿਖਾਇਆ ਕਿ ਜਿੱਥੇ ਅਪਰੋਕਸੀਮੇਟਲੀ in your thinking ਕਿ ਬੱਚੇ ਇੱਕ ਸਕੇਲ ਇੱਕ ਜਗ੍ਹਾ ਤੇ ਦੂਰ ਜਾ ਰਹੇ ਹਨ, ਇੱਕ ਜਗ੍ਹਾ ਤੇ ਲੋਕ ਠੀਕ ਜਾ ਰਹੇ ਹਨ। Now the thing is ਕਿ what is our definition ਕਿ ਕੌਣ ਠੀਕ ਜਾ ਰਿਹਾ ਹੈ ਕੌਣ ਗਲਤ ਜਾ ਰਿਹਾ ਹੈ, ਠੀਕ ਹੈ। as far as I can absorb now, by now, us people, senior people, we want
ਕਿ ਬਈ ਸਾਡੇ ਬੱਚੇ ਪੰਜਾਬੀ ਪੜ੍ਹਨ, ਅਸੀਂ ਆਪ ਪੜ੍ਹੀਏ ਤੇ ਸਾਨੂੰ ਰਿਲੀਜਨ ਵੱਲ ਜਾਣ। Now, at the same time, just the ਜਿਹੜਾ ਆਪਣਾ ਵਿਊ ਪੁਆਇੰਟ ਹੈ, I agree with him ਕਿ there's been few things in his life and he's making a really good job of him. He's happy, he's got wife, there's diversity, there's inclusiveness. You have had a lot of, you were at the right time at the right place. There are some who are not so lucky. Whether that thing comes from home or whether that thing comes from gurdwaras, we are not really going into that. See, most of the problems, you'll be surprised, we understand as to where you think we've gone wrong or where we lacked, what were our pressures, what are the pressures on our children. You'll be surprised how much we know and understand. Now, the third thing is acceptance. Some will accept it, some will not. Okay? Utthe clash aa janda, utthe bacche hor pare dur ho jande hain. Now, if we don't know कि ਅਸੀਂ किस चीज ਨੂੰ दूर कह रहे हैं और किस चीज ਨੂੰ नेड़े कह रहे हैं, that is to me is a point to start. And we need to take it one by one. It's a long road. We need to sort of culture फर्क चीज है and religion is ਵੱਖਰੀ ਚੀਜ਼ ਹੈ. So ਜਿਹੜੇ ਆਪਣੇ ਫੋਰਮ ਦੇ ਮੋਹਰੀ ਹੈ, ਡਾਕਟਰ ਸਾਹਿਬ ਕਮਲਜੀਤ ਵੀਰ ਜੀ, ਤੁਸੀਂ ਵੀ and ਭੈਣ ਸਿਮਰਜੀਤ and ਆਪਣੇ ਕਿੰਨੇ ਐਜੂਕੇਸ਼ਨਲ ਐਕਸਪੀਰੀਅੰਸਡ ਬੰਦੇ ਇੱਥੇ ਹੈਗੇ ਆ, ਗੁਰਬਾਣੀ ਦੀ ਵੀ ਗੱਲ ਹੈ. ਅਸੀਂ we need to go step by step. We can't jumble it all and say ਕਿ ਉਹਦੀ ਗਲਤੀ ਆ, ਉਹਦੀ ਗਲਤੀ ਹੈ. ਗਲਤੀ ਕਿਸੇ ਦੀ ਵੀ ਨਹੀਂ ਹੈ. ਗਲਤੀ has been circumstantial, and what are we calling a galti is what we want is not a galti. What is a presentation of new generation is not a galti neither. So it's a difference of circumstances, not the difference in thinking. Just is only in your 40s, beta, what did you say? Yeah? 46, yeah. चलो 40s ही हो गया ना. So कल नू, you know, घर गृहस्थी तो निकल के you want to explore your history and तुसी थोड़ा बहुत अपने आप नू पहचानोगे कि मेरी लैंग्वेज की है. हुन गुरुद्वारे वालियां ने नहीं दसिया या घरों नहीं पता लग्या, but जड़ा सर्च तुसी करदे हैं, तुसी you can give your own self a direction if you wish to, है ना. ਤੇ ਜੇ ਤੁਸੀਂ ਲੈਂਗੁਏਜ ਪੜ੍ਹ ਕੇ ਅੱਗੇ ਬੱਚਿਆਂ ਨੂੰ ਪੜ੍ਹਾਣੇ, ਤੁਹਾਡੀ ਮਰਜ਼ੀ ਆ. ਇਟ ਵਿਲ ਬੀ ਨਾਈਸ ਟੂ ਨੋ ਯੋਰ ਰੂਟਸ. ਠੀਕ ਹੈ. ਐਂਡ ਕੱਲੇ ਤੁਸੀਂ ਇਸ ਮਿਕਸ ਸਿਚੁਏਸ਼ਨ ਵਿੱਚ ਨਹੀਂ ਹੈ ਕਿ ਤੁਹਾਡਾ ਜਨਰੇਸ਼ਨ ਥੋੜਾ ਅਲੱਗ ਹੈ, ਬਾਕੀਆਂ ਤੋਂ ਅਲੱਗ ਹੈ. ਦਿਸ ਪ੍ਰੋਬਲਮ ਆਈ ਹੈਵ ਡਿਸਕਸਡ ਵਿਦ ਮੈਨੀ ਆਫ ਮਾਈ ਫਰੈਂਡਸ, ਕਹਿ ਲਓ, ਪੇਸ਼ੈਂਟਸ ਦੇ ਨਾਲ ਵੀ ਤੇ ਆਪਣੇ ਫੈਮਿਲੀ ਵਿੱਚ ਵੀ. ਸਾਡੀਆਂ ਜਿਹੜੀਆਂ ਆਪਣੀਆਂ ਤੋਂ expectations from ourselves are different. Like you said, ਮੰਮੀ ਨੇ ਕਿਆ ਕਰ ਲਿਆ, ਡੈਡੀ ਨੇ ਕਿਆ ਕਰ ਲਿਆ. So much so, some of us, we got married because mom said that or dad said that. But the movement forwards for you kids is we are going with you and parallel with you. We are not staying behind. Asi understand kar rahe hain, but somehow the purpose of this forum is how do we link up. We are going parallel at the moment and we link up, and probably that is a different set of programs, forthcoming programs, provided we can have our definitions and list of priorities. So we can't just jumble mumble ke bhai language भी हो रही है. What I have observed is ਅਸੀਂ culture ਨੂੰ religion ਨੂੰ mix ਕਰ ਰਹੇ ਹਾਂ. At the end, they are connected. I'm not saying that, but for practical purposes, we need to take one by one. So people have questioned you about your, you know, in a very indirect way,
they've asked you ਕਿ ਭਈ ਤੁਸੀਂ identify ਸਿੱਖਾਂ ਜਿਹੜੀ ਟਰਬਨ ਵਾਲੇ ਸਿੱਖਾਂ ਉਹਨਾਂ ਨਾਲ ਕਿਉਂ ਨਹੀਂ ਕੀਤਾ? It's probably your wish or your circumstance or lack of explanation or whatever. That's fine. But what I am trying to say is that now you're at a stage, you know, you've got family, you've got your business settled, or you've got your directions. And if you can go through your history, you might or might not. It doesn't trouble me. As far as I'm concerned, a child born, I'm giving just my point of view, a child born in a Sikh family is a Sikh child. ਉਹਨੂੰ ਤੁਸੀਂ ਨਾ ਹਿੰਦੂ ਕਹਿ ਸਕਦੇ ਹੋ, ਨਾ ਮੁਸਲਮਾਨ ਕਹਿ ਸਕਦੇ ਹੋ, ਨਾ ਕੁਝ ਕਹਿ ਸਕਦੇ ਹੋ, ਠੀਕ ਹੈ? So to me is Sikhi and being a Sikh and being a Singh, they are intertwined. I won't say they are different, they are strongly intertwined. So coming back to the point that I think so. You need to be brief. Just make a point and then we can move on. No. Let me say that because these are no. What I'm trying to say is we need to sort of listen to many people. Yeah, excuse me, Virji. I think we need to start with you defining what are the points we need to discuss. Asi culture or religion mix kar rahe hain. My point मैं तो सिर्फ दो issues रखे थे उत्थे जिनके just I'm not trying to say जिनके भी दोनों mixed है क्या मैं तो I'm just putting forward the view कि दोनों पक्षों वालों पे we feel कि सारे जिले बच्चे हैं they are going further away. That's all that I was trying to say. I'm not mixing both of them. But you calling it further away, but just thinks he's quite near us. I think they're near us. They just need a bit of input of our wishes, and he's expressing his wishes. So if you're going to go forward, you're misunderstanding me. What I'm trying to say is, if our feeling is they are going away. That's how I said that in the beginning. We need to establish that. Is that a reality? I mean, are they really further away, and so on? Don't we service the galkiti? That's what I was trying to say. We need to go one by one. ठीक है. Okay. Anything else you want to say? नहीं जी, thank you. Thank you जी. उस तो बाद कौन सी अपने नरेंद्र भाई ने कुछ कहा सीगा? I think he had his hands raised. Thank you. In fact, I did send a pretty lengthy list of suggestions. Not kuch kahna si. I have a lot to say, and I think perhaps you undermined my contribution on the subject. मैं थोड़ी slide briefly दिखाई सीगी. Okay, sorry. Let's move forward. एक word मैं pick किया अपनी conversation च, which to my mind is really a key word for the discussion this evening. Mrs. Bansal ने क्या से hypocrite, and that all लफ्ज़ इन्ना डूंगा लफ्ज़ है क्या hypocrite एक गल दसिए जिद्दां आम स्कूलों दे विच sorry not schools गुरुद्वारास पंजाबी क्लासेस हुई हैं साडे भी गुरुद्वारे पंजाबी क्लास हुई हैं तकरीबन 250 बच्चा पढ़दा हैगा. Would you believe 250 बच्चों दे विचों 50 भी पेरेंट नहीं होने जिन्हें पंजाबी आउंदी हैगी है. आम तौर ते पंजाबी जेह्ड़े बच्चे सिर्फ पेरेंट्स होंदे ना कहंदे जी I would like my kid to be admitted to the Punjabi class. वो ये भी नहीं कह सकते पंजाबी में कि साडे बच्चे नूं पंजाबी क्लास च दाखिल कर लो. सो हिपोक्रेट ये होया सानूं आप नूं तां कोई शौक है नहीं पंजाबी सीखण दा, पर चलो अच्छी गल है बच्चे सिखालदे हैं गुड लक. लेकिन जे आप भी पंजाबी बोलदे हो तो फिर कितनी वड्डी गल है कि बच्चे दा चांस है पंजाबी दा. ओके, that is one item of being a hypocrite. दूसरे हिपोक्रेट अजे हैगे आ अपने तकरीबन सारे गुरद्वारे विच टू द बेस्ट ऑफ माय नॉलेज बड़े अच्छे रागी ज्ञानी लेके आने हैं. वेल आई से अच्छे जेड़ी लेवल ते ਇੱਥੇ व्याख्या ਹੁੰਦੀ है उस लेवल ਤੇ व्याख्या नहीं करते कोई भी रागी ज्ञानी देखे, पर फिर भी चलो वो शब्द पढ़ लेंदे ने. लेकिन कदी किसी गुरुद्वारे नहीं देखा कोई गेम्स एक्सपर्ट इंप्लॉय करन ਜਾਂ ਜਿਮਨਾਸਟਿਕਸ ਵਿੱਚ ਕੋਈ ਹੈ ਜਿਹੜੇ ਬੱਚਿਆਂ ਨੂੰ ਇਨਕਰੇਜਮੈਂਟ ਬੜੇ ਅਬ ਸਾਡੇ ਗੁਰਦੁਆਰੇ ਵਿੱਚ ਨਾ ਜਿਮ ਵਗੈਰਾ ਦਾ ਜਾਂ ਗੇਮਸ ਵਗੈਰਾ ਦਾ ਜਾਂ ਹਾਕੀ ਜਾਂ ਕ੍ਰਿਕਟ ਦੇ ਐਕਸਪਰਟ ਆਇਆ ਹੈਗਾ ਸਾਨੂੰ ਕੋਚ ਕਰੇਗਾ, ਨਹੀਂ ਦੇਖਿਆ. ਸੋ ਬੱਚੇ ਵਾਲੇ ਦੇ ਪਾਸ ਹੈ ਹੀ ਨਹੀਂ. ਹੋਇਆ ਕੀ ਹੈ, ਆਈ ਥਿੰਕ ਵੀ ਆਰ ਟੂਡੇ ਵਿਕਟਿਮ ਆਫ ਟਾਈਮ ਐਂਡ ਪਲੇਸ. ਜਦੋਂ ਅਸੀਂ ਈਸਟ ਅਫਰੀਕਾ ਵਿੱਚ ਸੀਗੇ
ਉੱਥੇ voluntary tripartite system ਸੀਗਾ, ਗੋਰੇ ਸੀਗੇ, Asian ਸੀਗੇ, ਕਾਲੇ ਸੀਗੇ। ਗੋਰੇ were the managers, Asians were the foremen, ਕਾਲੇ ਸੀਗੇ workers। ਇਹ ਨਾ ਕਿ ਉੱਥੇ ਕੋਈ ਪਾਰਟੀਸ਼ਨ ਸੀਗੀ, ਲੇਕਿਨ ਕੁਦਰਤੀ ਆਪੇ ਆਪ ਸੌਟ ਹੋਈ ਸੀ ਉੱਥੇ, ਕਿਉਂਕਿ ਸਾਡੀ ਕਲਚਰ ਸੀਗੀ ਉੱਥੇ ਗੁਰਦੁਆਰੇ ਦੇ ਵਿੱਚ, ਐਟਲੀਸਟ ਇਨ ਵੇਅਰ ਆਈ ਵਾਸ ਇਨ ਕੰਪਾਲਾ, ਐਂਡ ਉੱਥੇ ਉਹਨਾਂ ਨੇ ਕਲੱਬਸ ਬਣਾਏ ਸੀਗੇ ਜਿੱਥੇ ਹਾਕੀ, ਬੈਡਮਿੰਟਨ ਵਗੈਰਾ ਉਹ ਕਲੱਬਸ ਵਿੱਚ ਗਰਾਊਂਡ ਸੀਗੀਆਂ। ਸੋ ਕਹਿਣ ਦਾ ਭਾਵ ਹੈ ਜਿਹੜੇ ਰਿਸੋਰਸ ਸੀ ਨਾ ਗੁਰਦੁਆਰੇ ਦੇ, ਉਹ ਕਾਫੀ ਸਾਰੇ ਅਫੋਰਡ ਕੀਤੇ ਜਾਂਦੇ ਸੀਗੇ ਇੱਧਰ ਪਾਸੇ ਗੇਮ ਵਗੈਰਾ ਪਾਸੇ। ਔਰ ਸਾਡੇ ਵਰਗੇ ਆਸ ਯੰਗਸਟਰ ਐਟ ਦੈਟ ਟਾਈਮ ਐਂਡ ਵੀ ਹੈਡ ਸਪੋਰਟ। ਔਰ ਇਕੱਲੇ ਹੀ ਉਹਨਾਂ ਕਲੱਬਸ ਨੇ ਸੀ ਬਣਾਏ। ਜਦੋਂ ਅਸੀਂ ਜਾ ਕੇ ਬੈਡਮਿੰਟਨ ਮੈਚ ਜਾਂ ਹਾਕੀ ਮੈਚ ਖੇਡਦੇ ਸੀ ਨਾ, ਉਹ ਜਿਹੜੇ ਸਾਡੇ ਪੇਰੈਂਟਸ ਸੀਗੇ ਉਹ ਆਉਂਦੇ ਸੀਗੇ, ਦੇਖਦੇ ਸੀਗੇ, ਇਨਕਰੇਜਮੈਂਟ ਹੁੰਦੀ ਸੀ। ਅੱਛਾ ਹੈ ਹੀ ਨਹੀਂ, there is no chance of that happening in this country, ਕਿਉਂਕਿ ਪੇਰੈਂਟਸ ਘਰ ਬੈਠੇ ਹੈਗੇ, ਬੱਚੇ ਕੀ ਕਰਦੇ, ਕਿੱਦਾਂ ਕਰਦੇ ਆ ਗੇਮ, as far as games go, you know, neither hero. So again, what I'm saying, hypocrite, yeah, hypocrite। ਬੱਚਿਆਂ ਨੂੰ ਕਹਿੰਦੇ ਤੁਸੀਂ ਸਿੱਖੋ ਵਗੈਰਾ, ਸਾਨੂੰ ਆਪ ਨੂੰ ਕੁਝ ਨਹੀਂ ਆਏਗਾ। ਔਰ ਜਿਸ ਵੇਲੇ ਅੱਗੇ ਜਾ ਕੇ ਦੇਖੇ ਜਿਹੜੇ ਨਾ ਗੁਰਦੁਆਰਾ ਜਿਹੜਾ ਇਨਸੈਂਟਿਵ ਹੈਗਾ ਆ, ਔਰ I'm sure ਸੁਖਵਿੰਦਰ ਸਿੰਘ will back me up on this, ਗੁਰਦੁਆਰਾ are money centered। ਵੀ ਜਦੋਂ ਵੀ ਰਾਗੀ ਆਉਂਦੇ ਆ, ਪੈਸੇ ਆਉਂਦੇ ਹੈਗੇ ਆ, ਉਹਨਾਂ ਅਸੀਂ ਹੋਰ ਬਿਲਡਿੰਗਾਂ ਬਣਾਵਾਂਗੇ, ਬੱਚਿਆਂ ਵਾਲੇ ਪਾਸੇ ਹੈ, ਬਟ no point in going following that point any further. I've made my point on that। ਅੱਛਾ ਅੱਗੇ ਜੇ ਚਲੀਏ, ਇਹ ਜਿਸ ਤਰ੍ਹਾਂ Jess very rightly said, we need to be role model, we need to be ambassadors। I picked up these two words from him and they are so pertinent, these two words। For example, ਹੁਣ ਜੇ ਰੋਲ ਮਾਡਲ ਅੰਬੈਸਡਰਸ ਕੀ ਹੋ ਸਕਦੇ ਹੈਗੇ ਆ? ਆਪ ਤਾਂ ਨਾ ਪੰਜਾਬੀ ਜਾਣਦੇ ਆ, ਨਾ ਸਾਨੂੰ ਕੋਈ ਗੁਰਦੁਆਰੇ ਵਿੱਚ ਕੋਈ ਖਾਸ ਸ਼ੌਕ ਹੈਗਾ, ਨਾ ਸਾਨੂੰ ਸੋਸ਼ਲੀ ਕੋਈ ਸ਼ੌਕ ਹੈ, ਨਾ ਹੀ ਅਸੀਂ ਆਪਣੇ ਬੱਚਿਆਂ ਨੂੰ ਕਿਤੇ ਬਾਹਰ ਹੋਰ ਪਹਿਲਾਂ ਦਿਸ ਪੁਆਇੰਟ ਹੈਜ਼ ਆਲਰੇਡੀ ਬੀਨ ਪਿਕਡ ਅਪ ਵੀ ਅਸੀਂ ਨਾ ਆਈ ਥਿੰਕ ਜਸਟ ਮੇਡ ਦਿਸ ਪੁਆਇੰਟ ਵੀ ਅਸੀਂ ਜੀ ਜਿਹੜੇ ਗੇਮਸ ਵਗੈਰਾ ਬੋਲਦੇ ਪਾਸੇ ਕਦੀ ਬੱਚਿਆਂ ਨੂੰ ਨਹੀਂ ਪ੍ਰਮੋਟ ਕੀਤਾ, ਬਸ ਇਹੀ ਹੈ ਚਲੋ ਪੰਜਾਬੀ ਸਿੱਖ ਲਓ ਜਾਂ ਰਿਲੀਜੀਅਸ ਬਣ ਜਾਓ। ਲੇਕਿਨ ਜਿਹੜੇ ਟੈਨਿਸ ਵਗੈਰਾ ਵਿੱਚ ਜਾਂ ਹੋਰ ਜਿਹੜੇ ਵੱਡੇ ਪੱਧਰ ਹੈਗੇ ਆ ਉਧਰਲੇ ਪਾਸੇ ਕਦੀ ਕਿਸੇ ਨੇ ਗੌਰ ਨਹੀਂ ਕੀਤਾ। ਅਗੇਨ ਦੈਟ ਇਜ਼ ਅਗੇਨ ਹਿਪੋਕ੍ਰਿਟ, ਕਹਿ ਦਿੰਦੇ ਆ ਪਰ ਕਰਦੇ ਨਹੀਂ ਹੈਗੇ। ਸੋ ਕਹਿਣ ਦਾ ਭਾਵ ਇਹ ਆ ਵੀ ਜਿਹੜੀ ਹੈ ਨਾ ਇਹ ਤਰੀਕੇ ਸੀਗੇ, ਅਸੀਂ ਆਪਣੇ ਆਪ ਨੂੰ ਇੱਕ ਰੋਲ ਮਾਡਲ ਬਣਾਇਆ ਸੀਗਾ। ਹੁਣ ਅੱਜ ਕੱਲ੍ਹ ਸਾਡਾ ਕੀ ਰੋਲ ਮਾਡਲ ਹੈ? ਉਹਦੇ ਪੁਰਾਣੇ ਜ਼ਮਾਨੇ 'ਚ ਕੀ when I was a youngster, ਉਦੋਂ ਕੀ ਹੁੰਦਾ ਸੀਗਾ ਵੀ ਬਈ ਪੇਰੈਂਟਸ ਨੇ ਕਹਿਣਾ ਦੇਖੋ ਬਈ ਬੱਚਿਓ ਆਹ ਕੰਮ ਨਾ ਕਰਿਓ, ਦੇਖੋ ਸਾਡੇ ਪੇਰੈਂਟਸ ਵਗੈਰਾ ਦਾ ਕਿੰਨਾ ਨਾਮ ਹੈਗਾ, ਪੇਰੈਂਟਸ ਵਗੈਰਾ ਦਾ ਜਿਹੜੀ ਸੁਸਾਇਟੀ ਆ ਉਹਦੇ ਵਿੱਚ ਕੀ ਪੋਜੀਸ਼ਨ ਹੈਗੀ ਹੈ। ਜੇ ਤੁਸੀਂ ਜਾ ਕੇ ਕਿਤੇ ਕੋਈ ਗਲਤ ਕੰਮ ਕਰ ਲਿਆ, ਐਗਜ਼ਾਮਪਲ ਆਊਟ ਆਫ ਕਲਚਰ ਵਿਆਹ ਸ਼ਾਦੀ ਕਰ ਲਈ, ਆਪਣੇ ਆਪ ਨੂੰ ਰੂਪ ਨੂੰ ਆਪਣੇ ਭੇਸ ਨੂੰ ਪੱਗ ਵਗੈਰਾ ਲਾ ਲਈ, ਦੇਖੋ ਸਾਡੇ ਪੇਰੈਂਟਸ ਦਾ ਕੀ ਹਾਲ ਹੋਏਗਾ। ਜਾਂ ਹੁਣ ਪੇਰੈਂਟਸ ਹੀ ਆਪ ਉੱਦਾਂ ਦੇ ਹੈਗੇ ਆ ਹਿਪੋਕ੍ਰੀਟ, ਉਹੀ ਵਰਡ ਹੈਗੇ ਆ, ਕਿੱਦਾਂ ਅਸੀਂ ਰੋਲ ਮਾਡਲ ਬਣ ਸਕਦੇ ਹੈਗੇ ਆ। ਸੋ ਰੀਅਲੀ ਐਂਡ ਟਰੂਲੀ ਸਾਡੇ ਫੋਲਟ ਹੈਗਾ। ਪਰ ਇਹ ਮੈਂ ਕਹਾਂਗਾ ਜਿੱਦਾਂ ਹੁਣ ਜੈਸ ਨੇ ਕਿਹਾ ਸੀਗਾ, ਇਟਸ ਹੈਡਸ ਨਾਟ ਹੈਂਡਸ, ਪਰ ਦੇਖੋ ਜਿੰਨੇ ਵੀ ਇੱਥੇ ਅਸਲ ਸਕਰੀਨ ਤੇ ਹੈਗੇ ਆ ਕਿੰਨੇ ਹੈਂਡਸ ਵਾਲੇ ਕੰਮ ਕਰਦੇ ਆ। ਸੋ ਰੀਅਲੀ ਦੀ ਕਲਚਰ ਹੈਜ਼ ਚੇਂਜਡ, ਵੀ ਆਰ ਰੀਅਲੀ ਮੋਰ ਹੈਡਸ earning people rather than hands earning people, but that's fine. But at the same time, you need to be brief because there are 4 or 5 people so queuing up. Okay, fine, I shall be brief now, thank you. I think I've covered most of it. ਮੈਂ ਇਹ ਕਹਾਂਗਾ ਵੀ ਇਸ ਵੇਲੇ I'll sum up by saying ਇਸ ਵੇਲੇ ਜਿਹੜਾ ਰੁਝਾਓ ਆ ਨਾ, ਜਿਹੜਾ ਗਾਹਾਂ ਬੱਚਿਆਂ ਦਾ ਥਿੰਕਿੰਗ ਹੈਗੀ ਆ, this is my final point, ਉਹ ਅਜਿਹੀ ਹੈਗੀ ਆ ਜਿੱਥੇ ਕਿ ਸਾਡੇ ਮਨ ਵਿੱਚ ਹੈਗਾ ਆ ਵੀ ਬੱਚੇ ਸਾਡੀ ਕਲਚਰ ਫੋਲੋ ਕਰਨ। ਬੱਚੇ ਸਾਡੇ ਗਾਹਾਂ ਜਿਹੜੇ ਬੱਚੇ ਆ ਉਹ ਕਹਿੰਦੇ ਵੀ ਯੂ ਆਰ ਰੇਸਿਸਟ, ਤੁਸੀਂ ਕਿਉਂ ਕਹਿੰਦੇ ਹੋ ਆਹ ਕਰੋ ਆਹ ਕਰੋ, ਤੁਸੀਂ ਯੂ ਆਰ ਬੀਇੰਗ ਰੇਸਿਸਟ, ਯੂ ਨੀਡ ਟੂ ਬੀ ਰਿਪੋਰਟਡ ਟੂ ਦੀ ਲਾਅ, ਤੁਸੀਂ ਗਲਤ ਪਾਸੇ ਜਾ ਰਹੇ ਆ, ਦੈਟਸ ਨਾਟ ਵਾਟ ਦ ਲਾਅ ਇਜ਼। ਸੋ ਰੀਅਲੀ ਐਂਡ ਟਰੂਲੀ ਸਾਡੇ ਵਿੱਚ ਇੰਨੀ ਭਾਰੀ ਚੇਂਜਸ ਆ ਗਈ ਆ ਤੇ ਬੱਚਿਆਂ ਨੂੰ ਸਾਡੇ ਵੱਲ ਦਾ ਪਤਾ ਕੀ ਆਉਣਾ ਹੈ, ਉਹ ਤਾਂ ਗਲਤ ਪਾਸੇ ਇੰਨਾ ਚਲੇ ਗਏ ਆ, ਉਹ ਕਹਿੰਦੇ ਵੀ ਤੁਸੀਂ ਗਲਤ ਗੱਲਾਂ ਕਰਦੇ ਆ, ਤੁਸੀਂ ਰੇਸਿਸਟ ਹੈਗੇ ਹੋ। ਜਿਹੜੀ ਗਾਹਾਂ ਅੱਜ ਕੱਲ੍ਹ ਦੁਨੀਆ ਹੈਗੀ ਹੈ ਉਹ ਸਾਰੇ ਇੱਕੋ ਜਿਹੀ ਹੈਗੀ ਹੈ, ਚਾਹੇ ਤੁਸੀਂ ਚਿੱਟੇ ਘਰ 'ਚ ਬਹਿ ਜਾਓ ਜਾਂ ਕਾਲੇ ਘਰ 'ਚ ਬਹਿ ਜਾਓ, ਕਿਸੇ ਵੀ ਇਟ ਸ਼ੁਡ ਬੀ ਫਾਈਨ, ਇਟ ਸ਼ੁਡ ਨਾਟ ਬੀ ਐਨ ਇਸ਼ੂ। I shall end up there. Thanks very much. Right. Let me just ਪਹਿਲਾਂ ਸੁਖਮਿੰਦਰ ਸਿੰਘ ਜੀ, ਫਿਰ ਹੱਥ ਖੜਾ ਕੀਤਾਗਾ ਸੰਤੋਖ ਸਿੰਘ ਨੇ ਕੀਤਾਗਾ, ਗੁਰਮੀਤ ਨੇ ਖੜਾ ਕੀਤਾ ਤੇ ਪਰਮਜੀਤ। ਹਾਂਜੀ ਸੰਤੋਖ ਤੁਸੀਂ ਆਉਣਾ ਪਹਿਲਾਂ। ਮੈਂ ਲਿਸਟ ਬਣਾਈ ਹੋਆ ਜਿਹਨਾਂ ਦੇ ਹੱਥ ਤਰਤੀਬ ਮਾਰਿਆ,
Okay, ਦੱਸੋ ਜੀ, who is the next one? ਪਹਿਲਾਂ ਹੈਗੇ ਸੁਰਿੰਦਰ ਭੈਣ ਜੀ ਨੇ ਬਹੁਤ ਚਿਰ ਦਾ ਕੀਤਾ ਹੈ, ਸੁਰਿੰਦਰ ਕਲਸੀ। Okay. ਉਹਨਾਂ ਤੋਂ ਬਾਅਦ ਆ ਸੁਖਵਿੰਦਰ ਸਿੰਘ ਜੀ, ਉਹਨਾਂ ਤੋਂ ਬਾਅਦ ਆ ਗੁਰਮੀਤ ਭੈਣ ਜੀ, ਤੇ ਉਹਨਾਂ ਤੋਂ ਬਾਅਦ ਆ ਪਰਮਜੀਤ। Okay, ਠੀਕ ਹੈ। ਹਾਂਜੀ ਸੁਰਿੰਦਰ ਭੈਣ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। I will be very short, not going into any theory or any philosophical way to say. ਮੈਂ ਉਹ ਨਰਿੰਦਰ ਭੈਣ ਜੀ ਦੇ ਇੱਕ ਦੇ ਸਵਾਲ ਦਾ ਜਵਾਬ ਦੇਣਾ ਚਾਹੁੰਦੀ ਸੀਗੀ ਕਿ ਜਾਓ ਤੁਸੀਂ, ਉਹਨਾਂ ਨੇ ਕਿਹਾ ਕਿ ਵੀ ਹੁਣ ਬੱਚਿਆਂ ਨੂੰ ਕੀ ਕਰੀਏ, ਅਸੀਂ ਕਿੱਦਾਂ ਆਪਣੇ ਇਸ ਪਾਸੇ ਲੈ ਆਈਏ। I think it has become very late for our young people, ਜਿਹੜੇ ਹੁਣ 30s 40s ਵਿੱਚ ਹੈਗੇ ਆ, ਉਹਨਾਂ ਨੂੰ ਲਿਆਉਣਾ ਬੜਾ ਮੁਸ਼ਕਲ ਹੈਗਾ। ਜਾਂ ਤਾਂ we are to be blamed, we should have done this long time ago. We couldn't do it because of the circumstances in those days or whatever it is. Chota ja example dindi hegi hai. I moved to this town Crawley from London about 30-40 years ago. I was full of life in those days. I was young. मैं उन्होंने कहा कि तुसी बच्चों को पंजाबी ऐसे जो मैं गुरुद्वारे विच आई, मैं क्या I will teach the Punjabi to the children. पर मैं क्या not कि तुसी भी मेरे घर आ जाओ गुरुद्वारे फ्री दा जाओ, मैं क्या I'll do it through my college. I want the young people to come. In those days, जेरे about 20s which 30s which I guess again. So I did it through my college in the evening to come and I teach them Punjabi. Would you believe? कोई बच्चा नहीं आया, कोई youngster नहीं आया. When I went to the Gurdwara, क्योंकि मैं नवी सी, जब मैं अपने स्टूडेंट्स देखे होते, साडे प्रेसिडेंट साहब बैठे हैं, साडे ट्रेजरर साहब बैठे हैं, ਵੱਡੇ ਵੱਡੇ ਬੰਦੇ बैठे हैं, ਜਿਹੜੇ कि साडे मेरे grandfathers वर्गे होने, they all came to learn Punjabi. And I was so surprised. तो एक मैं बच्चे ने पूछा, do you want to learn Punjabi? कहती, yes, I'm learning Punjabi, but nobody speaks Punjabi at home. ना मेरी मम बोलते हैं, ना मेरे डैड बोलते हैं। ਤਾਂ ਉਹ ਛੋਟੇ ਛੋਟੇ ਬੱਚਿਆਂ ਨੂੰ ਪੰਜਾਬੀ ਸਿਖਾਉਣ ਦਾ ਕੀ ਫਾਇਦਾ ਹੈਗਾ ਜਦ ਕਿ ਉਹਨਾਂ ਦੇ ਆਪਣੇ ਮਾਪੇ ਪੰਜਾਬੀ ਨਹੀਂ ਬੋਲ ਸਕਦੇ। ਓਕੇ, ਥੈਂਕ ਯੂ ਜੀ। ਸੁਖਵਿੰਦਰ ਸਿੰਘ ਜੀ। ਸੁਖਵਿੰਦਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ। Problems are many, but solutions are nowhere to be seen. ਕਿਉਂਕਿ ਨਾ ਜਿਹੜੀ ਆਪਾਂ environment 'ਚ ਰਹਿ ਰਹੇ ਹਾਂ, 85% is alien. ਸਾਡੇ ਵਾਸਤੇ, ਸਾਡੇ ਬੱਚਿਆਂ ਵਾਸਤੇ ਨਹੀਂ ਆ alien. ਸਾਡੇ ਵਾਸਤੇ environment is alien. ਕਿਉਂਕਿ ਅਸੀਂ ਉਹ ਲੱਭ ਰਹੇ ਆ ਜਿਹੜਾ ਸਾਨੂੰ ਇੰਡੀਆ ਵਿੱਚ ਸੀਗਾ ਤੇ ਅਫਰੀਕਾ ਦੇ ਵਿੱਚ ਸੀਗਾ, ਉਹ ਇੱਥੇ ਨਹੀਂ ਮਿਲਣਾ ਸਾਨੂੰ ਉਹ। ਤੇ ਦੂਜੀ ਗੱਲ ਹੈਗੀ ਆ, ਮੈਂ ਕਹਾਂਗਾ ਚਾਹੇ ਉਹ ਧਰਮ ਆ, ਚਾਹੇ ਉਹ ਕਲਚਰ ਆ, ਇਟ ਸਟਾਰਟਸ ਐਟ ਹੋਮ। ਜਿਹੜੀਆਂ ਬਾਹਰਲੀਆਂ ਆਰਗੇਨਾਈਜੇਸ਼ਨਸ ਹੈਗੀਆਂ, ਗੁਰਦੁਆਰਾ ਲਾ ਲਓ, ਸਪੋਰਟਸ ਕਲੱਬ ਲਾ ਲਓ ਜਾਂ ਹੋਰ ਕਲੱਬਸ ਲਾ ਲਓ, they can supplement it, but it has to start at home. ਤੇ ਆਪਾਂ ਸਾਰੇ ਕਹਿ ਚੁੱਕੇ ਹਾਂ, we are lacking role models, and that's something we need to address. ਸਾਡੀ ਜਿਹੜੀਆਂ ਗਲਤੀਆਂ ਕੀਤੀਆਂ ਹੈਗੀਆਂ throughout our life, ਅਸੀਂ ਬੱਚਿਆਂ ਦੇ ਨਾਲ engage ਨਹੀਂ ਹੋਏ। ਜਿੱਥੇ ਸਾਨੂੰ ਟਾਈਮ ਸਪੈਂਡ ਕਰਨਾ ਚਾਹੀਦਾ ਸੀਗਾ, ਅਸੀਂ ਟਾਈਮ ਸਪੈਂਡ ਨਹੀਂ ਕੀਤਾ, and we are paying the price for that now. ਤੇ ਦੇਖੋ ਨਾ, ਅੱਜ ਕੱਲ੍ਹ ਬੱਚਿਆਂ ਦੇ ਐਜੂਕੇਸ਼ਨਲੀ ਪ੍ਰੈਸ਼ਰ ਕਾਫੀ ਹੈਗੇ ਆ। GCSE ਆ ਜਾਂਦੀ, ਫਿਰ ਹੋਰ ਆ ਜਾਂਦਾ, A ਲੈਵਲ ਆ ਜਾਂਦਾ, ਯੂਨੀਵਰਸਿਟੀ ਐਂਟਰੈਂਸ ਐਗਜ਼ਾਮਸ ਆ ਜਾਂਦੇ। ਜੇ ਉਹਦੇ ਦੌਰਾਨ ਅਸੀਂ ਬੱਚਿਆਂ ਨੂੰ ਕਹੀਏ hang on, you must really learn Punjabi first, ਤੇ ਉਹ ਕਹੇਗਾ ਯਾਰ hang on, ਪੰਜਾਬੀ ਮੈਂ ਇਹ ਯੂਜ਼ ਕਿੱਥੇ ਕਰਨੀ ਆ। I understand from a religion and culture point of view, ਗੁਰਬਾਣੀ ਸਮਝਣ ਨੂੰ ਸਾਨੂੰ ਪੰਜਾਬੀ ਦੀ ਲੋੜ ਆ, ਪਰ I think these things need to be phased in at the right time frame. ਤੇ ਜੇ ਬੱਚਿਆਂ ਨੂੰ ਦੇਖੀਏ ਵੀ ਬੱਚੇ ਦੂਰ ਜਾ ਰਹੇ ਕਿ ਲਾਗੇ ਆ ਰਹੇ, I think we need to look at ਉਹ religious functions ਸਾਡੀਆਂ ਜੁਆਇਨ ਕਰਦੇ ਆ, engagements, weddings, ਹੋਰ ਚੀਜ਼ਾਂ। ਪਤਾ ਕੀ ਹੈ, I tell you, it's a huge problem, and I'm not sure how we're going to tackle
the entirety of this culture and religion thing. Thank you. ਗੁਰਮੀਤ ਭੈਣ ਜੀ। ਜੀ ਮੈਂ ਤੇ ਛੋਟਾ ਜਿਹਾ ਪੁਆਇੰਟ ਨਰਿੰਦਰ ਭਾਜੀ ਨੇ ਰੇਜ਼ ਕੀਤਾ ਸੀਗਾ ਕਿ ਜੇ ਹੁਣ ਪੇਰੈਂਟ ਕੋਈ ਆ ਗਿਆ ਪੰਜਾਬੀ ਕਲਾਸ 'ਚ ਆਪਣੇ ਬੱਚੇ ਨੂੰ ਐਨਰੋਲ ਕਰਨ ਵਾਸਤੇ, ਪਰ ਉਹ ਪੇਰੈਂਟ ਨੂੰ ਪੰਜਾਬੀ ਨਹੀਂ ਆਉਂਦੀ ਹੈਗੀ, ਤਾਂ ਅਸੀਂ ਉਹਨੂੰ ਕਹਤਾ ਉਹ ਹਿਪੋਕ੍ਰਿਟ ਹੈ, ਆਪ ਤੇ ਉਹਨੂੰ ਪੰਜਾਬੀ ਸਿੱਖੀ ਨਹੀਂ ਤੇ ਹੁਣ ਬੱਚਿਆਂ ਨੂੰ ਸਿਖਾਉਣਾ ਚਾਹੁੰਦਾ। ਪਰ ਇਟ ਕੁਡ ਬੀ ਕਿ ਉਹਨੂੰ ਰੀਅਲਾਈਜ਼ੇਸ਼ਨ ਹੋ ਗਈ ਆ ਕਿ ਦਿਸ ਇਜ਼ ਸਮਥਿੰਗ ਆਈ ਸ਼ੁਡ ਹੈਵ ਡਨ but I wasn't able to do, but I'm going to make damn sure that my children pick up this language, they learn this language. We have to keep an open mind there. I know two cases, two parents ਜਿਨ੍ਹਾਂ ਨੇ ਨਾ in later age ਜਦੋਂ ਬੱਚਿਆਂ ਨੂੰ ਪੰਜਾਬੀ ਕਲਾਸ enroll ਕੀਤਾ, ਆਪ ਵੀ ਉੱਥੇ enroll ਹੋ ਗਏ, ਆਪ ਵੀ ਉਹਨਾਂ ਨੇ ਗੁਰਮੁਖੀ ਸਿੱਖੀ, so much so one of them then started studying Gurbani as well. ਕਿੱਥੇ ਇੱਕ ਟਾਈਮ ਤੇ ਬਿਲਕੁਲ ਪੰਜਾਬੀ ਵਾਸ ਐਨ ਏਲੀਅਨ ਲੈਂਗੁਏਜ ਫॉर दैट ਪਰਸਨ। ਤੇ ਬਾਕੀ ਜਿਹੜੀ ਇੰਗੇਜਮੈਂਟ ਆਪਾਂ ਬੱਚਿਆਂ ਦੀ ਇੰਗੇਜਮੈਂਟ ਕਰਦੇ ਕਹਿੰਦੇ ਆ ਨਾ, ਕਿੱਦਾਂ ਅਸੀਂ ਇੰਗੇਜ ਕਰੀਏ ਉਹਨਾਂ ਨੂੰ, ਸਾਡੇ ਸਾਹਮਣੇ ਉਹ ਕਹਿੰਦੇ ਆ ਨਾ, ਜੇ ਰੋਲ ਮਾਡਲ ਅਸੀਂ ਦੇਖਣੇ ਆ, ਆਮ ਅਫਰੇਡ ਟੂ ਸੇ ਕਿ ਸਾਨੂੰ ਜਾਂ ਮੁਸਲਿਮ ਜਾਂ ਜੂਇਸ਼ ਕਮਿਊਨਿਟੀ ਨੂੰ ਦੇਖਣਾ ਚਾਹੁੰਦੇ, ਉਹਨਾਂ ਦੀ ਏਮ ਹੈਗੀ ਹੈ ਲਾਈਫ ਦੇ ਵਿੱਚ ਕਿ ਉਹ ਆਪਣੇ ਬੱਚਿਆਂ ਨੂੰ ਜਿਵੇਂ 5 ਸਾਲ ਤੇ ਉਹਨਾਂ ਨੂੰ ਕੁਰਾਨ ਸਿਖਾਉਣੀ ਸ਼ੁਰੂ ਕਰਦੇ, ਰੱਟਾ ਲਾ ਲਓ, ਇਹ ਕੋਈ ਨੁਕਸਾਨ ਨਹੀਂ। ਅਸੀਂ ਵੀ 4-4 5-5 ਸਾਲ ਤੇ ਨਾ ਟੇਬਲਸ ਦੇ ਰੱਟੇ ਲਾਏ ਸੀ, ਸਾਨੂੰ ਸਮਝ ਨਹੀਂ ਸੀ ਆਉਂਦੀ ਉਹ ਟੇਬਲਸ ਕੀ ਹੈਗੇ ਆ, ਪਰ ਰੱਟੇ ਤੇ ਲਾਏ ਸੀ ਨਾ, ਬਾਅਦ ਦੇ ਵਿੱਚ ਸਾਨੂੰ ਉਹਨਾਂ ਦਾ ਮੀਨਿੰਗ ਪਤਾ ਲੱਗ ਗਿਆ। ਬਟ ਦ ਥਿੰਗ ਇਜ਼, ਕ੍ਰੂਸ਼ਲ ਥਿੰਗ ਇਜ਼, ਰੱਟੇ ਲੱਗਣੇ ਚਾਹੀਦੇ ਜ਼ਰੂਰ। ਸਾਡੇ ਬੱਚਿਆਂ ਨੂੰ ਵੀ ਅਸੀਂ ਬਾਣੀਆਂ ਕੰਠ ਕਰਾ ਦਈਏ ਜਦੋਂ ਉਹ ਛੋਟੇ ਹੈਗੇ ਆ, ਨਹੀਂ ਸਮਝ ਆਏਗੀ ਉਹਨਾਂ ਨੂੰ, ਬਾਅਦ ਦੇ ਵਿੱਚ ਆ ਜਾਏਗੀ ਸਮਝ, ਬਾਅਦ ਦੇ ਵਿੱਚ ਅਪਲਾਈ ਕਰ ਸਕਦੇ ਆ, ਬਟ get them engaged from a very young age. ਤੇ ਹਰ ਇੱਕ ਏਜ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇਕੱਠੇ ਰੱਖੀਏ ਇਨਾਰ ਜਿਹੜੇ ਹੈਗੇ ਹੁਣ ਸਕੂਲ ਦੇ, ਜਦੋਂ ਪੰਜਾਬੀ ਸਕੂਲ ਦੇ ਐਵਰੀ ਸੰਡੇ ਜਦੋਂ ਜਾਂਦੇ ਹੈਗੇ, ਸੌਰੀ ਆਮ ਜਸਟ ਟ੍ਰਾਈਂਗ ਟੂ ਰਸ਼, ਜਿਵੇਂ ਮੁਸਲਮਾਨ ਦਾ ਐਗਜ਼ਾਮਪਲ ਮੈਂ ਦੇਖਦੀ ਹਾਂ, ਇਸਲਾਮਿਕ ਕਮਿਊਨਿਟੀ ਤਕਰੀਬਨ ਐਵਰੀ ਡੇ ਹਰ ਰੋਜ਼ ਬੱਚਿਆਂ ਨੂੰ ਮਦਰਸੇ ਭੇਜਦੇ ਆ, ਔਰ ਜੋ ਕੁਝ ਸਕੂਲ ਵਿੱਚ ਸਿੱਖਿਆ ਹੁੰਦਾ ਨਾ ਸਾਰਾ ਦਿਨ ਬੱਚਿਆਂ ਨੇ, ਉੱਥੇ ਜਾ ਕੇ ਉਹਨੂੰ ਦੇ ਮੇਕ ਸ਼ੋਰ ਕਿ ਉਹ ਨਿਕਲ ਜਾਵੇ ਉਹਨਾਂ ਦੇ ਦਿਮਾਗ ਵਿੱਚ, ਤੇ ਇਸਲਾਮਿਕ ਐਜੂਕੇਸ਼ਨ ਉਸ ਲਈ ਉਹਨਾਂ ਦੇ ਅੰਦਰ ਵੜ ਜਾਵੇ। ਚਲੋ ਅਸੀਂ ਹਰ ਰੋਜ਼ ਨਹੀਂ ਕਰ ਸਕਦੇ, ਪਰ ਜਿਹੜੀਆਂ ਸੰਡੇ ਸਾਡੀਆਂ ਜਿਹੜੀਆਂ ਕਲਾਸਿਸ ਲੱਗਦੀਆਂ ਹੈਗੀਆਂ, ਸਪਲੀਮੈਂਟਰੀ ਕਲਾਸਿਸ, ਸਿਰਫ ਪੰਜਾਬੀ ਦੀਆਂ ਗੁਰਮੁਖੀ ਦੀਆਂ ਰਹਿ ਗਈਆਂ। ਮੈਂ ਵੀ ਦੇਖਿਆ ਪਿਛਲੇ 20-25-30 ਸਾਲਾਂ ਦੇ ਵਿੱਚ ਪਤਾ ਕੀ ਚੇਂਜ ਆਇਆ ਪੰਜਾਬੀ ਕਲਾਸਿਸ ਦੇ ਵਿੱਚ, ਉਹ ਬਲੈਕ ਬੋਰਡ ਤੋਂ ਹੁਣ ਵਾਈਟ ਬੋਰਡ ਬਣ ਗਿਆ, ਸਿਰਫ ਇੰਨਾ ਹੀ ਚੇਂਜ ਆਇਆ, ਨਹੀਂ ਤਾਂ ਇਟਸ ਆਲ ਚੋਕ ਐਂਡ ਟੋਕ। ਟੈਕਨੋਲੋਜੀ ਇੰਨੀ ਵੱਧ ਗਈ ਆ, ਪਰ ਸਾਡੀਆਂ ਪੰਜਾਬੀ ਕਲਾਸਿਸ ਉੱਥੇ ਦੀਆਂ ਉੱਥੇ ਰਹੀਆਂ, ਗੁਰਦੁਆਰਿਆਂ ਦੀਆਂ ਜਿਹੜੀਆਂ ਹੈਗੀਆਂ ਗੋਲਕਾਂ ਭਰੀਆਂ ਪਈਆਂ ਪੈਸਿਆਂ ਦੇ ਨਾਲ। ਉਹ ਕਿਉਂ? ਦੇਖੋ ਸਾਡੀ ਜਿਹੜੀ ਨੈਕਸਟ ਸਾਡਾ ਜਿਹੜਾ ਫਿਊਚਰ ਹੈਗਾ ਆ, ਉਹ ਸਾਡੀ ਸਭ ਤੋਂ ਵੱਡੀ ਇਨਵੈਸਟਮੈਂਟ ਹੈ, ਬੱਚਿਆਂ ਦੇ ਵਿੱਚ ਜੋ ਇਨਵੈਸਟਮੈਂਟ ਕਰਨੀ ਹੈਗੀ ਆ। ਤੁਸੀਂ ਉਹ ਉਹਨਾਂ ਕਲਾਸਿਸ ਨੂੰ ਅਪ ਟੂ ਡੇਟ ਲਿਆਓ, ਉਹ ਬੱਚੇ ਆਪੇ ਆਣਗੇ, ਦੌੜੇ ਆਣਗੇ ਉਸ ਕਲਾਸ ਦੇ ਵਿੱਚ। ਜੇ ਉਹਨਾਂ ਦੇਖਿਆ ਕਿ ਚੋਕ ਐਂਡ ਟੋਕ ਹੀ ਹੈਗਾ ਹੈ, ਤੇ ਉਹ ਦੇ ਵਿਲ ਨਾਟ ਗੈਟ ਇੰਗੇਜਡ। ਇਸ ਤਰ੍ਹਾਂ ਹੀ ਨਾ ਅਗੇਨ ਗੁਰਦੁਆਰਿਆਂ ਦਾ ਰੋਲ ਹੈਗਾ ਆ ਕਿ ਬੱਚਿਆਂ ਵਾਸਤੇ ਹੋਰ ਸੋਸ਼ਲ ਫੰਕਸ਼ਨਸ ਉੱਥੇ ਰੱਖਣ, ਤਾਂ ਕਿ ਐਵਰੀ ਫਰਾਈਡੇ ਨਾਈਟ ਜਿਹੜੀ ਮਾਵਾਂ ਨੂੰ, ਮੈਨੂੰ ਪਤਾ ਇੰਨੀਆਂ ਮਾਵਾਂ ਤੰਗ ਹੈਗੀਆਂ, ਫਰਾਈਡੇ ਨਾਈਟ ਹੁੰਦੀ ਨਹੀਂ, ਬੱਚੀਆਂ ਜਦੋਂ 14, 15, 16 ਸਾਲ ਦੀਆਂ ਹੁੰਦੀਆਂ ਨਾ, they want to go to night clubs because their friend is having a birthday party there. They want to go out and about. At the end of the day, they just want to be with their peer groups. ਉਹ peer groups ਅਸੀਂ create ਕਰੀਏ ਜਿੱਥੇ ਨਾ safe environment ਆਪਾਂ create ਕਰੀਏ, ਤੇ ਬੱਚਿਆਂ ਨੂੰ opportunities ਦਿੱਤੀਆਂ ਜਾਣ ਕਿ ਉਹ ਇਕੱਠੇ ਹੋਣ ਉੱਥੇ। ਅਸੀਂ ਬੱਚਿਆਂ ਨੂੰ ਹੈ ਨਾ ਬੰਨ ਕੇ ਨਹੀਂ ਰੱਖਣਾ, ਪਰ ਉਹਨਾਂ ਨੂੰ engage ਕਰਕੇ ਰੱਖੋ, ਤੇ ਐਟਲੀਸਟ ਅਸੀਂ ਉਹਨਾਂ ਨੂੰ ਸੰਭਾਲ ਸਕਦੇ ਹਾਂ। That's all I want to say. Thank you, thank you. ਡਾਕਟਰ ਸਾਹਿਬ ਮੈਂ ਬੜਾ ਨਾਂ ਲੈ ਦਿੰਦਾ, ਵਾਕਿਆ ਬੜਾ ਪਰੇਸ਼ਾਨੀ ਨਾਲ। ਹੁਣ ਪਰਮਜੀਤ ਭੈਣ ਜੀ ਨੇ ਬੋਲਣਾ, ਉਹਨਾਂ ਤੋਂ ਬਾਅਦ ਸਤਵੰਤ ਰਾਏ ਤੇ ਉਹਨਾਂ ਤੋਂ ਬਾਅਦ ਆਪਣੇ ਸੁਖਵਿੰਦਰ ਭਾਜੀ ਦੇ ਮੈਸੇਜ, ਤੇ ਉਹਨਾਂ ਤੋਂ ਬਾਅਦ ਹੈਗੇ ਆਪਣੇ ਸਤਨਾਮ ਸਿੰਘ ਜੀ ਦੇ ਆਪਣੇ ਪੰਡਾਲ ਸਾਹਿਬ। ਥੈਂਕ ਯੂ। ਓਕੇ ਓਕੇ ਸਰ ਸਤਿ ਸ਼੍ਰੀ ਅਕਾਲ। ਹਾਂਜੀ ਮੈਂ ਆਪਣਾ ਐਕਸਪੀਰੀਅੰਸ ਦੱਸਣਾ ਚਾਹੁੰਦੀ, ਮੈਨੂੰ ਨਹੀਂ ਪਤਾ ਕਿਸੇ ਹੋਰ ਦਾ। ਸਿਰਫ ਮੇਨ ਪੁਆਇੰਟ ਦੱਸੋ ਜਾਣਗੇ, ਮੇਨ ਇਸ਼ੂ ਉਹ ਹੈ। ਸਾਰੇ ਕਹਿੰਦੇ ਪੰਜਾਬੀ ਬੋਲਣੀ ਚਾਹੀਦੀ, ਮੈਂ ਅੱਜ ਵੀ ਪੰਜਾਬੀ ਬੋਲਦੀ, ਮੈਨੂੰ ਜਵਾਬ ਨਹੀਂ ਪੰਜਾਬੀ ਚ ਆਉਂਦੇ, ਉਹ ਚੰਗੀ ਤਰ੍ਹਾਂ ਨਾਲ ਸਮਝਦੇ ਆ, ਕੋਈ ਪ੍ਰੋਬਲਮ ਨਹੀਂ ਹੁੰਦੀ ਸਮਝਣ ਦੇ ਵਿੱਚ। ਜਿੱਥੇ ਲੋੜ ਪੈਂਦੀ ਉੱਥੇ ਥੋੜੀ ਥੋੜੀ ਬੋਲਦੇ ਵੀ ਆ, ਐਕਸੈਂਟ ਪੂਰੀ ਨਹੀਂ ਗੀ। ਪਰ ਮੈਂ ਇੱਕ ਚੀਜ਼ ਜਿੱਦਾਂ
ਸ਼ਿੰਦੀ ਭੈਣ ਜੀ ਨੇ ਕਿਹਾ ਕਿ ਆਪਾਂ ਨੂੰ ਭੇਜਣਾ ਚਾਹੀਦਾ ਗੁਰਦੁਆਰੇ, ਸਾਰਿਆਂ ਨੂੰ ਪਹਿਲਾਂ ਆਪਾਂ ਨੂੰ ਗੁਰਦੁਆਰੇ ਦਾ ਐਟੀਟਿਊਡ ਚੇਂਜ ਕਰਨਾ ਚਾਹੀਦਾ ਆਈ ਥਿੰਕ, ਕਿਉਂਕਿ ਮੈਂ ਬਹੁਤ ਟਰਾਈ ਕੀਤੀ ਉਹ ਪੰਜਾਬੀ ਸਿੱਖ ਲੈਣ। ਗੁਰਦੁਆਰਿਆਂ 'ਚ ਉਹ ਊੜਾ ਐੜੇ ਤੋਂ ਗਾਂ ਨਹੀਂ ਕਦੀ ਵੱਧਦੇ। ਦੂਸਰਾ, ਪੰਜਾਬੀ ਉੱਥੇ ਸਿਖਾਉਣ ਦੀ, ਜਾਂ ਆਪਣੇ ਜਿਹੜੇ ਗੁਰਦੁਆਰਿਆਂ ਦੇ ਮੋਹਰੀ ਆ ਨਾ, ਉਹਨਾਂ ਨੂੰ ਬੱਚਿਆਂ ਨੂੰ ਬੋਲਣ ਦਾ ਨਹੀਂ ਪਤਾ। ਬੱਚਿਆਂ ਨੂੰ ਜਿਹੜੀਆਂ ਉਹ ਝਿੜਕਾਂ ਮਾਰ ਮਾਰ ਕੇ ਏਦਾਂ ਬੈਠੋ ਏਦਾਂ, ਇੱਥੋਂ ਦੇ ਬੱਚੇ ਹੁਣ ਬਹੁਤ ਡਿਫਰੈਂਟ ਆ। ਜੇ ਕਿਸੇ ਕੋ ਬੈਠ ਨਹੀਂ ਹੁੰਦਾ, ਜੇ ਆਪਣੇ ਬੱਚਿਆਂ ਦੀ ਕਈਆਂ ਦੀ ਪ੍ਰੋਬਲਮ ਆ, ਆਪਣੀ ਕਮਿਊਨਿਟੀ ਨੂੰ ਅੰਡਰਸਟੈਂਡਿੰਗ ਹੀ ਹੈ ਨੀ ਗੀ, ਸੋਚ ਕੇ ਸੈਲਫ ਸੋਚਣ ਦੀ ਕਿ ਇਸ ਬੱਚੇ ਨੂੰ ਕੋਈ ਪ੍ਰੋਬਲਮ ਵੀ ਹੋ ਸਕਦੀ ਆ, ਕਿ ਏਦਾਂ ਦੇ ਬਿਹੇਵੀਅਰ ਕਰਦਾ ਵਾ। ਉਹ ਆਪਣੀ ਪਹਿਲਾਂ ਆਪਣੇ ਗੁਰਦੁਆਰੇ ਦੀ ਜਨਰੇਸ਼ਨਸ ਨੂੰ ਸਮਝਣਾ ਪਊਗਾ ਕਿ ਅੱਜ ਕੱਲ ਬਹੁਤ ਸਾਰੀਆਂ ਜ਼ਰੂਰਤਾਂ ਵਾ ਕਮਿਊਨਿਟੀਆਂ ਦੇ ਵਿੱਚ, ਬਹੁਤ ਸਾਰੀਆਂ ਇਲਨੈਸ ਆ, ਕਈਆਂ ਨੂੰ ਖਾਣ ਦੀ, ਕਈਆਂ ਨੂੰ ਬੈਠਣ ਦੀ, ਕਈਆਂ ਨੂੰ ਬੋਲਣ ਦੀ, ਕਈਆਂ ਨੂੰ ਬਿਹੇਵੀਅਰ ਦੀ। ਉਹਨਾਂ ਸਾਰੀਆਂ ਚੀਜ਼ਾਂ ਨੂੰ ਲਰਨ ਕਰਕੇ ਬੱਚਿਆਂ ਦਾ ਪਹਿਲਾਂ ਟਰਸਟ ਗੇਨ ਕਰਨ। ਜੇ ਆਪਾਂ ਨੂੰ ਉਹਨਾਂ ਨਾਲ ਬੋਲਣਾ ਹੀ ਨਹੀਂ ਆਊਗਾ ਟਰਸਟ ਗੇਨ ਕਰਕੇ, ਆਪਾਂ ਬੱਚਿਆਂ ਨੂੰ ਕਦੀ ਗੁਰਦੁਆਰੇ, ਕਦੀ ਕਿਸੇ ਐਕਟੀਵਿਟੀ 'ਚ ਸ਼ਾਮਲ ਨਹੀਂ ਕਰ ਸਕਾਂਗੇ, ਕਿਉਂਕਿ ਉੱਥੇ ਦੇ ਮੋਹਰੀਆਂ ਨੂੰ ਤੇ ਇੰਨਾ ਹੀ ਨਹੀਂ ਅੰਡਰਸਟੈਂਡਿੰਗ ਦੇਖਣ ਕਿ ਇਸ ਬੱਚੇ ਦੇ ਬਿਹੇਵੀਅਰ 'ਚ ਡਿਫਰੈਂਟ ਆ, ਕਿਉਂ ਡਿਫਰੈਂਟ ਆ। ਨੋਬਡੀ ਬੋਦਰ ਟੂ ਲਰਨ ਕਿ ਉਸ ਬੱਚੇ 'ਚ ਬਿਹੇਵੀਅਰ 'ਚ ਕਿਉਂ ਡਿਫਰੈਂਸ ਆ। ਉਹਨਾਂ ਨੂੰ ਏਦਾਂ ਲੱਗਦਾ ਕਿ ਉਹ ਬੱਚੇ ਸਪੋਇਲਡ ਆ। ਸਾਰੇ ਬੱਚੇ ਸਪੋਇਲਡ ਨਹੀਂ ਹੁੰਦੇ। ਅੱਜ ਕੱਲ ਦੀਆਂ ਪ੍ਰੋਬਲਮਸ ਬਹੁਤ ਵੱਡੀਆਂ ਵਾ। We need to educated person in Gurdwara. We need to activity to ਬੱਚੇ according to ਬੱਚਿਆਂ ਦੀ ਸਿਚੁਏਸ਼ਨ ਦੇ ਹਿਸਾਬ ਨਾਲ, ਉਹਨਾਂ ਦੇ ਬਿਹੇਵੀਅਰ ਦੇ ਹਿਸਾਬ ਨਾਲ। ਔਰ ਮੈਂ ਸਾਰਿਆਂ ਨੂੰ ਵੱਡੀ ਗੱਲ ਮੈਂ ਕਹੂੰਗੀ ਕਿ ਆਪਣੇ ਬੱਚਿਆਂ ਨਾਲ ਟਾਕ ਕਰੋ ਹਰੇਕ ਸਟੇਜ ਤੇ। ਮੈਨੂੰ ਨਹੀਂ ਪਤਾ ਮੈਂ ਕਾਮਯਾਬ ਹੋਊਂਗੀ ਕਿ ਨਹੀਂ, ਪਰ ਸੋ ਫਾਰ ਸੋ ਗੁੱਡ ਕਹਿ ਸਕਦੀ ਆ। ਐਂਡ 'ਚ ਨਤੀਜਾ ਕੀ ਹੋਊਗਾ ਨਹੀਂ ਮੈਨੂੰ ਪਤਾ। ਓਕੇ, ਤੁਹਾਡੀ ਗੱਲ ਸਹੀ ਆ ਭੈਣ ਜੀ। ਗੱਲ ਤਾਂ ਇਹ ਆ ਵੀ ਗੁਰਦੁਆਰਿਆਂ ਦੇ ਜਿਹੜੇ ਮੂੰਹਜ਼ਬਾਨ ਆ ਹਨਾ, ਉਹ ਦੇਸੀ ਘੀ ਦਾ ਪ੍ਰਸ਼ਾਦ ਖਾ ਕੇ ਮੁੱਛਾਂ ਨੂੰ ਬਟਾ ਚੜੀ ਜਾਂਦੇ ਆ, ਕੰਮ ਤਾਂ ਉਹ ਕਰਨਾ ਨਹੀਂ ਉਹਨੂੰ ਸਿੱਧਾ। ਤੋ ਰਿਐਲਿਟੀ ਦੇ ਵਿੱਚ ਕਰਦੇ ਆ। ਨਹੀਂ, ਮੇਰੀ ਕੁੜੀ ਖਾਣਾ ਬਹੁਤ ਥੋੜਾ ਲੈਂਦੀ। ਉਹ ਕਦੀ ਕਵੇ ਨਾ ਥੋੜਾ ਪਾ ਦੋ, ਦੇ ਆਰ ਲਾਫਿੰਗ ਐਂਡ ਸ਼ੀ ਇਜ਼ ਰੀਅਲੀ, ਉਹਨੂੰ ਗੁੱਸਾ ਚੜਦਾ ਹੈ ਕਿ ਇਹਨਾਂ ਨੂੰ ਅੰਡਰਸਟੈਂਡਿੰਗ ਹੈ ਨਹੀਂ ਕਿ ਕੋਈ ਨਹੀਂ ਜ਼ਿਆਦਾ ਖਾਣਾ ਚਾਹੁੰਦਾ। ਹਾਂਜੀ ਉਹਨਾਂ ਨੂੰ ਫਿਰ ਬਹੁਤ ਗੁੱਸਾ ਲੱਗਦਾ ਵਾ। ਸਤਵੰਤ ਰਾਏ ਭੈਣ ਜੀ ਬੋਲਦੇ ਇਹਨਾਂ ਤੋਂ ਬਾਅਦ। ਹਾਂਜੀ, ਮੈਂ 3-4 ਪੁਆਇੰਟ ਲਿਆਣਾ ਚਾਹੁੰਦੀ ਹਾਂ। ਇੱਕ ਕਮਲਜੀਤ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਈ ਸਰਵੇ ਨਹੀਂ ਹੁੰਦੇ। ਸਰਵੇ ਹੁੰਦੇ ਆ 2-3 ਜਿਹੜੇ ਮੇਰੇ ਔਨ ਟਿਪਸ ਹੈਗੇ ਆ। ਇੱਕ ਐਲਕੋਹਲਿਜ਼ਮ ਤੇ ਹੋਇਆ ਸੀ ਸਰਵੇ ਆਪਣੇ ਸਿੱਖਾਂ ਦਾ, ਇੱਕ ਮਿਕਸ ਮੈਰਿਜਸ ਤੇ ਹੋਇਆ ਸੀ, ਤੇ ਇੱਕ ਹੋਰ ਸਰਵੇ ਹੋਇਆ। ਹੋਰ ਵੀ ਕਾਫੀ ਸਰਵੇ ਜਿਹੜੇ ਕਿ ਮੇਰੀ ਨੌਲੇਜ 'ਚ ਨਹੀਂ ਹੈ, ਅਮਰੀਕਾ ਵਿੱਚ ਹੋਏ ਹੈ। ਤੇ ਸੋ ਸੈਕਿੰਡ ਚੀਜ਼ ਹੈ, ਮੈਂ ਇਹ ਕਹਿੰਦੀ ਹਾਂ ਕਿ ਅਸੀਂ ਐਨੇ ਵੀ ਪੈਸੀਮਿਸਟਿਕ ਨਾ ਹੋ ਜਾਈਏ ਕਿ ਅਸੀਂ ਸੋਚਦੇ ਹਾਂ ਕਿ ਸਭ ਕੁਝ ਹੀ ਖਤਮ ਹੋ ਗਿਆ। ਨਹੀਂ, ਇਹ ਬੱਚਿਆਂ ਨੂੰ ਆਪਣੇ ਨਾਲ ਬੰਨਣ ਲਈ ਸਾਨੂੰ ਵੀ ਸਟੈਪ ਓਨੇ ਹੀ ਲੈਣੇ ਪੈਂਦੇ ਆ ਜਿੰਨੇ ਉਹਨਾਂ ਨੂੰ ਸਾਨੂੰ ਸੁਣਨੇ ਲਈ ਲੈਣੇ ਪੈਂਦੇ ਆ। ਸਾਨੂੰ ਅਡੈਪਟ ਕਰਨਾ ਪੈਂਦਾ ਉਹਨਾਂ ਦੇ ਐਟੀਟਿਊਡ ਨਾਲ, ਉਹਨਾਂ ਨਾਲ, ਤੇ ਤਾਂ ਤੁਹਾਡਾ ਜਿਹੜੀ ਬੌਂਡੇਜ, ਫੈਮਿਲੀ ਬੌਂਡੇਜ ਰਹਿੰਦੀ ਹੈ। ਦੈਟਸ ਵੈਰੀ ਇੰਪੋਰਟੈਂਟ। ਤੀਸਰਾ, ਜਿਹੜਾ ਅਸੀਂ ਇੰਨਾ ਜ਼ੋਰ ਲਗਾਉਂਦੇ ਹਾਂ ਕਿ ਪੰਜਾਬੀ ਪੰਜਾਬੀ ਪੰਜਾਬੀ, ਮੈਂ ਬਿਲਕੁਲ ਸਹਿਮਤ ਹਾਂ ਕਿ ਪੰਜਾਬੀ ਸਾਨੂੰ ਬੋਲਣੀ ਚਾਹੀਦੀ, ਪੰਜਾਬੀ ਸਮਝ ਆਉਣੀ ਚਾਹੀਦੀ, ਪੰਜਾਬੀ ਸਾਡੇ ਬੱਚੇ ਪੜ੍ਹਨ ਵੀ। ਮਗਰ ਅਸੀਂ ਜਿਹੜੇ ਇੰਡੀਆ ਤੋਂ ਆਏ ਹੋਏ ਹਾਂ, ਉੱਥੇ ਪੜ੍ਹੇ ਹਾਂ, ਅਸੀਂ ਗੁਰੂ ਗ੍ਰੰਥ ਸਾਹਿਬ ਨਹੀਂ ਸਮਝ ਸਕਦੇ ਪੰਜਾਬੀ ਅੱਛੀ ਤਰ੍ਹਾਂ ਆਉਂਦੇ ਹੋਏ। ਇਹ ਬੱਚੇ ਥੋੜੀ ਜਿਹੀ ਬੇਸਿਕ ਪੰਜਾਬੀ ਸਿੱਖ ਕੇ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਸਮਝਣਗੇ? ਸਾਨੂੰ ਕਮਿਊਨੀਕੇਸ਼ਨ ਬਦਲਣਾ ਪਏਗਾ। ਇਹਨਾਂ ਬੱਚਿਆਂ ਨੂੰ ਅਟਰੈਕਟ ਕਰਨ ਵਾਸਤੇ ਸਾਨੂੰ ਕੋਈ ਅੱਛੇ ਲੋਕ ਜਿਹੜੇ ਕਿ ਇੰਗਲਿਸ਼ ਵਿੱਚ ਉਹਨਾਂ ਨੂੰ ਸਮਝਾ ਸਕਣ, ਉਹ ਹੋਏਗਾ। ਐਂਡ ਨੈਕਸਟ ਮੇਰਾ ਪੁਆਇੰਟ ਹੈਗਾ ਕਿ ਅੱਜ ਤੱਕ ਮੈਂ ਬਹੁਤ ਸਾਰੇ ਪੇਸ਼ੈਂਟ ਦੇਖਦੀ ਹਾਂ, ਬਹੁਤ ਸਾਰੇ ਲੋਕਾਂ ਨਾਲ ਮੇਰਾ ਮਿਲਨ ਹੋਇਆ, ਉਹਨਾਂ ਦੀ ਮੈਂ ਜ਼ਿੰਦਗੀ ਐਜ਼ ਅ ਪਾਰਟਿਸਪੈਂਟ ਅਬਜ਼ਰਵ ਕਰਦੀ ਹਾਂ। ਸਾਨੂੰ ਅੱਜ ਤੱਕ ਸਿੱਖ ਕਲਚਰ ਦਾ ਨਹੀਂ ਪਤਾ। ਅਸੀਂ ਸਿੱਖ ਕਲਚਰ ਨੂੰ ਬੜੇ ਪੂਰੇ ਤਰੀਕੇ ਨਾਲ ਪੰਜਾਬੀ ਕਲਚਰ ਵਿੱਚ ਢਾਲ ਦਿੱਤਾ ਹੋਇਆ ਹੈ।
ਦੇਖੋ ਸਾਨੂੰ ਸ਼ਰਾਰ ਨਹੀਂ ਕਰਨੇ ਚਾਹੀਦੇ, ਸਾਨੂੰ ਵਰਤ ਨਹੀਂ ਰੱਖਣੇ ਚਾਹੀਦੇ, ਸਾਨੂੰ ਪਿਲਗ੍ਰਿਮੇਜ ਨਹੀਂ ਕਰਨੇ ਚਾਹੀਦੇ। ਇਹ ਸਾਡੇ ਸਿੱਖਾਂ ਦੇ ਘਰਾਂ 'ਚ ਹੋ ਰਿਹਾ ਹੈ ਔਰ ਇਹ ਚੀਜ਼ਾਂ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣ ਦੀ ਲੋੜ ਹੈ। ਜੇ ਅਸੀਂ ਆਪਣੇ ਕਲਚਰ ਨੂੰ ਡਿਫਾਈਨ ਕਰਾਂਗੇ ਤਾਂ ਅਸੀਂ ਅੱਗੇ ਪਾਸ ਔਨ ਕਰ ਸਕਾਂਗੇ। ਔਰ ਇਹ ਡਿਫਾਈਨ ਕਰਨਾ ਆਮ ਦਾ ਨਹੀਂ ਹੈ, ਕਿਉਂਕਿ ਸਾਡੀਆਂ ਵਿਚਾਰੀਆਂ ਬਹੁਤ ਸਾਰੀਆਂ ਔਰਤਾਂ ਨੇ ਜਿਹੜੀਆਂ ਕਿ 60, 70, 80 'ਚ ਹੈ, ਉਹਨਾਂ ਨੂੰ ਖੁਦ ਨਹੀਂ ਪਤਾ ਸਿੱਖ ਕਲਚਰ ਕੀ ਹੈ, ਕਿਉਂਕਿ ਉਹ ਪੰਜਾਬ 'ਚ ਰਹੀਆਂ, ਪੰਜਾਬੀ ਕਲਚਰ ਦੇ ਨਾਲ ਟਲੀਆਂ ਹੋਈਆਂ, ਉਹੀ ਉਹ ਅੱਗੇ ਆਪਣੇ ਬੱਚਿਆਂ ਨੂੰ ਦੇ ਰਹੀਆਂ, ਉਹਦੇ 'ਚ ਕੋਈ ਲੌਜਿਕ ਨਹੀਂ ਹੈ। ਤੀਸਰਾ ਇਹ ਆ, ਹੁਣ ਉਹ ਜ਼ਮਾਨਾ ਗਿਆ ਕਿ ਤੁਸੀਂ ਬੱਚਿਆਂ ਨੂੰ ਡਾਂਟ ਕੇ ਬੜਾ ਸਿਟ ਡਾਊਨ। ਹੁਣ ਤੁਹਾਨੂੰ ਪਿਆਰ ਨਾਲ ਆਪਣੇ ਬੱਚਿਆਂ ਨੂੰ ਆਪਣੇ ਗਲੇ ਲਗਾ ਕੇ ਉਹਨਾਂ ਨੂੰ ਅੱਗੇ ਵਧਾਉਣਾ ਪਏਗਾ। ਨੈਕਸਟ ਹੈਗਾ ਕਿ ਕੀ ਅਸੀਂ ਜਿਹੜੇ ਸਾਰੇ ਬੋਲਦੇ ਹਾਂ, ਕੀ ਅਸੀਂ ਸਿੱਖੀ ਪ੍ਰੈਕਟਿਸ ਕਰਦੇ ਹਾਂ? ਜਦੋਂ ਅਸੀਂ ਕੋਈ ਸਵਾਲ ਪੁੱਛਦੇ ਹਾਂ ਜਿਹੜਾ ਕਿ ਕ੍ਰਿਟੀਕਲ ਹੈ, ਤੇ ਇੱਕ ਜਵਾਬ ਹੁੰਦਾ ਹੈ ਕਿ ਫੇਥ ਯੂ ਹੈਵ ਟੂ ਫੋਲੋ ਇਟ ਬਲਾਈਂਡਲੀ। ਅਸੀਂ ਕਦੀ ਉਹਨੂੰ ਖੋਲ ਕੇ ਉਹਦੀ ਗੁੱਥੀ ਸੁਲਝਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਤੇ ਇਹ ਜਿਹੜੇ ਡਿਸਕ੍ਰਿਪੈਂਸੀਜ਼ ਹੈ, ਹੁਣ ਅੱਜ ਦੇ ਮਾਹੌਲ ਵਿੱਚ ਬੱਚੇ ਨਹੀਂ ਐਕਸੈਪਟ ਕਰ ਸਕਦੇ। ਅਸੀਂ ਉਹਨਾਂ ਨੂੰ ਕਿੰਨਾ ਮਰਜ਼ੀ ਸਮਝਾ ਲਈਏ, ਉਹਨਾਂ ਨੂੰ ਲੌਜਿਕ ਚਾਹੀਦਾ, ਉਹਨਾਂ ਨੂੰ ਐਨਾਲਿਟੀਕਲ ਸੌਰਟ ਆਫ ਥਿੰਗ ਚਾਹੀਦੀਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈਂਦੇ। ਮੈਨੂੰ ਪਰਮਜੀਤ ਦੀ ਗੱਲ ਬੜੀ ਅੱਛੀ ਲੱਗੀ ਹੈ ਕਿ ਗੁਰਦੁਆਰਿਆਂ ਦੇ ਐਟੀਟਿਊਡ, ਬਹੁਤ ਸਾਰੇ ਜਿਹੜੇ ਗੁਰਦੁਆਰਿਆਂ ਦੇ ਐਟੀਟਿਊਡ ਹੈਗੇ ਆ, ਉਹ ਬੱਚਿਆਂ ਨੂੰ ਪਿੱਛੇ ਕਰਨੇ ਦੇ ਆ, ਨਾਲ ਮਿਲਣ ਦੇ ਨਹੀਂ ਹੈਗੇ। ਔਰ ਜਾਤ ਪਾਤ, ਅੰਮ੍ਰਿਤਧਾਰੀਆਂ ਨੂੰ ਬੜਾ ਗੁੱਸਾ ਲੱਗਦਾ ਜਦੋਂ ਕਿ ਅੰਮ੍ਰਿਤ ਦੀ ਗੱਲ ਕਰੀਏ। ਅੱਜ ਸਾਡਾ ਕੌਮ ਅੰਮ੍ਰਿਤਧਾਰੀਆਂ ਨੇ ਵੇਚੀ ਹੈ। ਕਿਸੇ ਅੰਮ੍ਰਿਤਧਾਰੀ ਨੂੰ ਤੁਸੀਂ ਗੱਲ ਪੁੱਛੇ, ਬਹੁਤ ਸਾਰੇ ਲੋਕ ਮੈਨੂੰ ਕਹਿੰਦੇ ਭੈਣ ਜੀ ਕੁੜੀ ਲਈ ਰਿਸ਼ਤਾ ਦੱਸੋ, ਮੁੰਡੇ ਲਈ ਰਿਸ਼ਤਾ ਦੱਸੋ। ਜਦੋਂ ਉਹਨਾਂ ਨੂੰ ਪੁੱਛੋ, ਮੈਂ ਅੰਮ੍ਰਿਤਧਾਰੀਆਂ ਦੀ ਗੱਲ ਕਰਦੀ ਹਾਂ, ਜਦੋਂ ਉਹਨਾਂ ਨੂੰ ਪੁੱਛੋ ਕਿ ਭਾਈ ਕਿਹੋ ਜਿਹਾ ਮੁੰਡਾ ਚਾਹੀਦਾ, ਸਾਨੂੰ ਜੱਟ ਚਾਹੀਦਾ, ਚਾਹੇ ਰਾਮਗੜੀਆ ਚਾਹੀਦਾ, ਸਾਨੂੰ ਇਹ ਚਾਹੀਦਾ, ਉਹ ਚਾਹੀਦਾ। ਜੇ ਜਾਤ ਪਾਤ ਹੀ ਨਹੀਂ ਅਸੀਂ 400-500 ਸਾਲਾਂ ਵਿੱਚ ਖਤਮ ਕਰ ਸਕੇ, ਅਸੀਂ ਹੋਰ ਕੀ ਕਰਨਾ ਹੈ? ਸਾਡੀਆਂ ਬੇਸਿਕ ਚੀਜ਼ਾਂ ਅਸੀਂ ਨਹੀਂ, ਬਾਕੀ ਅਸੀਂ ਹਰ ਚੀਜ਼ ਨੂੰ ਬੜੇ ਨੈਰੋ ਤਰੀਕੇ ਨਾਲ ਦੇਖਦੇ ਹਾਂ। We have to be very open-minded. We have to accept, and sometimes we take their point of view, sometimes we put our point of view, and we have to come to some kind of compromise. That's what I want to say in nutshell. Thank you, ਭੈਣ ਜੀ। ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਹੈ ਨੇ ਕਿ ਜਿਹੜੀਆਂ ਸਾਡੇ ਸਾਰੇ ਭੈਣ ਜੀ ਨੇ ਕਿਹਾ, ਪਰਮਜੀਤ ਨੇ ਕਿਹਾ, ਦੂਸਰੇ ਭੈਣ ਜੀ ਨੇ ਕਿਹਾ, they are fantastic ideas. Thank you, ਭੈਣ ਜੀ। ਸ਼ਰਨਜੀਤ ਭੈਣ ਜੀ, come to the point. ਹਾਂਜੀ, ਮੈਂ ਆਮ ਕਮਿੰਗ ਬੈਕ ਟੂ, ਮੈਂ ਇਹੀ ਦੇਖਦੀ ਹਾਂ ਸਾਡਾ ਏਮ ਅੱਜ ਦਾ ਇਹ ਸੀਗਾ ਸੋਲਿਊਸ਼ਨਸ ਕੀ ਹੋਣੇ ਚਾਹੀਦੇ ਆ। ਤੇ ਸੋ ਆਈ ਟਰਾਈ ਟੂ ਇਹਨੇ ਕਿ ਮੇਰੇ ਕੋਲ ਸੋਲਿਊਸ਼ਨਸ ਹੈਗੇ ਆ। ਆਮ ਲੁਕਿੰਗ ਐਟ, ਹੁਣ ਜਿੱਦਾਂ ਪਹਿਲਾਂ ਇੱਕ ਗੱਲ ਹੈ ਕਲਚਰ ਦੀ ਆਈ ਸੀ, ਕਿ ਫਿਰ ਗੱਲ ਕੀਤੀ ਗਈ ਹੁਣੀ ਕਿ ਨਿਆਣੇ ਸਾਡੇ ਕਲਚਰ ਤੋਂ ਬਹੁਤ ਦੂਰ ਗਏ ਆ। ਮੈਂ ਆਈ ਥਿੰਕ ਆਪਾਂ ਨੂੰ ਅੰਡਰਸਟੈਂਡ ਇਹ ਕਰਨਾ ਪੈਣਾ ਹੈ, ਇਹ ਨਹੀਂ ਕਿ ਸਾਡੇ ਨਾਟ ਆਲ ਚਿਲਡਰਨ ਅੱਜ ਕੱਲ੍ਹ ਦੇ ਜਿਹੜੇ ਹੈਗੇ ਸਾਡੇ ਤੋਂ ਕਲਚਰ ਤੋਂ ਦੂਰ ਗਿਆ। ਜੋ ਸਾਡਾ ਕਲਚਰ ਸੀ ਉਹਨਾਂ ਨੂੰ ਡਿਫਰੈਂਟ ਆ, ਉਹ ਇੱਥੇ ਦੇਸ਼ ਦੇ ਜੰਮੇ ਪਲੇ, ਇੱਥੇ ਦਾ ਇੰਪੈਕਟ ਉਹਨਾਂ ਤੇ ਪਿਆ। ਸੋ ਆਪਾਂ ਨੂੰ ਅੰਡਰਸਟੈਂਡ ਕਰਨਾ ਪੈਣਾ ਸਾਡੇ ਨਿਆਣੇ ਕਿਸ ਕਲਚਰ ਬੈਕਗ੍ਰਾਉਂਡ ਤੋਂ ਕਿੱਥੋਂ ਆਉਂਦੇ। ਸਾਡਾ ਮੈਂ ਨਹੀਂ ਮੰਨਦੀ ਉਹ ਜ਼ਰੂਰੀ ਕਿ ਉਹ ਕਲਚਰ ਤੋਂ ਦੂਰ ਗਏ ਆ, ਕਲਚਰ ਡਿਫਰੈਂਟ ਆ। ਐਂਡ ਅਸੀਂ ਆਪਣੇ ਮਾਪਿਆਂ ਤੋਂ ਡਿਫਰੈਂਟ, ਅਸੀਂ ਆਪਣੇ ਗ੍ਰੈਂਡ ਪੇਰੈਂਟਸ ਦੇ ਹਿਸਾਬ ਨਾਲ ਅਸੀਂ ਡਿਫਰੈਂਟ ਆ। ਅਸੀਂ ਆਪਣੇ ਆਪ ਨੂੰ ਉਸ ਤੌਰ ਤੇ ਐਕਸੈਪਟ ਕਰਦੇ ਕਿ ਹਾਂ ਆਹ ਏਦਾਂ ਹੀ ਰਹਿਣਾ ਚਾਹੀਦਾ। ਐਕਸੈਪਟ ਨਿਆਣੇ ਵੀ ਹੈਵ ਮੂਵਡ ਔਨ, ਕਲਚਰ ਚੇਂਜਿਸ। ਸੋ ਇਹ ਨਹੀਂ ਹੈਗਾ ਕਿ ਜਿੱਦਾਂ ਦੇ ਅਸੀਂ ਹੈਗੇ ਉਹ ਕਲਚਰ ਚੇਂਜ ਨਾ ਹੋਵੇ। ਸੋ ਇਹ ਸਾਨੂੰ ਐਕਸਪੈਕਟੇਸ਼ਨ ਹੋਣੀ ਚਾਹੀਦੀ। ਅਸੀਂ ਹਾਂ ਐਕਸਪੈਕਟੇਸ਼ਨ ਨਿਆਣਿਆਂ ਤੋਂ ਨਾ ਰੱਖੀਏ, ਪਰ ਉਹਨਾਂ ਨੂੰ ਆਪਣੇ ਨਾਲ ਰੱਖੀਏ, ਪਰ ਕਲਚਰ ਚੇਂਜਿਸ ਵਿਦ ਟਾਈਮ। ਵੱਡੀ ਮਿਸਟੇਕ ਹੈ ਇੱਕ ਹੋ ਰਿਹਾ ਕਮਿਊਨੀਕੇਸ਼ਨ। ਅਸੀਂ ਆਪਣੇ ਨਿਆਣਿਆਂ ਨਾਲ ਕਮਿਊਨੀਕੇਸ਼ਨ ਰੱਖੀਏ। ਅਸੀਂ ਮੂਵਿੰਗ ਅਵੇ, ਅਸੀਂ ਉਹਨਾਂ ਨਾਲ ਕਮਿਊਨੀਕੇਟ ਨਹੀਂ ਕਰਦੇ। ਸਾਡੇ ਕੋਲ ਆਨਸਰਸ ਹੋਣੇ ਚਾਹੀਦੇ। ਜੇ ਅਸੀਂ ਕੁਝ ਕਹਿੰਦੇ ਆ ਨਾ ਏਦਾਂ ਨਹੀਂ ਏਦਾਂ ਕਰਨਾ, ਵਾਈ ਦਾ ਸਾਡੇ ਕੋਲ ਆਨਸਰ ਹੋਣਾ ਚਾਹੀਦਾ ਆ। ਤਾਂ ਹੀ ਅਸੀਂ ਉਹਨਾਂ ਨੂੰ ਕਹੀਏ ਨਹੀਂ ਏਦਾਂ ਨਹੀਂ ਏਦਾਂ ਕਰਨਾ, ਐਸ ਕਲਚਰ ਚ ਰਹਿਣਾ, ਜਾਂ ਐਸ ਰਿਚੁਅਲ ਅਸੀਂ ਜਿਹੜੀ ਫੋਲੋ ਕਰਦੇ ਕਰਨੀ ਕਿਉਂ ਕਰਨੀ, ਉਹਦਾ ਬੈਨੀਫਿਟ ਵੀ ਕੀ ਆ ਤੇ ਕਿਉਂ ਕਰਨੀ। ਸਾਡੇ ਕੋਲ ਆਨਸਰਸ ਨਹੀਂ ਹੁੰਦੇ। ਉਹ ਇੱਕ ਇਹ ਗੱਲ ਆ। ਤੇ ਜਦੋਂ ਅਸੀਂ ਕਹਿੰਦੇ ਹਾਂ ਨਾ ਐਜੂਕੇਟਡ ਪੀਪਲ ਗੁਰਦੁਆਰੇ ਚ ਹੋਣੇ ਚਾਹੀਦੇ ਆ, ਮੇਰਾ ਕਿਹਾ ਸਾਡੀਆਂ ਕਮੇਟੀਆਂ ਚ ਐਜੂਕੇਟਡ ਪੀਪਲ ਜ਼ਰੂਰ ਹੈਗੇ ਆ, ਪਰ ਮੈਂ ਜੋ ਨੋਟ ਕਰਦੀ ਆ ਉਹ ਆਪਣੇ ਕੰਮਾਂ ਤੇ ਬਿਹੇਵ ਐਂਡ ਪ੍ਰੋਫੈਸ਼ਨਲੀ ਕਰਨਗੇ
and obey the rules ਜੋ ਵੀ ਹੁੰਦੇ ਪਰ ਮੈਨੂੰ ਨਹੀਂ ਸਮਝ ਲੱਗਦੀ ਉਹ ਹੀ ਸਾਡੀ ਜਨਰੇਸ਼ਨ ਦੇ ਬੰਦੇ educated people ਗੁਰਦੁਆਰਿਆਂ ਜਾ ਕੇ fall back to the 60s 70s they behave very differently and that is what children ਸਾਡੇ ਜੋ ਦੇਖਦੇ ਆ they do not like it they lose respect with them that's why ਮੈਂ ਕਹਿੰਦੀ ਸੀ they call them hypocrites they politics ਇੰਨੀਆਂ ਨਿਆਣੇ ਜਿੱਦਾਂ ਪ੍ਰਜਸ ਕਹਿ ਕੇ ਕਰਦੇ they see through them ਤਾਂ ਨਿਆਣੇ ਨਹੀਂ ਆਉਂਦੇ ਜੇ ਅਸੀਂ ਕਹਿੰਦੇ ਨਾ ਸਾਡੇ ਨਿਆਣੇ ਗੁਰਦੁਆਰੇ ਆਣ ਕਲਚਰ ਰਹਿਣ but ਜਿਸ ਅਸੀਂ this is the way behaving we need to change and ਤੇ ਪੁਆਇੰਟ ਲਿਖਿਆ ਸੀ ਮੈਨੂੰ ਇਹਦਾ ਨਹੀਂ ਪਤਾ ਮੈਂ ਤੇ ਕਿਉਂ ਲਿਖਿਆ ਮੋਸਟ ਆਫ ਦਾ ਟਾਈਮ ਕੀ ਹੁੰਦਾ ਜਿਹੜੇ ਗੁਰਦੁਆਰਾ ਕੌਣ ਰਨ ਕਰਦੇ ਅੱਜ ਕੱਲ੍ਹ ਐਂਡ ਐਜੂਕੇਸ਼ਨ ਵਾਈਜ਼ ਜੇ ਅਸੀਂ ਐਜੂਕੇਸ਼ਨ ਨਿਆਣੇ ਇਸ ਜਨਰੇਸ਼ਨ ਲਈ ਲਿਆਉਣੀ ਆ bring people of their age group their peers who understand them ਜਿਹਨਾਂ ਨੂੰ ਉਹਨਾਂ ਨੂੰ ਵੀ ਹੋਵੇ ਇਹ ਸਾਨੂੰ ਅੰਡਰਸਟੈਂਡ ਕਰਾਂਗੇ ਅਸੀਂ ਕਿਸ ਪੁਆਇੰਟ ਆਫ ਵਿਊ ਤੋਂ ਆ ਰਹੇ ਹਾਂ ਜੇ ਅਸੀਂ ਕਹੀਏ ਅਸੀਂ ਇਹਨਾਂ ਨੂੰ ਪੜਾਉਣਾ ਹੈ ਇਹਨਾਂ ਨੂੰ ਦੱਸਣਾ ਕਿੱਦਾਂ ਹੋਣਾ ਨਿਆਣੇ don't want that already have a view about us that these people don't understand us so yes liaiye ਅਸੀਂ ਪਰ liaiye ਉਹਨਾਂ ਦੇ understanding ਵਾਲੇ ਬੰਦੇ ਨਿਆਣੇ ਜਿਹੜੇ will can talk to them in their language if you understand what I mean ਸਤਨਾਮ ਸਿੰਘ ਜੀ ਚਲ ਗਏ ਆ ਮੇਰੇ ਖਿਆਲ ਚ ਇਹਨਾਂ ਤੋਂ ਬਾਅਦ ਭੈਣ ਜੀ ਤੋਂ ਅੱਛਾ ਰਗਵਿੰਦਰ ਹੋਣਾ ਨੇ ਕੁਝ ਕਹਿਣਾ ਸੀ ਮੇਰੇ ਖਿਆਲ ਚ ਉਹਨੇ ਹੱਥ ਖੜਾ ਕੀਤਾ ਸੀ ਅੱਛਾ ਹਾਂਜੀ ਰਗਵਿੰਦਰ ਸਿੰਘ ਜੀ ਤੁਸੀਂ ਕੁਝ ਕਹਿਣਾ ਤੇ ਤਰਲੋਚਨ ਸਿੰਘ ਜੀ I think Nrinder Panji ne kuch kehna kar us to pehla I think I just need to remind look we've already exceeded our allotted time of 2 hours and discussion can carry on and on. I think what we need to say to yourself is we need to keep this in focus for next sessions and carry on. I think I want to listen to Jas again briefly just to see how he feels. What may be the way forward? He's listened. Deficiencies he's maybe more than well aware. I mean, how does he perceive that there's a way out or the way forward? I think it's very admirable that you've all realized that there are weaknesses within the community. But as I said when I started, there's far more good things and good people in our community. You know, we are very, very strong. But I think the first thing is, and it came up again, in your Gurdwara, a Gurdwara isn't run by the people, it's run by a committee. And unfortunately, if history has taught us anything in Leeds, these committees are run by ego, and they're run predominantly by men, predominantly middle-aged or old men. I don't see women picking up a talvar and starting to fight with other women. I see the men as the problem here. So you need to get some younger representation within your Sikh committee. Find people from the Gurdwara, make it equitable. As your generation of over 60-year-olds, for those that are over 60, you only represent a percentage of the Sikh community. Let's give you your percentage. If there's 10 people there, maybe have 2 people from age 60 to 70. Get someone aged 40 to 50, 30 to 40. Get some young people on board. Get the focus about the people and not necessarily the religion. And it's very easy that, you guys were born in Punjab, you grew up in Punjab, you speak Punjabi, you're critically analyzing the holy book about nuances. Does it mean this? Does it mean that? You guys are the Usain Bolt of Punjabi when most people are in nursery when it comes to actually understanding the language. So finding a middle ground there and getting them on board, and again, unless you're engaging young people through digital channels, what are you doing on Instagram? What are you doing on Snapchat? Facebook is for the grandparents, the kids don't use it. Get out there, find some people in the community who are of the right age and get them to be your brand ambassadors. Get them to engage with their friends and bring them down. What is the purpose of them coming to the Gurdwara? Okay, are they going to have fun? Make the religion and the language secondary and third, but actually get them together for something social. Thank you. Nrinder Panji.
हाँ जी, मैं बहुत टाइम नहीं लाऊंगी, पर मैं 3-4 पॉइंट्स मेंशन करने हैं. एक just follows on a little bit from what Jess has just been saying कि ਗੁਰਦੁਆਰਿਆਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੈਸੇ ਤੇ ਬਹੁਤ ਹੈ, ਪਰ ਜੇ ਗੁਰਦੁਆਰੇ ਸਪੋਰਟ ਸ਼ੁਰੂ ਕਰ ਸਕਣ ਬੱਚਿਆਂ ਵਾਸਤੇ ਟੂ ਇੰਟਰਸਟ ਦ ਚਿਲਡਰਨ, ਜਿਹੜੀਆਂ ਬੱਚਿਆਂ ਨੂੰ ਗੇਮਸ ਅੱਛੀਆਂ ਲੱਗਦੀਆਂ, ਫੁੱਟਬਾਲ, ਟੈਨਿਸ, ਇਸ ਤਰ੍ਹਾਂ ਦੀਆਂ, the children could come and learn to play, and then there could be competitions. ਜੇ ਅਸੀਂ ਦੇਖੀਏ ਕਿ ਜਿਹੜੇ ਨਾਮਧਾਰੀਆਂ ਦੇ ਗੁਰਦੁਆਰੇ ਹੈ, ਉੱਥੇ ਬੱਚੇ ਇੰਨਾ ਜ਼ਿਆਦਾ ਮਿਊਜ਼ਿਕ ਸਿੱਖਦੇ ਆ, ਉਹ ਹਰ ਤਰ੍ਹਾਂ ਦੀਆਂ ਮਿਊਜ਼ੀਕਲ ਇੰਸਟਰੂਮੈਂਟਸ ਵਜਾਉਂਦੇ ਹੈ. ਤੇ ਗੁਰਦੁਆਰਿਆਂ, ਨਾਮਧਾਰੀਆਂ ਦੇ ਗੁਰਦੁਆਰਿਆਂ ਦੇ ਵਿੱਚ ਜਿਹੜਾ ਕੀਰਤਨ ਵੀ ਹੁੰਦਾ, ਉਹ ਇੰਨੇ ਬਿਊਟੀਫੁਲ ਮਿਊਜ਼ਿਕ ਦੇ ਨਾਲ ਹੁੰਦਾ, ਡਿਫਰੈਂਟ instruments ਦੇ ਨਾਲ. So children could learn to play music, and then there could be musical competitions as well. ਜੇ ਅਸੀਂ ਦੇਖੀਏ ਕਿ ਅਸੀਂ ਕਹਿੰਦੇ ਹਾਂ ਕਿ ਜਦੋਂ ਬੰਦਿਆਂ ਦੀ ਏਜ ਵੱਡੀ ਹੋ ਜਾਂਦੀ ਹੈ ਤੇ ਉਹਨਾਂ ਲਈ ਮੁਸ਼ਕਿਲ ਹੁੰਦਾ ਹੈ ਪੰਜਾਬੀ ਸਿੱਖਣੀ, ਤੇ ਮੈਂ ਕਹਾਂਗੀ ਕਿ ਇੱਕ 40 ਸਾਲ ਤੋਂ ਜ਼ਿਆਦਾ ਦੇ ਸਰਦਾਰ ਸੀ, ਉਹਨਾਂ ਨੇ ਵਾਲ ਕੱਟੇ ਹੋਏ ਸੀ, ਉਹਨਾਂ ਨੂੰ ਪੰਜਾਬੀ ਜ਼ਰਾ ਨਹੀਂ ਸੀ ਆਉਂਦੀ, ਇੰਗਲਿਸ਼ ਹੀ ਬੋਲਦੇ ਸੀ. ਉਹਨਾਂ ਦੇ 10-12 ਸਾਲ ਦੇ ਬੱਚੇ ਉਹਨਾਂ ਨੂੰ ਕਹਿੰਦੇ, ਡੈਡ ਅਸੀਂ ਪੰਜਾਬੀ ਸਿੱਖਣੀ ਹੈ, ਤੁਹਾਨੂੰ ਤੇ ਆਉਂਦੀ ਨਹੀਂ ਹੈ. He went and learned how to speak Punjabi. He learned to read and write it. ਤੇ ਉਹਨਾਂ ਨੇ ਵਾਲ ਕੱਟੇ ਹੋਏ ਸੀ, ਉਹਨਾਂ ਨੇ ਪੱਗ ਵੀ ਰੱਖ ਲਈ. So people can change. ਇੱਕ ਲੜਕਾ ਸੀ, he finished university and he said ਕਿ he wanted to learn Punjabi. ਉਹਨੇ ਆਪੇ ਹੀ ਕੰਪਿਊਟਰ ਤੋਂ overnight the entire Punjabi ਦੀ alphabet, all ਜਿਹੜੇ ਲਗਾ ਮਾਤਰਾ ਹੁੰਦੀਆਂ ਸਾਰੀਆਂ ਸਿੱਖ ਕੇ, he got up in the morning and he didn't even go to sleep at night. When his parents got up in the morning, he said, I've learned it all. ਇੱਕ ਤੀਸਰਾ ਮੁੰਡਾ ਹੈ, ਉਹਨੇ ਜੋ ਯੂਨੀਵਰਸਿਟੀ ਫਿਨਿਸ਼ ਕੀਤੀ, ਉਹਨੂੰ ਪੰਜਾਬੀ ਆਉਂਦੀ ਸੀ ਪੜ੍ਹਨੀ, ਉਹ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹਨਾ. ਉਹਨੇ ਸਾਰਾ ਗੁਰੂ ਗ੍ਰੰਥ ਸਾਹਿਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਪਾਠ ਕੀਤਾ. So there are people who can do it as long as there is the wish, the desire for people to do things, to learn, to be encouraged. A lot can happen. Thank you. I think, if I may, in the end, we can carry on and on, but I think we need to really come to finally define. ਆਪਾਂ ਨੂੰ ਨਾ ਸਰ ਜਾਣੀ ਕਿ ਮੇਰੇ ਖਿਆਲ ਪਰਮਿੰਦਰ ਭੈਣ ਜੀ ਨੇ ਕਿਹਾ ਸੀ we do need to identify and define what it is that we want to achieve. The issue, I think so there was maybe some confusion as if I had somehow thought about key problems. I was merely trying to portray, but there's the cultural aspect and there's the religious aspect. And both need to be addressed, both need to be looked at. So whatever the problem is, we need to define it, we need to quantify it, we need to find, and so on. Look at it methodically. So I don't think, this is just the first program. So I think we need to maybe look at it again and again in the future programs. If you're happy, what we can do is for the next few programs, devote half of the program into finding the way forward, finding the solutions, and maybe encouraging Jazz, or perhaps if this other lady who couldn't come today, or if Jazz knows somebody else, anybody else who knows of a younger person and who can somehow at least see the youth's viewpoint or understands their viewpoint and put forward and tell us what the problems are from how they perceive it and what the solutions are. We need to encourage that as well. So maybe Jazz could come next week and maybe bring one or two other people. But I think this is one way forward. Otherwise, I don't think the solutions are going to be found and nothing will be acted upon if we just drop it here. So I think if you're happy, then email to me your suggestions, whether you really want to carry on, devoting half of the program until that we find some suitable solutions to the issues that you have identified. That's one thing. And secondly, but also put forward your suggestions. And then I can at least produce some sort of a summary and distribute beforehand, to save time. And however else you think we can make it progress further and quicker, do let me know, because I don't have all the answers. So
I think at this stage, I can only say if I have rudely interrupted somebody, so I do apologize. But I'm just trying to move the discussion forward. But I am thankful to all those who've actively participated. I appreciate their time and effort, and particular Jas's and Satwan Penji's, at least encouraging him to come. But I think if others have similarly eloquent young children, somehow encourage them. Look, I mean, I don't want to be here. I want them to take over and run these kind of, meetings. So, I mean, that's my aim. So I think, I hope that you will all, try and bring more younger people. And with that in mind, I say, Waheguru Ji Ka Khalsa, Waheguru Ji Ki Fateh. कमलजीत एक सेशन ना अमृत से भी जरूर रखना ठीक है क्योंकि there are so much misunderstanding or misinterpretations and all that, so I think it's important that we understand properly. Right. मैं कह रघुविंदर सिंह ने कुछ कहना है हाँ सुनो उन्होंने भी कहा जरूर रघुविंदर सिंह जी very quickly, sir, you need to unmute first, and then. Claire, just raised my hand. I don't know why, but we need to find the solutions, and the solutions aren't coming at the moment. No. Well, at the moment we're just trying to air the issues. Yeah. Okay. I understand. Yeah. Okay. So I think. Keep your suggestions coming. I mean, nobody had replied to my, suggestions before. But look, I need to have your input. So do suggest to me, if comments or suggestions, then at least I know, there are some, people who are actively thinking and actively keen to know how to take it forward or whatever. So I look forward to you coming next week and your suggestions before 2 or 3 days before the meeting. And also, I hope that there'll be more younger people attending and contributing. I think they will do it. Kamaljeet, half na rakho, ek pura session rakh lo taaki changi tarah na बच्चों ਨੂੰ भी वेट ना करनी पाए ਹੁਣ ਜਸ ਨੇ ਮੈਂ 2 ਵਾਰੀ ਫੋਨ ਕੀਤਾ ਕਿ ਮਮ ਤੁਸੀਂ 8 ਵਜੇ ਕਿਹਾ ਸੀ ਐਂਡ ਸਟਿਲ ਗੁਰਬਾਣੀ ਪੂਰਾ ਸੈਸ਼ਨ ਕਰੋ ਔਰ ਜਿੰਨੇ ਸਾਡੇ ਆਪਣੇ ਮੈਂਬਰ ਹੈ ਉਹਨਾਂ ਦੇ ਬੱਚੇ ਜ਼ਰੂਰ ਹੋਣਗੇ ਜਾਂ ਛੋਟੇ ਭੈਣ ਭਰਾ ਹੋਣਗੇ just ask them to come if they don't want to contribute at least they can listen. No, but what we want is people to contribute because otherwise we don't know how they feel. We need to listen to them. I mean, if they won't speak, how do we listen to them? No, so I think naturally they will be encouraged to speak. Jado bakiyan nu dekhange, they will open up. Yeah. If 15-20 people say that, look, my children, will come. When I say children, I'm really hoping that there will be younger professionals. Because very young children, would struggle perhaps. I think Rajinder Panji sir sent me a recorded message of a couple of girls. I didn't play them because I could understand, again, they were just expressing the peer pressure from the community, from the wider community on their behavior. And so we're all aware of that. But I think we've got loads of younger professionals and I have no idea why they don't come forward. So I think I'm hoping, so if there is a much greater interest from them, then we can devote the whole session. I think there is a need to have the whole session. Yeah. No, I know, but without the younger people there, we'll be talking about the same sort of things again we will and again. Take responsibility to bring some, yeah. So I think, so I'll send out the program by Wednesday. So before Wednesday or by Wednesday of next week, I hope that at least 10-15 of you would assure me that there'll be some younger people, then I can happily devote the whole session. Okay, so look forward to you all next week. Thank you very much, Kamal. Thank you.